सत श्री अकाल दोस्तों, मैं तुहाडा अपना जुझार आनंदपुर। जिवें कि तुसीं जानदे हो, मालवा टीवी दे जरिए आपां वक्खो वक्ख शिकारी भरावां दे नाल खेडां दे विच आपां कुत्तियां दीआं खेडां ला लो, बलदां दीआं खेडां ला लो, कबड्डी दीआं खेडां ला लो, सो घोड़ियां दी दौड़ ला लो, पंजाब खेडां दे नाल भरिया होया। सो इदां दीआं वक्खो वक्ख खेडां दे नाल मालवा टीवी दा बहुत वधिया उपराला कीता सो तुहानूं खेडां दे नाल जोड़न दा। सो पुराने शिकारियों के नाल जोड़न दा, सो उन्हां दे तजर्बे, उन्हां दे रुतबे, जो उन्हां दे नाल शुरू दा सफर रहा अज तक दा, सो तुहाडे नाल जरूर रूबरू करन दा। सो बड़ा वधिया उपराला रहा मालवा टीवी दा। सो इदां ही बैल गड्डियां दे दौड़ां दे, सो जड़ कह दीए जां आपां बाबा बोड़ कह दीए जां अपना मुढ ला लो इस खेडां दा, जिन्हां दे जरिए इह खेडां होईआं। खेडां होण दा मतलब कि एक खेड ते आपां बलद लै के जांदे आ, उस बलद दी कवरेज करनी सारी, उस बौल्द की दौड़ दी, उस बौल्द का टाइम नोट करना, जा उस बौल्द की सारी जो भी परफॉर्मेंस देखनी दसनी। सो उस बौल्दा का देखना, दूर तो आते बौल्दा की पछाण, जिमें कि तुसी खेडां ते बहुत माण दिता उस घड़िया, वक्खो वक्ख खेडां ते तुसी घड़िया भी बड़ा माण दिता, उस बोलां माण दिता। सो इदां ही असीं पहुँचे सीगे अज महान शख्सियत मास्टर गुरमेल सिंह जी घड़िया की गल करांगे। सो घड़ियां की गल करन तो पहलां थोड़ी जी घड़ियां बारे जरूर तुहानू चानना पावां। सो घड़ियां बहुत तरह दी घड़ियां होंदियां ने, सो अज गल मास्टर दी घड़ी दी भी करांगे। कहिंदा एक घड़ी सुख दी आउंदी, एक घड़ी ओह दुख दी आउंदी है। एक घड़ी च बंदे नू कुछ भी हो जांदा, एक घड़ी उसे दे गुट नू सजाउंदी है। दो घड़ियां हस के कट मित्रा, ओह घड़ी ना मुड़ के आउंदी है। ओह अज गल करिए मास्टर गुरमेल सिंह दी घड़ियां दी, जिहड़ी सकिंट सकिंट दे खेडां च लेखे लाउंदी है। सो एक एक सकिंट का एक एक मिनट का लेखा जोखा करे अज इस महान शख्सियत मास्टर गुरमेल सिंह जी झलियाँ, जिन्हां जी अज असी ग्रह विखे पहुँचे। सो गल्लां बातां करांगे इन्हां दे सफर बारे, इन्हां दे अज तक दे जीवन बारे। सो धन्नवाद करदे जी, सत श्री अकाल जी मास्टर जी। वाहिगुरू जी का खालसा, श्री वाहिगुरू जी की फतेह। पहला तां मैं धन्नवादी हाँ उस अकाल पुरख का, सच्चे पातशाह का, जिन्हें दुनिया च मैनू कर लिया। फिर मैं धन्नवादी हाँ अपने मापिया का, जिन्हां ने पाल पोस के बड़ा करिया। फिर अपने परिवार का धन्नवादी हाँ, धन्नवादी हाँ मैं बहुत बड़ा धन्नवादी जिन्हों कहने ज़्यादा धन्नवाद करदा है अपने उस्ताद गुरपीर मास्टर गुरदीप सिंह जी जरग का, जिन्हां दे आशीर्वाद नाल, जिन्हां दी थापड़ा दे सदका अज ये पंजाब दे खेड मेले जिन्हें भजाउण का मौका मिलिया है, उन्हां दे आशीर्वाद नाल खेडां जाके बड़े, फिर ये खेडां भजाउण का मौका मिलिया। मैं मास्टर जी उन्हों का भी धन्यवाद करते हैं, दर्शन सिंह जी कोच मानकी, उन्होंने भी काफ़ी समय खेड नूं सांभ के रखिया, मैं उन्होंने भी धन्यवाद करदा। उदों बाद मास्टर जी बाहर चले गए, कोच साहब उन्होंने छड्डे दित्ती खेड, पंजाब दे टाइम कीपर मैं एक कल्ला रह गया, सारा पंजाब सामना बड़ा औखा था। गुरु की कृपा नाल गांह साढ़े कई शागिर्द होए। हाँ जी मास्टर जी, जिवें कि तुसीं दस्सिया जी भी सब तो पहला मास्टर गुरदीप सिंह जी अपने इस खेडां दे विच लगे सीगे जी, सो उदों तो तुसीं बहुत चिर हो गया, मैं कहना भी तकरीबन अपना जरूर शेयर करो जी उम्र भी किन्ना चिर दा तजर्बा। सो एक साल दो साल हुंदा तुसीं मेरे हिसाब दे नाल, मेरी भी उदों परवरिश नहीं सी कि तुसीं इन्ना टाइम खेडां दा बना के रखिया, इत्थे तक तुसीं पहुँचे हो, इन्नी माण इज्जत खटिया। सो यह जी जरूर साढ़े नाल सांझी करो जी, कदों तो आपां लगे सीगे जी। मेरे याद है साढ़े शहीद भगत सिंह यादगारी खेड मेला होया था, उन्होंने वक्तों मास्टर जी काफ़ी स्याणे हो गए थे, बाद दे विच साढ़े इत्थे खेड हुई बॉल भजने से कहने लगे भी टाइम तो किनू सदना आपां ने, मैं क्या भी टाइम मैं फड़ूंगा अपने पिंड दे विच। ठीक है जी, कि वो साढ़े नाल किसी खेड दे विच छड़ियां रोंड हुई थी, वो रोंड जहर भी हो गई थी, पता लग गया था भी बॉल जान बुझ के हराए फराने बॉल माड़े बॉल, चलो चंगे जे जाने कोई दुख नहीं होंदा। ठीक है जी, फिर मैं 26/11/1978 सब तो पहली खेड भजाई थी शहीद भगत सिंह यादगारी खेड मेला झलियाँ कलां। ठीक है जी, कई साल साढ़े शहीद भगत सिंह यादगारी खेड मेला होंदा मैं भजाउंदा रहा, फिर मैनू सब तो पहला सद्दा दिता जी पिंड कलारा। ठीक है, मरिंडे नेड़े, वो कहन लगे भी साढ़े इत्थे जब तक टैलीफोन नहीं होंदे बंद पंचायत आए कर दी, इत्थे मैं मोटर ते बैठा था पिछे साड़ी मोटर ते, उन्होंने आके सत श्री अकाल बुलाए, कहन लगे भी भाई असीं तुहाडे कोल आए हां, दसो जी साढ़े बॉल पाते थे। ठीक है जी, मैं क्या भी शायद मैंने ये बॉलदा बारे कह आए, सानू भी साढ़े नाल बॉल जोड़े साढ़े पिंड खेड है। ठीक है जी,
ਸਾਡੇ ਭਰਾ ਜਿਹੜੇ ਬਹੁਤ ਭਜਾਉਂਦੇ ਨਾਲ ਇਹਨਾਂ ਸਨ ਗੁਰਦੇ ਦੇ ਪਰਲੇ ਪਾਸੇ, ਮੈਂ ਉੱਥੇ ਮੰਜੇ 'ਤੇ ਬੈਠਾ ਤਾ। ਠੀਕ ਹੈ ਜੀ। ਉਹਨੇ ਫਤਿਹ ਬੁਲਾਇਆ, ਕਹਿਣ ਲੱਗੇ ਸਾਡੀ ਖੇਡ ਹੈ ਜੀ। ਮੈਂ ਕਿਹਾ ਜੀ ਹੁਕਮ। ਉਹ ਕਹਿੰਦੇ ਤੁਸੀਂ ਟਾਈਮ ਲਾਉਣਾ ਸਾਡੀ ਖੇਡ ਦਾ। ਠੀਕ ਹੈ ਜੀ। ਮੈਂ ਕਿਹਾ ਟਾਈਮ, ਮੈਂ ਤਾਂ ਯਾਰ ਬਾਹਰ ਕਿਤੇ ਭਜਾਉਣਾ ਹੀ ਨਹੀਂ ਗਿਆ, ਪਿੰਡ ਕਲਾਰਾਂ ਹੈ ਪਾਲੀ, ਉਹ ਨਹੀਂ ਤੇ ਆਏ ਕਲਾਰਾਂ ਵਾਲੇ, ਕਈ ਸਾਥੀ ਹੋਰ ਤੇ ਨਾਲ ਚਾਰ ਪੰਜ ਜਣੇ। ਮੈਂ ਕਿਹਾ ਵੀ ਕੋਈ ਨਹੀਂ ਭਾਈ, ਤੁਸੀਂ ਆ ਕੇ ਮੈਂ ਭਜਾਊਂਗਾ। ਠੀਕ ਹੈ ਜੀ। ਉਹ ਮਨ ਨੂੰ ਡਰ ਵੀ ਹੋਇਆ ਵੀ ਯਾਰ ਬਾਹਰ ਖੇਡ ਭਜਾਉਣ ਜਾਣੀ ਹੈ। ਇੱਕ ਮੇਰੇ ਭਰਾ ਨੇ ਹੀ ਡਰਾ ਤਾ ਮੈਨੂੰ ਆ ਕੇ, ਮੈਨੂੰ ਕਹਿੰਦਾ ਗੱਲ ਸੁਣ ਕਿਆ ਕਹਿਣਾ ਹੈ ਅਤੇ। ਮੈਂ ਕਿਹਾ ਯਾਰ ਵੀ ਕਹਿੰਦੇ ਤੇ ਵੀ ਖੇਡ ਭਜਾਈ ਸਾਡੀ, ਟਾਈਮ ਕੀ ਭਰਾਈ, ਕਹਿੰਦਾ ਚਰੇ ਤਾਂ ਜਾਈ ਪਰ ਖਿਆਲ ਨਾਲ ਜਾਈ, ਜੇ ਤਾਂ ਕਰਨਾ ਇਨਸਾਫ ਤਾਂ ਉਹਦਾ ਜਾਈ, ਜੇ ਪ੍ਰਿਆਣੀਆਂ ਖਾਣੀਆਂ ਨਾਲੇ ਬੇਇੱਜ਼ਤੀ ਸਾਡੀ ਕਰਾਏਗਾ ਨਾਲੇ ਆਪਣੀ ਕਰਾਏਗਾ, ਫਿਰ ਨਾ ਜਾਈ। ਚਲੋ ਪਹਿਲਾ ਦੌਰ ਸੀ ਉਦੋਂ ਪਹਿਲੀ ਜਾਣੀ ਬਾਹਰ ਦੌੜ ਕਲਾਰਾਂ ਭਜਾਈ ਜਾ ਕੇ ਜੀ, ਸਭ ਦੀ 26, 11, 78 ਨੂੰ ਆਪਣੇ ਭਜਾਈਆਂ। ਠੀਕ ਹੈ ਜੀ। ਫਿਰ 82, 83 ਕੇ ਜਾ ਕੇ ਮੈਂ ਕਲਾਰਾਂ ਭਜਾਈ ਜਾ ਕੇ ਸਭ ਤੋਂ ਪਹਿਲੀ ਖੇਡ। ਫਿਰ ਮੁੰਡੀਆਂ ਆ ਗਿਆ ਜੀ, ਫਿਰ ਤਾਂ ਗੱਲੇ ਛੱਡ ਦਿਉ ਵੀ ਕਿਉਂ ਆਪਣੇ ਇਲਾਕੇ 'ਚ ਹਰੇਕ ਪਿੰਡ 'ਚ ਖੇਡ ਹੁੰਦੀ ਤੀ। ਠੀਕ ਹੈ। ਹੁਣ ਤਾਂ ਖੇਡਿਆ ਹੀ ਨਹੀਂ ਜੀ ਆਪਣੇ, ਕਿਹੜੀ ਖੇਡ ਹੈ, ਕੋਈ ਐਡੀ ਖੇਡ ਨਹੀਂ, 4-5 ਖੇਡਾਂ ਰਹਿ ਗਈਆਂ। ਪਰ ਖਾਲੀ 'ਤੇ ਚੱਲ ਕੇ ਜੀ ਸਵਰਾਲੇ ਤੱਕ ਮੈਂ ਜਾਂਦਾ ਤਾਂ, ਇਹਦੇ ਗਾਹਾਂ 'ਚ ਤਾਂ ਜਾਂਦਾ, ਇੱਥੇ ਨਹੀਂ ਖੇਡ ਮੁੱਕਦੀ। ਠੀਕ ਹੈ ਜੀ। ਹਰ ਰੋਜ਼ ਇੱਕ ਦਿਨ ਬੱਚੇ ਭੱਜਣੇ, ਇੱਕ ਦਿਨ ਬੋਰਡ, ਇੱਕ ਦਿਨ ਬੱਚੇ, ਇੱਕ ਦਿਨ ਬੋਰਡ, ਖੇਡਾਂ ਇਹਦੇ ਮੁੱਕਦੀਆਂ। ਫਿਰ ਮੇਰੇ ਯਾਦ ਨੇ ਮੈਂ 34 ਕੀ ਖੇਡ ਮੁੰਡੀਆਂ ਭਜਾਈ ਤੀ। ਠੀਕ ਹੈ ਜੀ। ਇਹ ਸਿਕੰਦਰ ਉਹਨੀ ਰਾਜਾ ਤਾਂ ਛੋਟਾ ਜਿਹਾ ਜਦ ਆਇਆ। ਠੀਕ ਹੈ ਜੀ। ਫਿਰ ਮੈਂ ਮੁੰਡੀਆਂ ਜਾ ਕੇ ਭਜਾਈ ਕੇ, ਫਿਰ ਤਾਂ ਅੰਤੇ ਨੇ ਜੀ ਸਿਓ ਮਾਜਰ ਆ ਗਏ, ਪੰਜਾਲੀਆਂ ਚਲੇ ਗਏ, ਕਿਤੇ ਚਲੇ ਗਏ। ਠੀਕ ਹੈ ਜੀ। ਇੱਦਾਂ ਅਸੀਂ ਕਾਪੀ 'ਚ ਲਿਖਣ ਦੇ ਸਕਦੇ ਵੀ ਕਿੰਨੇ ਕੁ ਟੂਰਨਾਮੈਂਟ, ਬਹੁਤ ਟੂਰਨਾਮੈਂਟ। ਜਿਵੇਂ ਕਿ ਮਾਸਟਰ ਜੀ ਤੁਸੀਂ ਗੱਲ ਕੀਤੀ ਜੀ ਵੀ ਇੱਕ ਟਾਈਮ ਕੀਪਰਿੰਗ ਦੇ ਨਾਲ ਨਾਲ ਤੁਸੀਂ ਬਲਦ ਵੀ ਬੜੇ ਭਜਾਏ ਨੇ, ਸੋ ਉਹਨਾਂ ਬਾਰੇ ਵੀ ਜ਼ਿਕਰ ਕਰੋ ਜੀ, ਤੁਸੀਂ ਕਿੰਨੇ ਕੁ ਬਲਦ ਰੱਖੇ ਸੀਗੇ ਜੀ ਉਹਨਾਂ ਸਮਾਂ ਦੇ ਵਿੱਚ? ਬਹੁਤ ਸਾਡੇ ਭਰਾ ਨਹੀਂ, ਪਹਿਲਾਂ ਤਾਂ ਸਾਡੇ ਬਜ਼ੁਰਗ ਵੀ ਰੱਖਦੇ ਨੇ, ਪਹਿਲਾਂ ਤਾਂ ਸਾਡੇ ਬਜ਼ੁਰਗ ਭਜਾਉਂਦੇ ਜਦੋਂ ਦੌੜਾਂ ਤੇ ਆਉਂਦੀਆਂ ਅਸਲ 'ਚ। ਠੀਕ। ਪਹਿਲਾਂ ਜਦ ਬਜ਼ੁਰਗਾਂ ਨੇ ਰੱਖਿਆ ਜਦੋਂ ਤਾਂ ਮੇਲਿਆਂ ਨੂੰ ਜਾਇਆ ਕਰਦੇ ਤੇ। ਠੀਕ ਹੈ ਜੀ। ਇੱਥੇ ਤੂੰ ਤੂੰ ਮੈਂ ਹੋ ਜਾਣੀ ਕਿਸੇ ਗੱਲ ਪਰ, ਫਿਰ ਮੇਲਿਆਂ 'ਤੇ ਚੰਗਾ ਦੇਖ ਲਉਂਗੇ ਤੈਨੂੰ ਸਭਾ ਨੂੰ, ਸਭਾ ਨੂੰ ਲੈ ਕੇ ਚੱਲੀ ਅਤੇ ਤੁਹਾਨੂੰ ਦੇਖੂੰਗੇ ਉੱਥੇ ਕਿਆ ਹੁੰਦਾ, ਅਤੇ 10-10 ਮੀਲ, 12-12 ਮੀਲ। ਠੀਕ ਹੈ। ਬੁੜਦਾ ਨੇ ਮੁਕਾਬਲੇ 'ਚ ਭੱਜਿਆ ਉਹਨੇ ਆਉਣਾ, ਬਈ ਮੁਕਾਬਲਾ ਹੁੰਦਾ ਹੁੰਦਾ ਤਾਂ। ਠੀਕ ਹੈ ਜੀ। ਇਹ ਇਹੋ ਜਿਹੇ ਮੁਕਾਬਲੇ ਹੋਇਆ ਕਰਦੇ ਆ, ਖੇਡਾਂ ਤਾਂ ਫਿਰ ਕੁਛ ਚਿਰ ਬਾਅਦ ਚੱਲੀਆਂ। ਠੀਕ ਹੈ ਜੀ। ਫਿਰ ਆਪਣੇ 17 ਇਸ਼ਤਿਹਾਰ ਛਪੀਆਂ ਜੀ ਪੰਜਾਬ ਦੇ, 17। ਠੀਕ ਹੈ ਜੀ। 12 ਮੀਲ ਦੇ। ਠੀਕ ਹੈ ਜੀ। ਜਿਹਦੇ ਵਿੱਚ 12 ਸ਼ਰਤਾਂ ਲੱਗੀਆਂ। ਠੀਕ ਹੈ ਜੀ। 3 ਸ਼ਰਤਾਂ ਮੈਂ ਆਪਣੀ ਸੋਝੀ ਦੇਖੀਆਂ। ਹਾਂਜੀ ਮਾਸਟਰ ਜੀ, ਜਿਵੇਂ ਕਿ ਆਪਾਂ ਆਮ ਤੌਰ 'ਤੇ ਖੇਡਾਂ ਦੇ ਵਿੱਚ ਤੁਹਾਨੂੰ ਸੁਣਿਆ ਕਾਫੀ ਵਾਰੀ ਬੋਲਦੇ, ਚਲੋ ਮੌਕਾ ਮਿਲਿਆ ਮੈਨੂੰ ਵੀ ਖੇਡਾਂ 'ਤੇ ਜਾਣ ਨੂੰ, ਤੁਸੀਂ ਇੱਕ ਸ਼ੇਅਰ ਕਰਦੇ ਹੁੰਦੇ ਸੀਗੇ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਵੀ ਉਦੋਂ ਆਪਣੀਆਂ ਸ਼ਰਤਾਂ ਲੱਗਦੀਆਂ ਹੁੰਦੀਆਂ ਸੀਗੀਆਂ ਬਲਦਾਂ ਨੂੰ, ਇੱਕ ਕਿਉਂ ਇੱਕ ਸਾਧਨ ਸੀਗਾ ਬਲਦਾਂ ਦਾ ਵੀ, ਇੱਕ ਖੇਤੀ ਦਾ ਸਾਧਨ ਸੀਗੇ ਬਲਦ, ਹਰ ਇੱਕ ਖੇਡ ਮੇਲਿਆਂ 'ਤੇ ਜਾਣਾ, ਤੁਸੀਂ ਜਿਵੇਂ ਦੱਸਿਆ ਰਥਾਂ 'ਤੇ ਜੰਨਾਂ ਵੀ ਜਾਂਦੀਆਂ ਸੀ, ਸੋ ਤੁਸੀਂ ਇੱਕ ਸ਼ਰਤਾਂ ਦੀ ਗੱਲ ਜ਼ਰੂਰ ਜ਼ਿਕਰ ਕੀਤਾ ਸੀਗਾ ਜੀ, ਉਹਨਾਂ ਬਾਰੇ ਦੱਸੋ ਜੀ ਵੀ ਉਹ ਸ਼ਰਤਾਂ ਕਿਵੇਂ ਸੀਗੀਆਂ ਜੀ। ਉਹ ਟਾਈਮ ਦੇ ਵਿੱਚ ਖੇਤੀ ਕਰਦੇ ਤੇ ਸ਼ੌਂਕੀ ਜਿਹੜੇ ਹੁੰਦੇ ਤੇ ਪਿੰਡ 'ਚ, ਦੇਖੋ ਜ਼ਿਆਦਾ ਤਾਂ ਹੁੰਦੇ ਨੇ, 5-4 ਸ਼ੌਂਕੀ ਹੁੰਦੇ ਤੇ ਪਰਿਵਾਰ, ਇਹਨਾਂ ਕੋਲ ਫਾਲਤੂ ਬਹੁਤ ਹੁੰਦੇ ਤੇ ਕਦੇ ਜੋੜਨੇ ਨਹੀਂ ਜੋੜੇ। ਠੀਕ ਹੈ। ਪਰ ਮੇਲਿਆਂ ਨੂੰ ਜਾਣਾ ਉਹਨਾਂ ਨੇ, ਕਿਉਂਕਿ ਦੌੜਾਂ ਤਾਂ ਇਹ ਤਾਂ ਉਹ ਮੇਲਿਆਂ ਦਾ ਹੀ ਸ਼ੌਂਕ ਦਾ, ਮੇਲਿਆਂ ਨੂੰ ਜਾਣਾ ਆਪਣਾ ਆ ਜਾਣਾ, ਕਈਆਂ ਦੇ ਫਿਰ ਉੱਥੇ ਤੂੰ ਤੂੰ ਮੈਂ ਹੋ ਜਾਣੀ। ਠੀਕ ਹੈ ਜੀ। ਫਿਰ ਸ਼ਰਤ ਲੱਗ ਜਾਣੀ। ਠੀਕ ਹੈ ਜੀ। ਲਿਖ ਕੇ ਉੱਥੇ ਤੋਂ ਸ਼ਰਤ ਸ਼ੁਰੂ ਹੁੰਦੀ, ਸ਼ੁਰੂ ਹੋਈ ਸਭ ਤੋਂ ਪਹਿਲਾਂ ਸ਼ਰਤ ਜੀ 1949 ਦੇ ਵਿੱਚ ਸਰਦਾਰ ਮੋਦਨ ਸਿੰਘ ਭੋਜੇ ਮਾਜਰੇ ਨੇ ਇਸਤਰ ਕਢਾਏ। ਠੀਕ ਹੈ ਜੀ। 1949 ਦੇ ਵਿੱਚ, ਚਲੋ ਮੇਰਾ ਤਾਂ ਜਨਮ ਨਹੀਂ ਤਾਂ ਹੋਇਆ, ਜਾਣੀ ਇਤਿਹਾਸ ਦੱਸਦਾ, ਜੇ ਤੁਸੀਂ ਕੋਈ ਸ਼ੌਂਕ 'ਚ ਵੜੋਂਗੇ, ਸਿਆਣੇ ਨੂੰ ਪੁੱਛੋਗੇ, ਜੇ ਕੋਈ ਸਾਨੂੰ ਪੁੱਛੂਗਾ ਨਿਆਣਾ, ਹੁਣ ਮੈਂ ਦੱਸੂਗਾ ਉਹਨੂੰ, ਕਿਉਂ ਪਤਾ ਲੱਗਦਾ ਰਹਿੰਦਾ। ਮੈਂ ਪ੍ਰੇਮ ਸਿੰਘ ਸਰਪੰਚ 22 ਸਾਲਾਂ ਪ੍ਰਕੋਲ ਖਾਸਾ ਬਹਿੰਦਾ ਤਾ, ਉਹ ਵੀ ਸ਼ੌਂਕੀ ਦਾ ਵੜਨਾ ਦਾ। ਠੀਕ ਹੈ ਜੀ। ਉਹ ਕਹਿੰਦਾ ਉਹਨੇ ਇਸ਼ਤਿਹਾਰ ਕਢਾ ਤੇ ਵੀ ਪੰਜਾਬ ਜਿਹਦਾ ਦਿਲ ਕਰਦਾ ਮੇਰੇ ਨਾਲ ਸ਼ਰਤ ਲਾਓ 12 ਮੀਲ ਦੀ। ਠੀਕ ਹੈ ਜੀ। ਇਹਨਾਂ ਦੇ ਧਨੌਰੀ 'ਤੇ ਬਹੁਤ ਭੱਜੇ ਤੇ ਸੇਵੇ ਹੈ, ਜਿਹੜੀਆਂ ਲਾਈਟਾਂ ਮੋਰਿੰਡੇ ਦੀਆਂ ਉੱਥੇ ਦੇ ਮੁੰਡੇ 'ਤੇ। ਠੀਕ ਹੈ ਜੀ। ਇਹ ਗਰਜਾ ਸਿੰਘ ਸਾਲਾ ਪਰ ਨਹੀਂ ਫੜ ਲਏ ਇਸ਼ਤਿਹਾਰ, ਪੰਜਾਬ ਦੇ ਕੱਢੇ ਫੜ ਲਏ ਸਾਲਾ ਪਰੀਆਂ ਨੇ। ਠੀਕ ਹੈ ਜੀ। ਤਾਂ ਹੁੰਦਾ ਉਹ ਮੁਕਾਬਲਾ ਹੋਇਆ, ਇਹ 17 ਛਪੇ ਆਪਣੇ ਪੰਜਾਬ 'ਚ ਇਸ਼ਤਿਹਾਰ, ਕੁੱਲ 17 ਛਪੇ ਨੇ, 12 ਸ਼ਰਤਾਂ ਲੱਗੀਆਂ। ਠੀਕ ਹੈ ਜੀ। 12 ਸ਼ਰਤਾਂ ਜਿਹਨਾਂ 3 ਮੈਂ ਆਪਣੀ ਸੋਝੀ ਦੇਖੀਆਂ। ਠੀਕ ਹੈ। ਇੱਕ ਤਾਂ ਮੈਂ ਦੇਖੀ ਸਰਵਣ ਸਿੰਘ ਅਕਾਲੀ ਸਮਾਣਾ ਦੀ, ਜਿਹੜਾ ਰਾਜਾ ਮੁੰਡਾ ਚੰਡੀਗੜ੍ਹ ਦਾ, ਹਾਂਜੀ ਹਾਂਜੀ, ਇਹਦਾ ਦਾਦਾ ਦਾ ਸਰਵਣ ਸਿੰਘ ਅਕਾਲੀ ਸਮਾਣਾ। ਠੀਕ ਹੈ। ਉਹਨੇ 2 ਸ਼ਰਤਾਂ ਲਾਈਆਂ ਜੀ, 1 ਲਖਵੀ ਪਰੀਆਂ ਨਾਲ ਲਾਈ ਤੀ, ਬਾਈ ਹਰਦਿੱਤਨਾ ਨਾਲ, ਇੱਕ ਆਤਮਾ ਸਿੰਘ ਸਾਂਤਪੁਰ ਨਾਲ ਲਾਈ ਤੀ, ਇੱਕ ਮੈਂ ਦੇਖੀ ਹੈ ਜੀ ਫਿਰ ਮੈਡਾਂ ਵਾਲੇ ਦੀ, ਕਰਨੈਲਾਂ ਦੀ, ਔਰ ਬਾਈ ਦੇਵਨਾ ਦੀ, ਅਵਤਾਰਨਾ ਦੀ, ਹਾਂਜੀ, ਇੱਥੇ ਦੀ ਨਸਰਪੁਰੀਆਂ ਦੀ। ਠੀਕ ਹੈ। ਇਹ ਵੀ ਸ਼ਰਤ ਮੈਂ ਆਪਣੀ ਧਨੌਰੀ 'ਤੇ ਭੱਜੇ ਤੇ ਇਹ ਮੁੜ ਕੇ ਗਏ ਤੇ ਸਲੌਰੇ ਕੋਲ ਦੇ ਨਦੀ ਪਰ, ਤੇ ਇੱਕ ਨਦੀ ਵਿੱਚ ਰੱਖਦੇ ਤੇ ਸੱਚੀ ਦੇਖੋ 12 ਮੀਲ ਦੇ ਵਿੱਚ ਇੱਕ ਨਦੀ ਰੱਖਣੀ ਜਿਹਦੇ 'ਚ ਰੇਤਾ ਹੁੰਦਾ ਤਾ। ਠੀਕ ਹੈ ਜੀ। ਉਹ ਵੀ ਨਦੀ ਵਿੱਚ ਕਰਾਉਂਦੇ ਤੇ ਬੋਲਦਾ ਨੂੰ ਪਾਸ, ਜਿੰਨੀਆਂ ਸ਼ਰਤਾਂ ਮੈਂ ਦੇਖੀਆਂ 3 ਨੇ, ਇੱਕ ਵਾਰ ਲੇਕ ਸਿੰਘ ਭਗਤ ਸਿੰਘ ਮੋਰਿੰਡੇ ਦੇ ਤੇ। ਠੀਕ ਹੈ ਜੀ। ਉਹ ਮੋਰਿੰਡੇ ਤੇ ਬਹੁਤ ਭੱਜ ਕੇ ਆਏ, ਗੁਲਚੀ ਮਾਜਰੇ ਦੇ ਪਾਰ ਤੇ ਕਰਕੇ ਨਦੀ ਤੇ ਮੋੜੇ,
ਪਹਿਲਾਂ ਭੱਜ ਗਈ। ਇਹ ਸੀਗਾ ਜੀ ਆਪਣਾ ਸ਼ਰਤਾਂ। ਹਾਂ ਇਹ ਸ਼ਰਤਾਂ ਜਾਣੀ ਇੱਥੇ ਤਾਂ ਜੰਮੀਆਂ, ਫਿਰ ਕਿਉਂ ਮੁਕਾਬਲੇ ਦੇ ਬਾਅਦ ਫਿਰ ਸ਼ਰਤਾਂ 'ਚ ਆ ਗਏ। ਠੀਕ ਹੈ। ਉਹੀ ਫਿਰ ਜੀ ਮੇਲਿਆਂ 'ਚ ਇਹਦੇ 'ਚ ਟੂਰਨਾਮੈਂਟ 'ਚ ਆ ਬੜੀ। ਠੀਕ ਹੈ। ਫਿਰ ਜਦ ਟੂਰਨਾਮੈਂਟ ਕਰਾਉਣ ਲੱਗ ਗਏ ਪਿੰਡਾਂ 'ਚ 2 ਮੀਲ ਬਹੁਤ ਦੇਖਣ 'ਤੇ ਅੜ ਜਾਂਦੇ ਤੇ, 2 ਮੀਲ ਜਾਣਾ 2 ਮੀਲ ਮੁੜ ਕੇ ਆਉਣਾ। ਜਿਵੇਂ ਕਿ ਜੀ ਆਪਾਂ ਖੇਡਾਂ ਦੇ ਵਿੱਚ ਦੇਖਦੇ ਹਾਂ ਵੀ ਤੁਸੀਂ ਤਕਰੀਬਨ 30-40 ਸਾਲ ਹੋ ਗਏ ਜੀ ਤੁਹਾਨੂੰ ਇਸ ਸੇਵਾ ਕਰਦਿਆਂ ਨੂੰ, ਇਸ ਟਾਈਮ ਕੀਪਰਿੰਗ ਕਰਦਿਆਂ ਨੂੰ। ਸੋ ਅੱਜ ਤੱਕ ਮਾਸਟਰ ਦਾ ਖਿਤਾਬ ਮਿਲਿਆ ਖੇਡਾਂ ਦੇ ਵਿੱਚ, ਬੜਾ ਵਧੀਆ ਤੁਹਾਡਾ ਪ੍ਰੇਮ ਪਿਆਰ ਆ ਸਾਰੇ ਭਰਾਵਾਂ ਦੇ ਨਾਲ। ਸੋ ਤੁਹਾਨੂੰ ਕਿਵੇਂ ਲੱਗਿਆ ਜੀ ਖੇਡਾਂ ਦੇ ਵਿੱਚ ਜਾ ਕੇ? ਅੱਜ ਵੀ ਤੁਸੀਂ ਜਾਂਦੇ ਹੋ, ਸੋ ਉਦੋਂ ਵੀ ਬੜਾ ਮਾਣ ਮਿਲਿਆ ਅਤੇ ਹੁਣ ਦਾ ਵੀ ਤੁਸੀਂ ਉਹ ਜ਼ਰੂਰ ਜ਼ਿਕਰ ਜ਼ਰੂਰ ਸਾਹਮਣੇ ਕਰਿਓ ਜੀ। ਹੈ ਜੀ, ਜਿਵੇਂ ਖੇਡਾਂ ਜਾਣ ਲੱਗਿਆ ਜੀ, ਸੋਚਾ ਤਕਰੀਬਨ ਪੰਜਾਬ ਜਾਣ ਦਾ ਜੀ। ਹਾਂਜੀ, ਕਈ ਗੱਲਾਂ ਕਹੀ ਦਾ ਇੱਥੇ ਇੱਕ ਬੰਦਾ ਗੋਡੇ ਪਵਾਉਣ ਆ ਗਿਆ ਜਿਹਾ ਸਰਜੀਤ ਸਿੰਘ ਦੇ, ਪਰਸੋਂ ਜਿੱਦਣ ਮੈਂ ਖਿਲਾਉਣ ਗਿਆ। ਠੀਕ ਹੈ ਜੀ। ਉਹ ਮੈਂ ਵੀ ਅੰਦਰ ਚਲੇ ਗਿਆ, ਉਹਦੇ ਸ਼ੀਸ਼ੇ 'ਚ ਉਹਨੂੰ ਦੇਖ ਲਿਆ, ਉਹ ਗੋਡੇ ਪਵਾਉਂਦਾ ਅੰਦਰ, ਉਹ ਪਾਉਣ ਲੱਗਣਾ ਦਾ। ਉਹ ਕਹਿੰਦਾ ਉਹ ਬੰਦਾ ਵੀ ਉਹਨੂੰ ਪੁੱਛੇ ਮਾਸਟਰ। ਠੀਕ ਹੈ ਜੀ। ਡਾਕਟਰ ਕਹਿੰਦਾ ਸਰਜੀਤ ਸਿੰਘ ਨੂੰ ਕਹਿੰਦਾ ਵੀ ਤੁਸੀਂ ਤੁਹਾਨੂੰ ਮਾਸਟਰ ਕਹਿੰਦੇ? ਹਾਂਜੀ। ਮੈਂ ਹਾਂ ਮਾਸਟਰ ਕਹਿੰਦੇ ਜੀ। ਮੈਂ ਕਿਹਾ ਅੰਦਰ ਬੰਦਾ ਵੀ ਉਹਨੂੰ ਮਿਲ ਕੇ ਜਾਇਓ ਤੁਸੀਂ। ਠੀਕ ਹੈ ਜੀ। ਇਹ ਇੱਥੇ ਲੁਧਿਆਣੇ ਕੋਲ ਪਿੰਡ ਦੱਸਿਆ ਤਾ ਉਹਨਾਂ ਨੇ। ਠੀਕ ਹੈ। ਕਹਿੰਦੇ ਵੀ ਮੈਂ ਤਾਂ ਤੁਹਾਡੇ ਬਹੁਤ ਹੋਏ ਜੀ, ਵੀ ਤੁਸੀਂ ਸਾਡੇ ਇਲਾਕੇ ਜਾਇਆ ਕਰਦੇ, ਪਿੰਡਾਂ 'ਚ ਜਾਇਆ ਕਰਦੇ ਤੇ। ਠੀਕ ਹੈ ਜੀ। ਮੈਂ ਕਿਹਾ ਵੀ ਧੰਨਵਾਦ ਬਾਈ, ਬੜੀ ਮਿਹਰਬਾਨੀ, ਪਿੰਡ ਨਾਲੇ ਮੇਰਾ ਹੋ ਚੱਲੀ ਹੈ। ਠੀਕ ਹੈ ਜੀ। ਹਾਂ, ਇਹਦੇ ਨਾਲ ਫਿਰ ਜਿਹੜੀ ਵਾਕਫੀਤ ਹੋਈ, ਦੇਖੋ ਜੀ ਪੰਜਾਬ ਦੇ ਵਿੱਚ ਐਡੀ ਵਾਕਫੀਤ ਹੋਈ, ਇਹ ਜੇ ਖੇਡਾਂ ਜੁੜੇ ਤਾਂ ਹੀ ਹੋਈ, ਨਹੀਂ ਤਾਂ ਮੈਨੂੰ ਝੱਡੀਆਂ ਦੇ ਨਹੀਂ ਵੱਧਤੇ ਵੱਧ ਚੌਂਕੌਰ ਸਾਹਿਬ ਦੇ ਕੋਈ ਜਾਣਦਾ ਹੁੰਦਾ। ਠੀਕ ਹੈ ਜੀ। ਇਹਦੇ ਵੱਧ ਤਾਂ ਜਾਣ ਲੱਗਿਆ ਕੋਈ। ਹਾਂ, ਜਿਵੇਂ ਕਿ ਜੀ ਹੁਣ ਆਪਾਂ ਗੱਲ ਕਰੀ ਵੀ ਕਿਸੇ ਟਾਈਮ ਤੁਸੀਂ ਦੱਸਦੇ ਸੀਗੇ ਵੀ ਅਸੀਂ ਸਮਰਾਲਾ ਨਹੀਂ ਸੀ ਕਦੇ ਟੱਪਿਆ, ਇੱਥੇ ਤੱਕ ਵੱਡੀਆਂ ਖੇਡਾਂ ਆ ਜਾਂਦੀਆਂ ਸੀ, ਹੁਣ ਤੁਸੀਂ ਦੁਆਬੇ ਤੱਕ ਵੀ ਜਾਂਦੇ ਹੋ, ਕਿੱਥੇ ਕਿੱਥੇ ਤੱਕ ਜਾਂਦੇ ਹੋ, ਤੇ ਹੁਣ ਦਾ ਸਫ਼ਰ ਤੁਹਾਡਾ ਕਿਵੇਂ ਆ ਉਸਕਾ, ਸਾਰੇ ਆਪਣੇ ਬੈਲ ਲੜਾ ਕਬੀਰਾਂ ਨਾਲ? ਹਾਂ ਦੇਖੋ, ਮੋਗਾ, ਬਰਨਾਲਾ, ਇੱਧਰ ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇਹ ਜਿੰਨੀਆਂ ਖੇਡਾਂ ਤਾਂ ਦੂਰ ਦੀਆਂ, ਨੇੜੇ ਦੀਆਂ ਚਲੋ ਆਪਣੇ ਆਪ ਜਾਂਦੇ ਹੀ ਤੇ। ਇਹ ਮੈਂ ਜਾਣੀ ਜ਼ਿਆਦਾ ਸਾਈਡ ਪਰ ਜ਼ਿਆਦਾ ਰਿਹਾ ਪਹਿਲਾਂ। ਠੀਕ ਹੈ ਜੀ। ਜਦ ਫਿਰ ਤਾਰ ਥੜਾ ਸ਼ਾਗਿਰਦ ਬਣਿਆ, ਇਹ ਫਿਰ ਦੁਆਬਾ ਹੀ ਨੇ ਸਾਂਭਿਆ, ਇੱਧਰ ਇਹ ਮੈਨੂੰ ਭੇਜ ਦੇਣਾ ਜੇ ਕਿਤੇ ਆਉਣਾ। 3-4 ਖੇਡਾਂ ਮੈਂ ਜਾਣੀ ਜ਼ਿਆਦਾ ਭਜਾਈਆਂ ਦੁਆਬੇ ਦੀਆਂ। ਠੀਕ ਹੈ। ਇੱਧਰ ਮੈਂ ਘੱਟ ਰਿਹਾ, ਇੱਧਰ ਜ਼ਿਆਦਾ ਰਿਹਾ। ਜਿਵੇਂ ਕਿ ਜੀ ਤੁਸੀਂ ਇੱਕ ਗੱਲ ਕੀਤੀ ਸ਼ੁਰੂ ਤੋਂ ਆਪਣਾ ਅੱਜ ਦੇਖਦੇ ਆਉਂਦੇ ਹੋ, ਇਸ ਸਾਰੀ ਟਾਈਮ ਕੀਪਰਿੰਗ ਕਰਦੇ ਹੋ, ਤੁਸੀਂ ਆਪਣਾ ਸ਼ਾਗਿਰਦ ਮੰਨਿਆ ਜੀ, ਸਭ ਤੋਂ ਪਹਿਲਾਂ ਸ਼ਾਗਿਰਦ ਅਵਤਾਰ ਸਿੰਘ ਜੀ ਧਨੌਰੀ ਨੂੰ, ਉਹਨਾਂ ਨੂੰ ਵੀ ਬੜਾ ਮਾਣ ਮਿਲਿਆ, ਉਹਨਾਂ ਨੇ ਦੱਸਿਆ ਸੀਗਾ ਗੱਲਾਂ ਬਾਤਾਂ, ਤੁਸੀਂ ਜ਼ਰੂਰ ਉਹਨਾਂ ਬਾਰੇ ਵੀ ਦੱਸੋ ਜੀ। ਸਭ ਤੋਂ ਪਹਿਲਾਂ ਸ਼ਾਗਿਰਦ ਤੁਸੀਂ ਕਿਹਨਾਂ ਨੂੰ ਬਣਾਇਆ? ਇਹ ਸ਼ਾਗਿਰਦ ਬਣੇ ਜੀ, ਧਨੌਰੀ ਦੇ ਸਾਥੀ ਖੇਡ ਕਰਾਉਂਦੇ ਹੁੰਦੇ ਤੇ। ਠੀਕ ਹੈ। ਸੀਨੀਅਰ ਅਵਤਾਰ ਪੁਲਿਸ 'ਚ ਤਾਂ ਮੁੰਡਾ। ਠੀਕ ਹੈ ਜੀ। ਪੁਲਿਸ ਹੈ, ਚਲੋ ਨੌਕਰੀ ਆ ਗਿਆ, ਘਰ ਆ ਗਿਆ, ਇੱਕ ਬਾਈ ਸੁਖਦੇਵ ਬੰਦਾ ਤਾਂ ਗੁਜ਼ਰ ਗਿਆ। ਠੀਕ ਹੈ। ਗੁਰੂ ਘਰ 'ਚ ਬੋਲੀ ਵੀ ਕਰਦਾ ਤਾ, ਲੰਗਰ ਛਕੋ ਭਾਈ ਆ ਜਾਓ, ਇੱਕ ਦੋ ਬੰਦੇ ਨਾਲ ਹੋ ਰਹਿੰਦੇ ਤੇ। ਠੀਕ ਹੈ। ਇਹ ਕਦੇ ਮੈਨੂੰ ਆਏ ਨਹੀਂ ਕਹਿਣ ਆਏ ਵੀ ਸਾਡੇ ਪਿੰਡ ਦੌੜ ਕਰਾਈ। ਠੀਕ ਹੈ ਜੀ। ਇਹਨਾਂ ਨੇ ਪੈਡ ਲੈ ਕੇ, ਠੀਕ ਹੈ ਜੀ, ਉਹਦੇ ਪਰ ਲਿਖ ਕੇ, ਠੀਕ ਹੈ ਜੀ, ਸਰਪੰਚ ਦੀ ਮੋਹਰ ਲਾ ਕੇ, ਸਰਪੰਚ ਦੇ ਔਰ ਸਾਰੀ ਪੰਚਾਇਤ ਦੇ ਨੰਬਰਦਾਰਾਂ ਦੀ ਸਾਈਨ ਕਰਾ ਕੇ। ਠੀਕ ਹੈ ਜੀ। ਮੇਰੇ ਕੋਲ ਹੁਣ ਵੀ ਕਈ ਚਿੱਠੀਆਂ ਪਈਆਂ ਧਨੌਰੀ ਦੀਆਂ। ਠੀਕ ਹੈ। ਵੀ ਤੁਸੀਂ ਸਾਡੇ ਫਲਾਣੇ ਤਰੀਕ ਨੂੰ 2 ਦਿਨ ਇਕਾਇ ਕਰਕੇ ਖੇਡ ਭਜਾਉਣ ਆਉਣਾ। ਠੀਕ ਹੈ ਜੀ। ਉਹ ਗੱਲ ਕਰਦੇ ਰਹੇ, ਐਸੇ ਸੋਫੇ ਪਰ ਇੱਥੇ ਇਹ ਅਵਤਾਰ ਵੀ ਬੈਠਾ, ਇੱਕ ਮੁੰਡਾ ਹੋਰ ਤਾਂ ਨਾਲ ਹਿੰਦੂ ਜੈਂਟ ਨੂੰ ਉਹ ਬੈਠਾ। ਠੀਕ ਹੈ ਜੀ। ਗੱਲ ਗੁਲ ਮੋਗੀ, ਅਸੀਂ ਉਹ ਮੈਂ ਉਰੇ ਬੈਠਾ, ਬਾਈ ਦੁਆ ਸੁਖਦੇਵ ਅਵਤਾਰ ਸੀਨੀਅਰ ਉੱਥੇ ਬੈਠੇ। ਠੀਕ ਹੈ ਜੀ। ਮੈਂ ਗੱਲ ਮੁੱਕਣ ਦੇ ਬਾਅਦ ਕਹਿੰਦੇ ਮਾਸਟਰ ਜੀ ਹੋਰ ਕੰਮ ਆਏ ਤੇਰੇ ਕੋਲ? ਹਾਂਜੀ। ਹੁਕਮ ਕਰੋ ਯਾਰ, ਕਮਾਲ ਹੈ ਕੰਮ, ਦੱਸੋ ਮੈਨੂੰ ਕਿਆ ਕੰਮ ਹੈ। ਮੈਂ ਚਲ ਖੇਡ ਖੂਰ ਬਾਰੇ ਕਹਿਣਗੇ, ਕਹਿਣਗੇ ਵੀ ਕੁੱਤੇ ਭਜਾ ਦੀ ਮੇਰੇ ਦਿਮਾਗ 'ਤੇ ਗਲਤੀ। ਕਹਿੰਦਾ ਵੀ ਆਹ ਮੁੰਡਾ ਵੀ ਚਾਹੁੰਦਾ ਵੀ ਮੈਂ ਮਾਸਟਰ ਜੀ ਦਾ ਸ਼ਾਗਿਰਦ ਬਣਨਾ। ਮੈਂ ਕਿਹਾ ਵੀ ਸ਼ਾਗਿਰਦ ਇਹ ਕਿਹੜੀ ਗੱਲ ਹੈ, ਕੱਲ੍ਹ ਨੂੰ ਆਈ ਸ਼ੇਰਾ, ਉਹ ਫਲਾਣੇ ਪਿੰਡ ਦੌੜ ਹੈ, ਇੱਥੇ ਕਿਤੇ ਖੇਡਤੀ। ਠੀਕ ਹੈ। ਮੈਂ ਕੱਲ੍ਹ ਨੂੰ ਆਈ, 5-4 ਦਿਨ ਬੁਲਾਇਆ, ਘੜੀ ਲਾਈ, ਮੈਨੂੰ ਦੁਆਬੇ 'ਤੇ ਫੋਨ ਆ ਗਿਆ, ਮੈਂ ਵੀ ਮੈਂ ਤਾਂ ਨਹੀਂ, ਮੈਂ ਮੁੰਡਾ ਭੇਜ ਦੂੰਗਾ। ਠੀਕ ਹੈ। ਉਹ ਚੱਲ ਮੁੰਡਾ ਭੇਜ ਦਿਓ, ਇਹ ਭੇਜਤਾ ਚੱਲ ਆਪਣੇ ਘਰ ਨੂੰ, ਇਹਦੇ ਆਪਣੇ ਜਾਣੀ ਕਿ ਜੀ ਪਹਿਲੇ ਸ਼ਾਗਿਰਦ ਆਪਣੇ ਅਵਤਾਰ ਸਿੰਘ ਜੀ ਤੋਂ ਬਹੁਤ ਹੈ, ਪਰ ਕਰਮਾਂ ਪਹਿਲਾਂ ਬੰਦਾ ਉੱਪਰ ਨਹੀਂ ਚੜ੍ਹਦਾ। ਠੀਕ ਹੈ ਜੀ। ਜਦ ਤੱਕ ਮੁਕੱਦਰ ਨਹੀਂ ਨਾ ਸਾਥ ਦਿੰਦੇ, ਜਦੋਂ ਕਰਮ ਕਾਫ ਕਰਮ ਨਹੀਂ ਬੰਦੇ ਦਾ ਸਾਥ ਦਿੰਦੇ, ਭਾਵੇਂ ਸਿਰ 'ਤੇ ਲਾਲਾਂ ਦੀ ਪੰਡ ਹੋਵੇ, ਕਿਆ ਬਾਤ ਹੈ, ਭਾਈਆਂ ਬਿਨਾਂ ਨਾ ਜੋੜੀਆਂ ਬਣਦੀਆਂ, ਚਾਹੇ ਪਿੱਛੇ ਸਰੀਕਾਂ ਦੀ ਕੰਧ ਹੋਵੇ, ਜਦੋਂ ਜੱਟ ਦੀ ਕਿਸਮਤ ਨਹੀਂ ਸਾਥ ਦਿੰਦੀ, ਜੰਮ ਦੀ ਜ਼ਮੀਨ ਨਹੀਂ ਚਾਹੇ ਨਿਆਈ ਦੀ ਵੰਡ ਹੋਵੇ, ਆਸਾ ਆਰਾਮ ਕਹੇ ਉੱਥੇ ਰਾਕਸ਼ਾ ਕਿਆ ਆਮਣਾ ਹੈ, ਜਿੱਥੇ ਦੇਵਤਿਆਂ ਦੀ ਸੁਗੰਧ ਹੋਵੇ, ਜਾਂ ਬੰਦਾ ਚੜ੍ਹਦਾ ਆਪਣੀ ਕਿਸਮਤ ਨਾਲ ਚੜ੍ਹਦਾ। ਸਹੀ ਗੱਲ ਹੈ। ਉਹ ਤਾਂ ਗੱਲਾਂ ਰਹਿ ਜਾਂਦੀਆਂ ਵੀ ਸਾਡਾ ਉਸਤਾਦ ਤਾਂ ਜੀ, ਫਲਾਉਣਾ ਤਾਂ ਜੀ, ਚੜ੍ਹੋ ਬੰਦਾ ਮੁਕੱਦਰ ਨਾਲ। ਸਹੀ ਗੱਲ ਹੈ ਜੀ। ਸੋ ਆਪਾਂ ਗੱਲ ਕਰੀਏ ਜੀ ਟਾਈਮ ਕੀਪਰ ਦੀ, ਸੋ ਸਟੋਪ ਵਾਚ ਸੀਗੀ, ਸਭ ਤੋਂ ਪਹਿਲਾਂ ਤੁਸੀਂ ਕਿੱਥੋਂ ਲੈ ਕੇ ਆਏ ਸੀਗੇ ਜੀ? ਇਹ 10 ਨੰਬਰ ਹੀ ਹੁੰਦੀ ਸੀ ਜੀ, ਇਹੀ ਹੁੰਦੀ ਪਹਿਲੀ ਗੱਲ ਤਾਂ, ਸਟੋਪ ਵਾਚ ਇੰਤੀ ਹੁੰਦੀ। ਠੀਕ ਹੈ ਜੀ। ਕਿਉਂ ਕਈ ਪਿੰਡਾਂ 'ਚ ਮੈਂ ਦੇਖਿਆ ਜੀ ਟਾਈਮ ਪੀਸਾਂ ਨਾਲ ਬਹੁਤ ਪਾਤੇ ਦੇਖੇ, ਮੰਨੋਗੇ ਤੁਸੀਂ? ਜਿਹੜਾ ਐਡਾ ਵੱਡਾ ਟਾਈਮ ਪੀਸ ਹੁੰਦਾ ਹੈ, ਹਾਂਜੀ, ਬੈਰੋਂ ਪਰ ਭਾਗੋ ਮਾਜਰੇ, ਬੰਦਾ ਪਿੰਡ ਦਾ ਭਜਾਵੇ, ਸਾਡੇ ਬਹੁਤ ਭਜਣ ਗਏ। ਠੀਕ ਹੈ ਜੀ। ਮੈਂ ਉਹਨੂੰ ਪੁੱਛਿਆ ਵੀ
हाँ जी कहना जी मैं देख लेना सुई कितने है मैं सुई तो तेरे देखते देखते अगे पिछे होंगी है ठीक है सुई तो घूमती है तू खड़ा इन क्या खड़ा जी मैं इस तरह देख के दस देना यानी इतने तक साढ़े बोर्ड वाले भी बोले तो हम भजा के दिखा दो मैं टाइम पीछे जो नभाते डंडे बन गए हम तो जी जिम्मे आप गलबात करते जी भी सिकिंटा की गेम रहेगी जी को अशारियां की सिकिंट का बहुत फर्क है जी हाँ जी हाँ जी सिकिंट के बाद पॉइंट है जी पहला होंगी थी घड़ी दस नंबर तो घड़ी गई है ठीक है साढ़े इतने हरभाग सिंह माला पढ़ाते थे माला हाँ जी हाँ जी मैं क्या हरभाग सिंह भी टाइम तो लाना पिंड फिर जब इतने गोड़ दौड़ा भजाने टाइम कहना देखना ठीक है जी तो कहना भी मैं घड़ी मैं लिया के दू थानू हाँ जी वो दस नंबर की घड़ी देखनी औखी थी आ घड़ी सौखी है बहुत ठीक है जी वो घड़ी पहला फड़ना पैंता था जो गेड़ा वह अंदरला 30 सेकंड हो गए फिर जब दबूगा गेड़ा हो गया फिर उपर फड़नी पैंती थी ठीक है जी इकती बत्ती तेती चौंती चलो 30 तक होंगे ही नहीं थे 30 ठीक है जी मैं तो 30 कह करता तो कि दूर होंगे थे ठीक है हो गए भाई हाँ जी उसके बाद फिर भजने पहला पहला जब मैं टाइम कीपर बने लाया खेड च हाँ जी 57-58 सेकंड की दौड़ होंगी थी जी ठीक है जी फिर बहुत चिर 45-46 की रही है हम तो दौड़ जमी घट गई हम तो चलो दौड़ एडी है नहीं जिमें कि जी तुम दस उठे तो घड़ी आई फिर बलजीत मांग डाई जी मुंडा इतने हफ्साबाद का ठीक है जी मैनू कहता कोई सेवा भीर मैं भी सेवा एक है जे कर दू मैं बाहर अमरीका जा मुंडा ठीक है वहाँ भी स्टॉप वॉच भेज ठीक है उन्हें भी भेजी हफ्साबाद के बंद ने मैनू भागो माजरे हाँ जी जीवा सिंह यादगारी शहीद जीवा सिंह यादगारी खेल मेला हों उ आके घड़ी दिती ठीक है वो घड़ी चले मैं बंदे ना करनी आवे उसे किसी जिन्होंने पूछा किसी पता ही ना ठीक है चलो मैं किसी को पुछ पछ के दब दुब के मैं देखा भी नहीं उरे बंद होंगी उसे चलती है ठीक है पिंबो के भजाए फिर मैं कहते यार हाँ अगे तो 10 कशारी होंगे तो 100 कितने तैयार लिया जितने ठीक है जी मैं क्या भी 100 न फिर 1000 नंबर की घड़ी आ गई ठीक है जी मैं दित्तू प्रोजेक्टा जाके लाती 1000 नंबर की ठीक है जब मैं 997.1 कहाँ कदे 885 कहाँ मैंने कहते अच्छा लाती भाई बोलने वाले गज तेने लाई है सानू थोड़ा पता लगता तू क्या कही जाना है यानी बहुत खेड तेज करती है हम घड़ी ने यही गल नहीं जिम्मे कि जी अगे खेडा होंगे सके जी तुम जिम्मे दसिया भी उदों टाइम किन्ना लगता सी जी तुम ए बारे भी जरूर जिक्र करो तो हूँ थोड़ा समा घट लगे 57 कितने मैं दस 58 बदन पर मुद्दी रखती ठीक है बदन पर उन्होंने वास्तव सोने की मुद्दी बहुत बड़ी चीज थी ठीक है जी 62 सेकेंट ठीक है चौधरी खन्ना ने दलजीत बेगोवाल के बच्चे नाल 59 पता नहीं 7.8 शारी लाए ठीक है जी उन्होंने पहला कर 59 ਠੀਕ ਹੈ ਜੀ ਤੇ ਉਹਦੇ ਕਿੰਨੇ ਆਪਣੇ ਕੀ ਦੇ ਹਿਸਾਬ ਤੋਂ ਬਹੁਤ ਬਹੁਤ ਹੁਣ 17-18 ਰਹੇਗੀ ਠੀਕ ਹੈ ਜੀ ਦੌੜੇ ਬੜਦੇ 17-18 ਵੱਧ 20 ਰਹੇਗੀ 20 ਰਹੇਗੀ ਜੀ ਹੁਣ ਤਾਂ ਜੇ 25 ਹੈ ਤਾਂ ਵੀ ਬੋਲਦਾਂ ਵਾਲੇ ਕਹਿੰਦੇ ਆ ਜਿਆਦਾ ਰੱਖ ਲਈ ਵੀ ਘੱਟ ਕਰੋ ਠੀਕ ਹੈ ਜੀ ਬਾਟ ਜਿਆਦਾ ਘਟਾਤੀ ਹਾਂਜੀ ਮਾਸਟਰ ਜੀ ਜਿਵੇਂ ਕਿ ਆਪਾਂ ਖੇਡਾਂ ਦੀ ਗੱਲ ਕਰੀਏ ਜਿਵੇਂ ਕਿ ਹੁਣ ਕਹਿ ਰਹੀਆਂ ਦੌੜਾਂ ਆ ਗਈਆਂ ਜਿਵੇਂ ਤੁਸੀਂ ਦੱਸਿਆ ਵੀ ਹੁਣ ਬਾਟਾਂ ਵੀ ਘੱਟ ਆ ਗਈਆਂ ਸੋ ਪੁਰਾਣੇ ਸਮੇਂ ਦੇ ਵਿੱਚ ਚਲੋ ਦੁਆਬੇ ਵਾਲਿਆਂ ਨੇ ਬੜਾ ਵਿਰਸਾ ਸਾਂਭਿਆ ਉਹਨਾਂ ਨੇ ਆਪਣੇ ਹੁਣ ਵੀ ਹਲਟ ਦੀਆਂ ਦੌੜਾਂ ਹੁੰਦੀਆਂ ਨੇ ਸੋ ਤੁਹਾਨੂੰ ਵੀ ਕਦੇ ਹਲਟ ਦੀਆਂ ਦੌੜਾਂ ਜਾਂ ਦੂਰੀਆਂ ਦੌੜਾਂ ਕਰਾਉਣ ਦਾ ਮੌਕਾ ਮਿਲੇ ਇਹਦੇ ਬਾਰੇ ਵੀ ਜ਼ਰੂਰ ਦੱਸੋ ਬਹੁਤ ਖੇਡਾਂ ਭਜਾਈਆਂ ਜੀ ਦੂਰੀਆਂ ਵੀ ਭਜਾਈਆਂ ਹੰਟ ਵੀ ਭਜਾਏ ਆ ਅਵਤਾਰ ਨਾਲ ਵੀ ਗਏ ਕਈ ਖੇਡਾਂ ਤੇ ਠੀਕ ਹੈ ਜੀ ਹੰਟ ਦੀ ਖੇਡ ਜਿਹੜੀ ਦੂਰੀ ਦੌੜ ਹੈ ਅਸਲੀ ਚ ਕਲਚਰ ਹੈ ਸਾਡਾ ਦੂਰੀ ਦਾ ਜੀ ਠੀਕ ਹੈ ਜੀ ਅਸਲੀ ਜੀ ਦੌੜ ਆਪਾਂ ਮੰਨਦੇ ਹਾਂ ਦੂਰੀ ਹੈ ਠੀਕ ਹੈ ਆਪਣੀ ਵੀ ਦੂਰੀ ਹੁੰਦੀ ਹੁੰਦੀ ਜੀ ਠੀਕ ਹੈ ਜੀ ਇਹ ਤਾਂ ਕੱਲ ਦੀ ਗੱਲ ਹੈ ਆਪਣੇ ਪਹਿਲਾਂ ਲੁਧਿਆਣੇ ਕਿੰਨੀ ਕਹਿ ਰਹੀਆਂ ਆਈਆਂ ਸਭ ਤੇ ਠੀਕ ਹੈ ਜੀ ਮੈਂ ਕਹਿੰਦਾ ਇੱਥੇ ਜਾਂ ਗੱਲ ਕਰਨੀ ਅਸੀਂ ਦੂਰੀਆਂ ਭਜਾਉਂਦੇ ਹੁੰਦੇ ਤੇ ਆਪਣੇ ਪਿੰਡਾਂ 'ਚ ਠੀਕ ਹੈ ਕਹਿੰਦੇ ਝੰਡੀ ਗਿਰਦੀ ਉੱਧਰ ਤੇ ਠੀਕ ਹੈ ਜੀ ਇੱਧਰ ਟਾਈਮ ਫੜ ਹੁੰਦਾ ਠੀਕ ਹੈ ਜੀ ਇਹ ਕਿਵੇਂ ਫੜਦੇ ਹੋਣੇ ਆ ਵੀ ਅਜੀਬ ਜੀ ਗੱਲ ਲੱਗੀ ਠੀਕ ਹੈ ਜਦ ਫਿਰ ਆਪ ਪਤਾ ਲੱਗਿਆ ਨੇੜੇ ਹੋਏ ਦੇਖਿਆ ਵੀ ਨਹੀਂ ਵਾਕਿਆ ਵੀ ਝੰਡੀ ਨਾਲ ਖੇਡ ਹੋਰ ਸੌਖੀ ਹੋ ਗਈ ਜ਼ਿਆਦਾ ਗੱਡੀਆਂ ਹੋਣ ਲੱਗ ਗਈਆਂ ਜਾਂ ਦੂਰੀਆਂ ਤਾਂ ਗੱਡੀਆਂ 20-25 ਹੁੰਦੀਆਂ ਤੀਆਂ ਮਸੀਂ ਕਿਉਂ ਦੂਰੀ ਵਾਲੇ ਬੋਲ ਫਿਰ ਹਰੇਕ ਥੋੜ੍ਹਾ ਵੱਧਦਾ ਇੰਨੀ ਬਾਲ ਕਹਿਰੀ 'ਚ ਜ਼ਿਆਦਾ ਆ ਗਏ ਬੋਲਦਾ ਆ ਗਏ ਹਾਂਜੀ ਤੇ ਦੁਆਬੇ ਹੁਣ ਵੀ ਹੈਗੀ ਹੈ ਇੱਕ ਕਲਚਰ ਛੱਡਤਾ ਆਪਣੇ ਲੋਕਾਂ ਨੇ ਜ਼ਰੂਰ ਚਾਹੀਦਾ ਮੇਰੇ ਸਮਝ ਨਾਲ ਸੁਹਾਗਾ ਛੱਡਤਾ ਸੁਹਾਗੇ ਦੀ ਦੌੜ ਵੀ ਕਰਨੀ ਚਾਹੀਦੀ ਇਹਨਾਂ ਨੂੰ ਠੀਕ ਹੈ ਜੀ ਤੁਸੀਂ ਕਦੇ ਸੁਹਾਗੇ ਦੀ ਦੌੜਾਂ ਕਿਵੇਂ ਹੁੰਦੇ ਸੀਗੇ ਉਹਦੇ ਬਾਰੇ ਵੀ ਜ਼ਰੂਰ ਦੱਸੋ ਸੁਹਾਗੇ ਦੌੜ ਹੁੰਦੀ ਸੀ ਜੀ ਢੇਰੀਆਂ ਲਾ ਦੇ ਕਰਦੇ ਤੇ ਠੀਕ ਹੈ ਜੀ ਖਿੱਤੇ ਦੇ ਚਾਰ ਵੀ ਲਾਉਂਦੇ ਤੇ 2 ਵੀ ਲਾਉਂਦੇ ਤੇ ਕਈ ਜਗ੍ਹਾ ਹੁੰਦਾ ਵੀ ਚਾਰ ਹੀ ਢੇਰੀਆਂ ਆਪਾਂ ਨੂੰ ਘੁੰਮਣਾ ਠੀਕ ਹੈ ਜੀ ਕਈ ਹੁੰਦਾ ਤਾਂ ਵੀ ਇੱਧਰ ਤੇ ਜਾਣਗੇ ਉਹ ਢੇਰੀਆਂ ਆਪਾਂ ਨੂੰ ਜਿਵੇਂ ਦੂਰੀ ਦੌੜ ਹੈ ਮੁੜ ਕੇ ਉੱਥੇ ਹੀ ਆਉਣਗੇ ਠੀਕ ਹੈ ਜੀ ਕਈ ਗੱਲਾਂ ਇਹ ਹੁੰਦਾ ਵੀ ਬਾਟ ਘੱਟ ਹੈ ਜੀ ਚਲੋ ਚਾਰ ਦੋ 3-3 ਗੇੜੇ ਵੀ ਦਵਾ ਦਿੰਦੇ ਠੀਕ ਹੈ ਜੀ ਦੋ ਗੁਰਵਾਨ ਖੜਦੇ ਕਈ ਗੱਲਾਂ ਗਿਰ ਜਾਂਦਾ ਤਾਂ ਵੀ ਇੱਕੇ ਰਹਿ ਜਾਂਦਾ ਇੱਕੇ ਖੜਾ ਰਹਿੰਦਾ ਤਾਂ ਉੱਪਰ ਠੀਕ ਹੈ ਇਹ ਸੁਹਾਗੇ ਦੀ ਦੌੜ ਵੀ ਕਿਲਾ ਰਹਿ ਪਰ ਬਹੁਤ ਹੁੰਦੀ ਰਹੀ ਹੈ ਜੀ ਠੀਕ ਹੈ ਬਹੁਤ ਵਧੀਆ ਕਿਲਾ ਰਹਿ ਪਰ ਵੀ ਕਰਵਾਈ ਉਹਨਾਂ ਨੇ ਜਿਵੇਂ ਕਿ ਤੁਸੀਂ ਟਾਈਮ ਕੀਪਰਿੰਗ ਕਰਦੇ ਸੀਗੇ ਅਤੇ ਤੁਹਾਡੇ ਨਾਲ ਝੰਡੀ ਵਾਲੇ ਦਾ ਵੀ ਆਪਾਂ ਜਿਵੇਂ ਕਹੀਏ ਬਹੁਤ ਸਹਿਯੋਗ ਰਿਹਾ ਸੋ ਹੁਣ ਤੱਕ ਤੁਹਾਡੇ ਨਾਲ ਕਿੰਨੇ ਕੁ ਸਾਥੀ ਤੁਹਾਡੇ ਨਾਲ ਝੰਡੀ ਦੀ ਸੇਵਾ ਕਰਦੇ ਸਾਥੀ ਤਾਂ ਮੇਰੇ ਨਾਲ ਦੇਖ ਲਓ ਜੀ ਪਹਿਲਾਂ ਬਾਬਾ ਦਾ ਸਾਡੇ ਪਿੰਡ ਦਾ ਮੁੰਡਾ ਪਹਿਲਾਂ ਸੱਚੇ ਝੰਡੀ ਵਾਲਾ ਹੀ ਤਾਂ ਹੁੰਦਾ ਜੀ ਠੀਕ ਹੈ ਜੀ ਮੈਨੂੰ ਇਕੱਲੇ ਨੂੰ ਸਾਦੇ ਤੇ
ਫਿਰ ਮੈਂ ਆਪੇ ਕਿਹਾ ਮਾਂ ਵੀ ਮਿੱਤਰੋ ਤੁਹਾਡੇ ਨਾਲ ਇਨਸਾਫ ਵਾਲੇ ਵੀ ਨਹੀਂ ਹੁੰਦਾ, ਕਸਰ ਵਾਲੇ ਵੀ ਖੇਡ 'ਚ। ਉਹ ਕਹਿੰਦੇ ਕਾਹਤੇ ਜੀ, ਹੁਣ ਕਾਹਦੇ ਤੁਸੀਂ ਜੇ ਟਾਈਮ ਤਾਂ ਤੁਸੀਂ ਲਾਉਂਦੇ। ਮੈਂ ਕਿਹਾ ਵੀ ਝੰਡੀ ਨਹੀਂ ਸਹੀ ਹੈਗੀ, ਠੀਕ ਹੈ ਜੀ, ਚੰਡੀ ਵਾਲਾ ਬੰਦਾ ਕਤਾਈ ਕਰਦਾ ਹੈ, ਅਣਜਾਣ ਬੰਦਾ ਅਣਜਾਣ ਹੀ ਹੁੰਦਾ, ਉਹਨੂੰ ਚੰਡੀ ਦਾ ਕਿਆ ਪਤਾ। ਇਹ ਕਹਿੰਦੇ ਕਿਆ ਕਰੂੰਗੇ, ਮੈਂ ਚੰਡੀ ਵਾਲਾ ਫਿਰ ਬੰਦਾ ਕੋਈ ਮੈਂ ਆਪ ਤਿਆਰ ਕਰਾਂ। ਕਹਿੰਦੇ ਕਰੋ, ਫਿਰ ਉਹ ਮੁੰਡਾ ਤਿਆਰ ਕਰਿਆ। ਮੈਂ ਕਿਹਾ ਵੀ ਐਂ ਵੀ ਸਾਈਕਲ ਲੰਘਾਉਣਾ, ਠੀਕ ਹੈ ਜੀ, ਬੰਦੇ ਨੇ ਚਲਾ ਕੇ ਲਿਆਉਣਾ, ਜਾਂ ਪਹੀਆ ਲੱਗ ਗਿਆ ਤਾਂ ਜਦੋਂ ਝੰਡੀ ਗੇਰਨੀ, ਠੀਕ ਹੈ ਜੀ। ਮੈਂ ਫਿਰ ਅਸੀਂ ਚਨਾਰਥਲ ਗਏ ਦੋਵੇਂ ਜਣੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਝੰਡੀ ਚਨਾਰਥਲ ਗੇਰੀ, ਫਿਰ ਦੋਵਾਂ ਨੇ ਜਾ ਕੇ ਉਹਦੇ ਨਾਲ, ਠੀਕ ਹੈ ਜੀ। ਫਿਰ ਚਨਾਰਥੇ ਦੇ ਬਾਅਦ ਇੱਥੇ ਦੁੰਬਣੇ ਖੇਡ ਆ ਗਈ, ਅਸੀਂ ਉੱਥੇ ਗੇਰੀ ਜਾ ਕੇ, ਠੀਕ ਹੈ ਜੀ। ਮੈਂ ਫਿਰ ਜਣੀ ਪੱਕਾ ਝੰਡੀ ਵਾਲਾ ਆ ਗਿਆ ਜੀ, ਠੀਕ ਹੈ। ਉਹ ਮੁੰਡਾ ਫਿਰ ਗੁਜਰ ਗਿਆ, ਠੀਕ ਹੈ ਜੀ। ਫਿਰ ਜੀਤ ਸਿੰਘ ਖੇੜਾ, ਠੀਕ ਹੈ ਜੀ, ਉਹਨੇ ਪਿੰਡ ਬਹੁਤ ਰਹਿੰਦੇ ਅਤੇ ਹੁਣ ਤਾਂ ਇੱਧਰ ਰਹਿੰਦੇ ਖੇੜੇ, ਠੀਕ ਹੈ ਜੀ। ਅਤੇ ਉਹਨਾਂ ਨੇ ਟੂਰਨਾਮੈਂਟ ਕਰਾਇਆ, ਕਹਿੰਦੇ ਝੰਡੀ, ਮੈਂ ਕਿਹਾ ਮੁੰਡਾ ਤਾਂ ਗੁਜ਼ਰ ਗਿਆ, ਠੀਕ ਹੈ। ਉਹ ਕਹਿੰਦਾ ਮੈਂ ਹੀ ਗੇੜ ਦੂੰ, ਮੈਂ ਚੱਲ ਤੂੰ ਗੇੜ ਦੀ। ਉਹ ਗੇੜਨ ਲੱਗਾ, 10-12 ਸਾਲ ਉਹਨੇ ਸੇਵਾ ਕਰੀ, ਠੀਕ ਹੈ। ਉਹ ਕਹਿੰਦਾ ਮੈਂ ਸਿਆਣਾ ਹੋ ਗਿਆ, ਮੈਂ ਛੱਡ ਦੇਣੀ ਆ ਹੁਣ, ਵੀ ਤੁਸੀਂ ਮਾਟ ਜੀ ਕੋਈ ਹੀਲਾ ਕਰੋ। ਫਿਰ ਜੀਤ ਇਹ ਡੱਬੇ 'ਚ ਜੜਾਇਆ ਕਰਦਾ ਤਾ ਬੜਦਾਨ ਕੋਟੀਆ, ਠੀਕ ਹੈ ਜੀ। ਡੱਬੇ 'ਚ ਲੈਨ ਲਵਾਉਣੀ, ਜੜਾਉਣੇ ਬੋਲਦੇ ਨੇ, ਠੀਕ, ਬਹੁਤ ਸਾਰੇ ਸਤਲੇ ਕਰਦੇ ਤੇ। ਮੈਂ ਕਿਹਾ ਜੀ ਤਾਂ ਝੰਡੀ ਵਾਲੇ ਦਾ, ਫਿਰ ਮੇਜਰ ਨੂੰ ਕਿਹਾ ਸਾ ਲਾਪਰੀਏ ਨੂੰ, ਠੀਕ, ਇਹ ਗੇੜਦਾ ਰਿਹਾ। ਇਹਨੇ ਤੀਜੇ ਕੁ ਦਿਨ ਕੰਮ ਹੋ ਜਾਣਾ, ਮਹਾਂ ਮੇਜਰ ਆਏ ਨਹੀਂ, ਕੰਮ ਤਾਂ ਛੱਡਣਾ ਪੈਣਾ, ਇਹ ਨੌਕਰੀ ਕਰਦੇ ਤਾਂ ਰੋਜ਼ ਆਉਂਦੇ ਮੁੜ ਕੇ। ਇਹ ਜੀਤ ਲਿਆਂਦਾ ਕੋਟੀਆ, ਠੀਕ, ਇਹਨੇ ਬਹੁਤ ਚਿਰਤੇ ਸਾਥ, ਪੰਮੀ ਸਮਾਨਪੁਰ, ਭਿੰਦਰ ਨਖਨੌਰ, 76 ਬਡਾਲੀ, ਇਹਨਾਂ ਸਭ ਨੇ ਗੇੜੀ ਝੰਡੀ ਮੇਰੇ ਨਾਲ ਬਹੁਤ ਜਾਣੀ ਕਿ ਵਧੀਆ ਸੰਬੰਧ ਰਹੇ ਜੀ ਸਾਰੇ। ਹਾਂ ਜਾਣੀ ਸਾਰਿਆਂ ਨਾਲ ਵਧੀਆ ਜੀ, ਹੁਣ ਵੀ ਵਧੀਆ ਭਾਈਆਂ ਚਾਰ ਬੰਦ, ਅਸੀਂ ਕਿਹਾ ਹੀ ਨਹੀਂ ਕਦੇ ਕੁਛ। ਜਿਵੇਂ ਕਿ ਜੀ ਹੁਣ ਤੁਸੀਂ ਕਦੇ ਦੁਆਬੇ ਵੱਲ ਵੀ ਖੇਡਾਂ ਲਾਉਂਦੇ ਸੀਗੇ ਲਗਾਤਾਰ, ਜਿਵੇਂ ਤੁਸੀਂ ਦੱਸਿਆ ਵੀ ਖੇਡਾਂ ਹੁੰਦੀਆਂ, ਕਦੇ ਦੁਆਬੇ ਵਿੱਚ ਹੋ ਗਏ, ਕਦੇ ਲੁਧਿਆਣੇ ਏਰੀਆ ਵੱਲ ਵੀ ਹੋ ਗਈਆਂ, ਉਦੋਂ ਰੁਝਾਨ ਸੀ ਮਾਸਟਰ ਜੀ ਇਕੱਲੇ ਸੀਗੇ, ਬੜਾ ਵਧੀਆ ਲੱਗਦਾ ਸੀ। ਚਲੋ ਤੁਹਾਡੀ ਬੋਲਚਾਲ ਵੀ ਹੋ ਗਈ ਜਾਂ ਉੱਦਾਂ ਦੇ ਮਿਲਾਪ ਹੋ ਗਿਆ, ਜਾਂ ਉਸ ਦੌਰ ਦੇ ਵਿੱਚ ਤੁਸੀਂ ਇਕੱਲੇ ਸੀਗੇ, ਬੜਾ ਵਧੀਆ ਚੱਲਿਆ ਉਦੋਂ, ਅਤੇ ਕਦੇ ਇੱਦਾਂ ਹੋਇਆ ਤੁਹਾਡੇ ਨਾਲ ਵੀ ਹਾਂ ਉਹ ਖੇਡ 'ਤੇ ਤੁਹਾਨੂੰ ਸੱਦਿਆ ਹੋਵੇ, ਜਾਂ ਤੁਹਾਨੂੰ ਕਹਿਣ ਵੀ ਯਾਰ ਵੀ ਇੱਥੇ ਤੁਹਾਡੀ ਇੰਨੀ ਫੀਸ ਆ, ਜਾਂ ਕਿੱਦਾਂ, ਕਦੇ ਉਹਦੇ ਮਾਮਲੇ ਦੇ ਵਿੱਚ ਜ਼ਰੂਰ ਦੱਸੋ ਜੀ। ਫੀਸ ਬਾਰੇ ਤਾਂ ਦੇਖੋ, ਫੀਸ ਬਾਰੇ ਤਾਂ ਨਹੀਂ ਕਦੇ ਵੀ ਕਿਸੇ ਨੇ ਗੱਲ ਕਰੀ, ਮੈਂ ਕਿਹਾ ਕਿਉਂ ਫੀਸ ਹੈ ਹੋਈ ਨਹੀਂ, ਪਹਿਲੀ ਗੱਲ ਤਾਂ ਪਹਿਲਾਂ ਫੀਸ ਹੀ ਨਹੀਂ ਸੀ, ਠੀਕ ਹੈ ਜੀ। ਫਿਰ ਜਦੋਂ ਜਾਂ ਫੀਸ ਦੇਣ ਲੱਗ ਗਏ, ਕਿਸੇ ਦਾ ਲਿਫਾਫਾ ਹੀ ਨਹੀਂ ਦੇਖਿਆ, ਠੀਕ ਹੈ, ਅਜੇ ਤਾਂ ਪਿਛਲੋ ਉਤਾਰ ਬੈਠਾ। ਮੈਂ ਕਿਹਾ ਮੱਲਾ ਸੜ ਗੱਲਾਂ ਦੋ ਹੈ, ਚੇਲਾ ਤਾਂ ਬਣ ਗਿਆ, ਇੱਕ ਤਾਂ ਲਿਫਾਫਾ ਨਹੀਂ ਦੇਖਣਾ, ਇੱਕ ਜਾਂ ਸਕੇ ਬਾਪ ਦੇ ਭੱਜਦੇ ਹਾਂ ਘੜੀ 'ਚ ਨਹੀਂ, ਫਿਰ ਹੋਣੀ ਚਾਹੀਦੀ, ਠੀਕ ਹੈ ਜੀ। ਚਾਹੇ ਆਪਣੇ ਵੀ ਭਾਦਿਆਂ, ਚਾਹੇ ਪਰਾਏ ਦੇ ਭਾਦਿਆਂ, ਸਭ ਆਪਣੇ ਹੈ, ਠੀਕ ਹੈ। ਜਾਂ ਇਨਸਾਫ ਨੂੰ ਖੜ ਕੇ ਉੱਥੇ ਜੱਜ ਬਣ ਕੇ ਖੜਨਾ, ਇੱਕ ਪਰਮਾਤਮਾ ਦਾ ਰੂਪ ਹੁੰਦਾ ਬੰਦਾ ਜਿੱਥੇ ਉੱਥੇ ਖੜਾ, ਠੀਕ ਹੈ ਜੀ। ਛੋਟੀ ਜਿਹੀ ਗੱਲ ਨਹੀਂ ਹੁੰਦੀ, ਇਹ ਲੇਖੇ ਜੋ ਕਿਵੇਂ ਹੋਣੇ ਗਊ ਦੇ ਜਾਏ, ਮੈਂ ਕਿਹਾ ਸਹੀ ਗੱਲ ਹੈ, ਇਹਨੂੰ ਮੈਂ ਦੋ ਹੀ ਗੱਲਾਂ ਉਹਦੇ ਕਹੀਆਂ ਤੀਆਂ, ਠੀਕ ਹੈ ਜੀ। ਇਹ ਜਿਹੜੀ ਲੈਣ ਦੇਣ ਦੀ ਗੱਲ ਹੈ, ਭਮੱਦੀ ਖੇਡਤੀ, ਠੀਕ ਹੈ ਜੀ, ਉੱਥੇ ਗੱਲ ਚੱਲ ਗਈ ਪਿੰਡ 'ਚ ਵੀ ਮਾਸਟਰ ਯਾਰ ਕਹਿੰਦੇ ਲਿਫਾਫਾ ਹੀ ਦੇਖਦਾ, ਠੀਕ ਹੈ। ਉਹ ਕਹਿੰਦੇ ਅਸੀਂ ਦੇਖ ਲੈਂਦੇ ਹੁਣੇ ਮਾਸਟਰ ਨੂੰ ਦੇਖ ਲੈਂਦੇ ਖੇਡ, ਪਰ ਦੋ ਦਿਨ ਭਜਾਏ, ਠੀਕ ਹੈ, ਉਹਨਾਂ ਨੇ ਲਿਫਾਫਾ ਦਿੱਤਾ, ਆਪਾਂ ਆਪਣੇ ਘਰ ਨੂੰ ਆ ਗਏ, ਠੀਕ ਹੈ ਜੀ। 7-8 ਦਿਨ ਬਾਅਦ ਅਸੀਂ ਕਿਹੜੇ ਲਿਫਾਫਾ ਖੋਲਦੇ ਤਾਂ ਨੌਕਰੀ ਮਿਲਦੀ ਤੀ, ਉਹੀ ਲਿਆ ਕੇ ਇੱਥੇ ਇੱਕ ਟਰੰਕ ਜਾ ਤਾਂ ਉਹਦੇ 'ਚ ਗੇੜ ਦੇਣਾ, 7 ਸਾਲ ਬਾਅਦ ਖੋਲਣੇ, ਠੀਕ ਹੈ ਜੀ, ਲਿਫਾਫੇ ਵੀ ਸਾਲ ਬਾਅਦ ਖੋਲਣੇ, ਠੀਕ ਹੈ ਜੀ। ਉਹ ਉੱਥੇ ਆ ਗਏ ਗੁੱਡੂ ਨਾ ਹੀ ਇੱਥੇ ਖੇਡਤੀ ਕੁੱਬਾ ਹੀੜੀ, ਠੀਕ ਹੈ ਜੀ। ਉਹ ਕਹਿੰਦੇ ਮਾਸਟਰ ਜੀ ਤੁਹਾਨੂੰ ਮਿਲਣਾ, ਮੈਂ ਦੱਸੋ, ਕਹਿੰਦੇ ਤੁਸੀਂ ਲਿਫਾਫਾ ਦੇਖਿਆ, ਮੈਂ ਕਿਹਾ ਨਹੀਂ, ਮੈਂ ਤਾਂ ਖੁੱਲ੍ਹੇ ਨਹੀਂ ਕਦੇ ਲਿਫਾਫੇ ਨਹੀਂ ਖੋਲ੍ਹਿਆ, ਕਿਆ ਗੱਲ। ਉਹ ਕਹਿੰਦੇ ਖਾਲੀ ਦਿੱਤਾ, ਮੈਂ ਕਿਹਾ ਨਹੀਂ ਖਾਲੀ ਨਹੀਂ ਦਿੱਤਾ, ਹੁਣ ਖਾਲੀ ਨਾ ਕਹੋ ਤੁਸੀਂ, ਠੀਕ ਹੈ, ਤੁਸੀਂ ਮਾਣ ਦਿੱਤਾ ਲਿਫਾਫਾ ਦਿੱਤਾ, ਖਾਲੀ ਕਾਹਤੇ ਗਏ ਨੇ, ਠੀਕ ਹੈ, ਤਾਂ ਮਾਣ ਕਰਿਆ ਮੇਰਾ, ਠੀਕ ਹੈ, ਕਿਤੇ ਪੈਸੇ ਨਾਲ ਮਾਣ ਹੁੰਦਾ ਹੁੰਦਾ, ਸਹੀ ਗੱਲ, ਮਾਣ ਤਾਂ ਤੁਸੀਂ ਮੇਰਾ ਲਿਫਾਫੇ ਨਾਲ ਹੀ ਕਰਤਾ, ਸਹੀ ਗੱਲ, ਵੀ ਮੈਂ ਪੈਸੇ ਨਹੀਂ ਲੈਣੇ, ਗੁੱਡ ਹੁਣ ਪੈਸੇ ਨਹੀਂ, ਇਹ ਤਾਂ ਮਾਣ ਹੋ ਲਿਆ, ਠੀਕ ਹੈ, ਮਾਣੇ ਹੁੰਦਾ, ਠੀਕ ਹੈ, ਇਹ ਅਸੀਂ ਪੈਸੇ ਨੂੰ ਭਜਾਉਂਦੇ ਮਾਂ ਕਿੰਨਾ ਕਿਤੇ, ਠੀਕ ਹੈ, ਇਹ ਨਹੀਂ ਗੁੱਡੂ ਪੈਸੇ ਨਹੀਂ ਦੇਣੇ, ਪਰ ਹਟੇਨ ਤੇ ਦੇ ਕੇ ਤੇ ਭਾਈ ਕਹਿੰਦੇ ਇਹਦੀ ਪੰਚਾਇਤ ਸਾਡੀ ਆਈ ਹੈ। ਜਿਵੇਂ ਕਿ ਜੀ ਤੁਸੀਂ ਪਹਿਲਾਂ ਗੱਲਾਂ ਬਾਤਾਂ ਵਿੱਚ ਆਪਾਂ ਜ਼ਿਕਰ ਕਰਦੇ ਸੀਗੇ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੋਮੈਂਟੋ ਮਿਲਿਆ ਸੀ, ਉਹਦੇ ਨਾਲ ਯਾਦ ਜੁੜੀ ਆ, ਉਹ ਵੀ ਜ਼ਰੂਰ ਸਾਂਝੀ ਕਰੋ। ਹਾਂ, ਮੈਂ ਦਿੰਦੇ ਹੀ ਦਿੰਦੇ ਮੋਮੈਂਟੋ ਕੁਛ ਵੀ ਜਦ ਦੇਣਾ ਨਾ, 3-3 ਗੱਲਾਂ ਹੀ ਭਜਾਏ, 30 ਦਿਨ ਕੁੱਤੇ ਵੀ ਭਜਾਏ ਕਈ ਦੇ, ਠੀਕ ਹੈ ਜੀ। ਆ ਛੋਟੇ ਸਮਾਨ ਵਾਲਿਆਂ ਨੇ ਦਿੱਤੀ ਮੈਨੂੰ ਇੰਨੀ ਟਰੋਫੀ ਜੀ, ਉਹਨੇ ਕਹਿੰਦੇ ਜੇ ਪਹਿਲਾਂ ਗਲਤੀ ਕਰੀ ਦੇਖ ਦਿੰਦੇ, ਠੀਕ ਹੈ, ਪਲੇਟ ਜੀ ਜਿਹੜੀ ਚੌੜ ਜੀ ਪਾਉਂਦੇ ਹੁੰਦੇ ਛੋਟੀ ਜੀ, ਠੀਕ ਹੈ ਜੀ, ਮੈਨੂੰ ਇੰਨਾ ਚਾਉ ਮੋਮੀ ਜੇ ਕਾਗਜ਼ ਜੀ ਲਪੇਟ ਕੇ ਉੱਪਰ ਚਾਕਾ ਜਾਂ ਦੇਖਿਆ ਹੋਇਆ, ਮੈਂ ਘਰਾਂ ਲਿਆ ਕੇ ਜਾਂ ਦਿੱਤੀ, ਪਿੰਡ 'ਚ ਰਹਿ ਕਰਦੇ ਅਤੇ ਸਾਰਾ ਪਰਿਵਾਰ ਬੜਾ ਖੁਸ਼ ਹੋਇਆ ਸਾਡੇ ਵਾਤਾਵਰਨ ਹੀ ਵੀ, ਠੀਕ ਵੀ ਹੈ, ਬੜੀ ਵਧੀਆ ਤੱਤੀ ਦੇ ਦਾਨ ਐਂ, ਉਹਦੇ ਨਾਲ ਹੀ ਦੇਖੋ ਕਿੱਡਾ ਚਾਅ ਹੋਇਆ, ਹੁਣ ਕਿੱਥੇ ਮੋਟਰਸਾਈਕਲ ਨੇ ਕਿਹੜੇ ਕਿਹੜੇ ਕਿਹੜੇ। ਜਿਵੇਂ ਕਿ ਉਦੋਂ ਥੋੜ੍ਹੇ ਜਿਹੇ ਨਾਮ ਜਦੋਂ ਆਪਾਂ ਪਹਿਲਾਂ ਦੇ ਵਿੱਚ ਬਜ਼ੁਰਗ ਭਜਾਉਂਦੇ ਸੀਗੇ, ਉਦੋਂ ਖੇਡਾਂ ਦੇ ਨਾਮ ਅਤੇ ਹੁਣ ਦੇ ਇਨਾਮਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸੋ। ਬਹੁਤ ਬੜਾ ਫਰਕ ਹੈ ਜੀ, ਖੇਡ ਵਿੱਚ ਵੀ ਫਰਕ ਹੈ, ਸਭ ਕਾਸੇ 'ਚ ਫਰਕ ਹੈ, ਠੀਕ ਹੈ।
ਉਹ ਕਿਤੇ ਤੁਹਾਤੇ ਕੋਈ ਮੰਗਦਾ ਕਿ ਜਿੰਨਾ ਤੁਹਾਤੇ ਸਾਡਾ ਤੁਸੀਂ ਦੇ ਦਿਓ, ਕਿਸੇ ਦੇ ਨਾਲ ਨਾ ਜਾਓ, ਜੇ ਕਿਸੇ ਨੇ ਬੜੀ ਖੇਡ ਕਰਤੀ ਉਹਦੇ ਸ਼ੁਕਰ ਗੁਜ਼ਾਰ ਹੋ। ਠੀਕ ਹੈ ਜੀ, ਉਹਨੇ ਕਿਸੇ ਨੇ ਦਿੱਤੇ ਆ ਕੁਰਬਾਨੀ, ਕਿੱਥੇ ਕੀਮਤ ਕਿੱਥੇ ਵਜਾਤੀ ਬੋਲਦਾਂ ਦੀ। ਹਾਂਜੀ ਹਾਂਜੀ, ਬੋਲਦਾਂ ਦੇ ਬੀਜ ਦਾ ਕੀਮਤ ਤਾਂ ਹੀ ਵਧੀ। ਹਾਂਜੀ, ਜਿਵੇਂ ਕਿ ਆਪਾਂ ਕੀਮਤ ਦੀ ਗੱਲ ਕਰੀਏ ਜੀ, ਉਦੋਂ ਬੋਲਦ ਆਪਾਂ ਅਧਾਰੇ 'ਤੇ ਵੀ ਲੈ ਆਉਂਦੇ ਸੀਗੇ, ਜਿਵੇਂ ਸੁਣਿਆ ਸੀਗਾ ਜੀ, ਉੱਦਾਂ ਪੈਸੇ ਆਪਾਂ ਕਿਸੇ ਤੋਂ ਯਾਰੀ ਦੋਸਤੀ 'ਚ ਵੀ ਲੈ ਲੈਂਦੇ ਸੀ। ਕਈ ਵਾਰੀ ਮੈਂ ਸੁਣਿਆ ਬਜ਼ੁਰਗਾਂ ਤੋਂ, ਆਪਣੇ ਘਰੇ ਵੀ ਸੁਣਿਆ ਵੀ ਆਪਾਂ ਮੰਗਵੇਂ ਬਲਦਾਂ ਤੋਂ ਆਪਾਂ ਖੇਤੀ ਵੀ ਕਰ ਲੈਂਦੇ ਸੀਗੇ ਲੈ ਕੇ, ਅਤੇ ਉਦੋਂ ਬਲਦ ਆਪਾਂ ਜਿੰਨੇ ਕੁ ਪੈਸੇ ਦੇ ਲੈਂਦੇ ਸੀਗੇ, ਅਤੇ ਉਹਦੀ ਅਤੇ ਹੁਣ ਦੀ ਕੀਮਤ ਦੇ ਵਿੱਚ ਇਹਦੇ ਬਾਰੇ ਜ਼ਰੂਰ। ਜਿਹੜੀ ਪਹਿਲਾਂ ਤਾਂ ਤੁਸੀਂ ਮੰਗਵੇਂ ਦੀ ਗੱਲ ਕਰਦੇ, ਜਿਹੜੀ ਸਮਾਣੇ ਵਾਲੇ ਬੋਲਦੇ ਦੀ ਗੱਲ ਕਰਦੇ ਆ, ਉੱਪਰ ਬਹੁਤ ਲੰਗੜਾ ਹੋ ਗਿਆ ਤਾਂ ਚੱਪਾ ਇਹਨਾਂ ਦਾ। ਠੀਕ ਹੈ ਜੀ, ਇਹ ਮੁਖਤਿਆਰ ਸਿੰਘ ਅਤੇ ਡੋਡਰ ਪਰੀਏ, ਉਹਦੀ ਆੜੀ ਤੀ ਬਹੁਤ ਇਹ ਅਕਾਲੀ ਨਾਲ, ਸਮਾਣੇ ਨਾਲ, ਰਾਜੇ ਦੇ ਬਾਬੇ ਨਾਲ। ਠੀਕ ਹੈ ਜੀ, ਉਹਨੇ ਜਾ ਕੇ ਬਹੁਤ ਮੰਗਿਆ। ਠੀਕ ਹੈ ਜੀ, ਪੱਗ ਵੱਟ ਪਾਈ ਅਤੇ ਉਹ ਕਹਿੰਦਾ ਬਹੁਤ ਤਾਂ ਮੰਗ ਲਿਆ ਤੈਂ ਸਰਵਣ, ਪੱਗ ਪਟਾਈ ਹੋਈ ਆ ਬਹੁਤ, ਮੇਰਾ ਭਾਦਾ ਮੀਲ ਜਾਣਾ, ਮੀਲ ਆਉਣਾ, ਸ਼ਰਤ ਆ 12 ਮੀਲ ਦੀ, ਬਹੁਤ ਕਿਵੇਂ ਭੱਜੂ। ਠੀਕ ਹੈ, ਕਹਿੰਦਾ ਬਾਈ ਲੁਜਾਣਾ ਲੁਜਾਣਾ। ਠੀਕ ਹੈ, ਜਾਣੀ ਮੰਗਵੇਂ ਵਾਲੀ ਗੱਲ ਆ ਗਈ, ਚਲੋ ਦਿੱਤਾ। ਠੀਕ ਹੈ, ਅੱਗੇ ਬਹੁਤ ਭੱਜਿਆ, ਚਾਹੇ ਭੱਜਿਆ ਚਾਹੇ ਨਾ ਭੱਜਿਆ, 2 ਮੀਲ ਭੱਜਿਆ ਫਿਰ ਘੱਟ ਗਿਆ ਤਾਂ। ਠੀਕ ਹੈ ਜੀ, ਫਿਰ ਕੀਮਤ ਦੀ ਗੱਲ ਹੈ ਜੀ। ਠੀਕ ਹੈ, ਹੁਣ ਆਪਾਂ ਕਹਿੰਦੇ 12-18 ਲੱਖ ਦਾ ਬਹੁਤ ਵਿਕ ਗਿਆ, ਮੈਂ ਕਹਿੰਦਾ ਜ਼ਿਆਦਾ ਨਹੀਂ ਵਿਕ ਗਿਆ। ਠੀਕ ਹੈ ਜੀ, ਮੈਂ 30 ਜਮਾਤ 'ਚ ਪੜ੍ਹਦਾ ਤਾ ਜੀ, ਆਹ ਨਾਲੇ ਪਿੰਡ ਹੈ ਸਲੌਰਾ, ਬਾੜਾ ਸਲੌਰਾ। ਹਾਂਜੀ, ਸਰਦਾਰ ਮੋਹਰ ਸਿੰਘ ਦੀ ਜੋੜੀ ਤੀ ਜੀ। ਹਾਂਜੀ, ਖੱਬੀ ਖਾਨ ਕੋਹ ਦੀ ਜੋੜੀ ਤੀ, ਸੋਨੇ ਦੀਆਂ ਟੋਪੀਆਂ, ਇੱਕ ਬੰਦ ਸੋਨੇ ਦਾ ਕਿ ਚਾਂਦੀ ਦਾ, ਸਿੰਘਾਂ 'ਚ ਬੁੜਨਾ ਦੇ ਪਾਏ, ਦਗ ਦਗ ਸਰੀਰ ਕਰਦੇ ਜਾਂ ਇੱਥੇ ਰਾਤ ਗੱਡੀਆਂ ਨੂੰ ਆਉਣਾ, ਬਸ ਸਾਰਾ ਪਿੰਡ ਬੁੜਨਾ ਦੇ ਆਲੇ ਦੁਆਲੇ। ਠੀਕ ਹੈ ਜੀ, ਆਹ 52 ਦੀ ਪੱਥਰ ਮਾਜਰੇ ਦੀ ਲੈ ਕੇ 5-7 ਬੰਦਿਆਂ ਨੂੰ ਚਲੇ ਗਏ ਮੋਹਰ ਸਿੰਘ ਦੇ ਘਰੇ, ਕਹਿੰਦੀ ਮੋਹਰ ਸਿੰਘ ਪਤਾ ਲੱਗਿਆ ਤੂੰ ਬੁੜ ਵੇਚਦਾ, ਵੇਚਦਾ ਜਿਹਨੇ ਲੈਣੇ, ਕਹਿੰਦੀ ਮੈਂ ਜਾ, ਕਹਿੰਦਾ ਆਪਣੇ ਘਰ ਨੂੰ ਉੱਤੇ 3 ਮੇਰੇ ਬੋਲਦੇ ਹੋਣੇ। ਠੀਕ ਹੈ ਜੀ, ਉਹਨੇ ਗੁੱਸਾ ਕਰਿਆ, ਬੀਬੀ ਨੇ ਗੱਲ ਕਹੀ ਤਾਂ ਗੱਲ ਵੀ ਠੀਕ ਹੈ, ਅਗਲਾ ਗੁੱਸਾ ਤਾਂ ਕਰਦੇ ਹੀ ਹੈ। ਅਗਲੇ ਦਿਨ 15 ਬੰਦੇ ਲੈ ਗਈ। ਠੀਕ ਹੈ, ਸਾਡਾ ਉਹ ਮੈਂ ਭਾਈ ਜਿਹੜਾ ਦਾਦਾ ਉਹ ਵੀ ਗਿਆ। ਹਾਂਜੀ, ਜਾ ਕੇ ਤਬੇਲੇ 'ਚ ਬੈਠ ਗਏ। ਹਾਂਜੀ, ਮੋਹਰ ਸਿੰਘ ਨੂੰ ਬੁਲਾ ਲਿਆ, ਚਾਹ ਪਾਣੀ ਪੀਤਾ, ਕਹਿੰਦੀ ਕਰ ਮੋਹਰ ਸਿੰਘ ਗੱਲ। ਠੀਕ ਹੈ ਜੀ, ਮੁੜ ਕਹਿੰਦਾ ਕਿਹਨੇ ਲੈਣੇ, ਮੈਂ ਕਹਿੰਦਾ ਲੈਣੇ, ਕਹਿੰਦੇ ਹਾਂ ਤਾਂ 10 ਕਿੱਲੇ ਲੈਣਾ, ਜਿਹੜੇ GT ਰੋਡ ਭਰੇ ਜੀ ਆਪਾਂ ਸੋਲਕੀਆਂ ਕਹਿੰਦੀ। ਠੀਕ ਹੈ ਜੀ, ਪਾਰ ਲੰਘ ਜੀ ਨਾ। ਠੀਕ ਹੈ, ਅੱਜ ਨਹੀਂ ਬਰੇਣੇ ਸੜਕ ਜਾਂਦੀ। ਹਾਂਜੀ ਹਾਂਜੀ, 10 ਕਿੱਲੇ ਵਿੱਚ ਖੂਹ ਲੱਗਿਆ ਹੋਇਆ ਲੈਣਾ, ਤੈਨੂੰ ਮਨਜ਼ੂਰ ਹੈ? ਉਸ ਟਾਈਮ ਦੇ ਵਿੱਚ ਬਲਦਾਂ ਦਾ ਮੁੱਲ 10 ਕਿੱਲੇ ਪਤਾ ਸੀਗਾ, ਖੂਹ ਲੱਗਿਆ ਹੋਇਆ। ਠੀਕ ਹੈ ਜੀ, ਖੜੀ ਹੋ ਗਈ ਪੰਚਾਇਤ ਦੇ ਵਿੱਚ, ਕਹਿੰਦੀ ਮੈਨੂੰ ਮਨਜ਼ੂਰ ਹੈ, ਕਾਗਜ਼ ਅੱਜੇ ਬਣਾਊਂਗੀ, ਕਾਈਨ ਔਰ ਕਾਗਜ਼ ਲਿਖਿਆ ਕਰਦੇ ਸੀ, ਕਹਿੰਦੇ ਜਦ ਉਹਨਾਂ ਵੱਡੇ ਟੈਮਾਂ ਦੇ ਵਿੱਚ ਜਾ ਕੇ ਕਾਗਜ਼ ਲਿਖਿਆ, ਅਗਲੇ ਦਿਨ ਰਜਿਸਟਰੀ ਕਰਾਈ, ਸ਼ਾਮ ਨੂੰ ਆਪਣੇ ਘਰਾਂ ਬੋਲ ਲਈ ਗਈ। ਫਿਰ ਉਹਨੇ ਇਸ਼ਤਿਹਾਰ ਵੀ ਕਢਾਏ 12 ਮੀਲ ਦੇ, ਬੀਬੀ ਉਹ ਵੀ ਨਹੀਂ ਹਟੀ। ਠੀਕ ਹੈ ਜੀ, ਵੀ 12 ਮੀਲ 6 ਮੀਲ ਜਾਣਾ, 6 ਮੀਲ ਆਉਣਾ। ਠੀਕ ਹੈ ਜੀ, 2-2 ਕਿੱਲਿਆਂ ਦੀ ਸ਼ਰਤ, ਜਿਹੜਾ ਹਾਰ ਗਿਆ ਗੱਡੀ ਪਰ 'ਤੇ ਗਡਵਾਨ ਉਤਰਨ ਦੇਣਾ, ਜਿੱਤਣ ਵਾਲੇ ਨੂੰ ਬੋਰਡ ਵੀ ਦੇਣੇ ਹੈ, ਗੱਡੀ ਵੀ ਦੇਣੀ ਹੈ, ਪ੍ਰੈਣੀ ਵੀ ਦੇਣੀ ਹੈ, 2 ਕਿੱਲੇ ਦੇਣੇ ਹੈ। ਠੀਕ ਹੈ, ਸ਼ਰਤ ਨਹੀਂ ਦਿਲਾਈ ਕਿਸੇ ਨੇ ਸ਼ੇਰ ਦੀ ਬੱਚੀ ਨਾਲ। ਠੀਕ ਹੈ ਭਾਈ, ਫਿਰ ਉਹ ਹੁਣ 17-18 ਲੱਖ 10 ਕਿੱਲੇ ਲਾ ਲਓ, ਕਿੰਨੇ ਦੇ ਹੁਣ? ਸਹੀ ਗੱਲ ਹੈ, ਫਿਰ ਜਦ ਭਾਈ ਜੇ ਹੁਣ ਜੇ 18 ਦਾ ਵਿਕਦਾ ਹੈ ਤਾਂ ਹੁਣ ਕਰੋੜਾਂ ਵੀ ਤਾਂ ਹਲੇ ਕਿੱਲੇ ਫਿਰਦੇ ਘੁੰਮਦੇ। ਸਹੀ ਗੱਲ ਹੈ ਜੀ, ਜਿਹੜਾ ਸ਼ੌਂਕ ਹੈ ਜੀ, ਅਸਲ ਤਾਂ ਗੱਲ ਇਹ ਵੀ ਸ਼ੌਂਕ ਦਾ ਮੁੱਲ ਕੋਈ ਨਹੀਂ। ਠੀਕ ਗੱਲ ਕਹੀ, ਜਿਹਨੂੰ ਸ਼ੌਂਕ ਉਹਨੂੰ ਮੁੱਲ ਕੋਈ ਨਹੀਂ, ਕਿਸੇ ਵੀ ਕੰਮ ਦਾ ਸ਼ੌਂਕ ਹੈ, ਕੰਮ ਉਹੀ ਬੰਦਾ ਕਰ ਸਕਦਾ ਜੇ ਸ਼ੌਂਕ ਹੈ, ਚਾਹੇ ਟਾਈਮ ਕੀਪਰ ਹੈ, ਚਾਹੇ ਝੰਡੀ ਵਾਲਾ, ਚਾਹੇ ਗਡਵਾਨੀ ਕਰਦਾ, ਚਾਹੇ ਬੋਲ ਭਜਾਉਂਦਾ, ਜੇ ਉਹਨੂੰ ਸ਼ੌਂਕ ਹੈ ਤਾਂ ਹੀ ਕਰੂ। ਠੀਕ, ਜੇ ਸ਼ੌਂਕ ਇਹ ਨਹੀਂ ਭਜਾ ਕੇ ਲਾ ਕੇ ਘਰਾਂ ਬੰਦ ਤੇ ਪੁੱਛਣੇ ਹੈ ਨਹੀਂ, ਕੋਈ ਸ਼ੌਂਕ ਨਹੀਂ ਉਹਨੂੰ। ਠੀਕ, ਜਿਵੇਂ ਕਿ ਜੀ ਮਾਸਟਰ ਜੀ, ਤੁਸੀਂ ਵੱਖੋ ਵੱਖ ਖੇਡਾਂ ਦੇ ਵਿੱਚ ਗਏ ਹੋ, ਅਤੇ ਉਹਦੇ ਨਾਲ ਤੁਹਾਡਾ ਸਫ਼ਰ ਹੁਣ ਤਾਂ ਚਲੋ ਆਪਣੇ ਘਰ ਸਾਧਨ ਵੀ ਆ ਗਏ, ਸੋ ਉਹਨਾਂ ਟਾਈਮਾਂ ਦੇ ਵਿੱਚ ਤੁਸੀਂ ਕਿਸੇ ਖੇਡ 'ਤੇ ਗਏ ਹੋ, ਉਹਦੇ ਬਾਰੇ ਜ਼ਰੂਰ ਸਾਡੇ ਨਾਲ ਸਾਂਝੀ ਕਰੋ, ਤੁਹਾਡੇ ਨਾਲ ਕੋਈ ਇਹੋ ਜਿਹੀ ਕੋਈ ਘਟਨਾ ਵਾਪਰੀ ਹੋਵੇ, ਤੁਸੀਂ ਆਪਣੇ ਆਪ 'ਚ ਵੀ ਜ਼ਰੂਰ ਦੱਸੋ। ਮੈਂ ਤੁਹਾਨੂੰ ਦੱਸੀ ਤੇ ਨਾ ਗੱਲ ਵੀ ਝੰਡੀ ਵਾਲਾ ਨਹੀਂ ਤਾਂ ਹੁੰਦਾ। ਹਾਂਜੀ, ਕਟਾਰੀ ਗਏ ਮੁੰਡਾ ਗੁਰਦੀਪ ਤਾ, ਰੂਪ ਤਾ, ਹਾਂਜੀ, 4 ਕੁ ਮੁੰਡੇ ਜਾਣਦੇ ਤੇ ਜਿਹੜੇ ਬੁੜਦਾਂ ਕੋਲ ਆਉਂਦੇ ਤੇ, ਘੋਲਾ ਦਾ, ਕਾਂਤਾ ਦਾ, ਇਹ ਬੁੜਦਾਂ ਕਿ ਨਿਆਏ ਕਰਦੇ ਤੇ ਬਾਕੀ ਕੌਣ ਆਉਂਦਾ ਤਾ। ਠੀਕ ਹੈ ਜੀ, ਉਹ ਮੈਨੂੰ ਕਹਿੰਦੇ ਵੀ ਭਜਾਉਣਾ ਜੀ। ਠੀਕ ਹੈ ਜੀ, ਸਾਧਨ ਹੁੰਦਾ ਨਹੀਂ ਤਾਂ ਕੋਈ ਜਾਣ ਦਾ ਸਾਧਨ ਗਿਆ ਤਾ। ਮੈਂ ਬੱਸ ਚੜ੍ਹ ਕੇ ਗਿਆ ਚੰਡੀਗੜ੍ਹ, ਹਾਜ਼ਰੀ ਲਾਈ, ਬੱਸ ਚੜ੍ਹਿਆ ਜਾ ਕੇ ਗੁਰਦੁਆਰਾ ਸਾਹਿਬ ਕੋਲ ਉਤਰ ਗਿਆ, ਰਾੜਾ ਸਾਹਿਬ। ਠੀਕ ਹੈ ਜੀ, ਨਹਿਰ ਪਾਰ ਕਰੀ, ਛੋਟਾ ਜਿਹਾ ਪੁਲ ਹੈ, ਸਕੂਲ ਕੋਲ ਚਲੇ ਗਿਆ। ਹਾਂਜੀ ਹਾਂਜੀ, 2 ਮੋਟਰਸਾਈਕਲ ਤਾਂ ਮੇਰੇ ਮੂਹਰੇ ਲੰਘੇ, ਸਕੂਟਰੀ, ਇੱਕ ਸਕੂਟਰੀ, ਇੱਕ ਮੋਟਰਸਾਈਕਲ, ਇੱਕ ਮੇਰੇ ਗਾਏ ਦੇ ਨਿਕਲਿਆ। ਠੀਕ, ਜਿਹੜਾ ਗਾਏ ਦੇ ਨਿਕਲਿਆ ਉਹਨੂੰ ਹੱਥ ਦਿੱਤਾ, ਮਹਾਂ ਬਾਈ ਛੋਟੇ ਭਾਈ ਇੱਥੇ ਖੇਡਣਾ ਹੈ? ਕਹਿੰਦਾ ਹਾਂ। ਠੀਕ ਹੈ, ਮਾਂ ਕਿੱਥੇ ਹੈ? ਕਹਿੰਦਾ ਉੱਧਰ ਹੈ, ਮਹਾਂ ਮੈਨੂੰ ਲੈ ਜਾਊਂਗੇ? ਹਾਂਜੀ, ਕਹਿੰਦਾ ਬਹਿ ਜਾ। ਮੈਂ ਉਹਦੇ ਮਗਰ ਬਹਿ ਗਿਆ, ਉਹਨੇ ਮੇਰੇ ਮਤਲਬ ਉਹੀ ਲਿਫਾਫਾ ਜਕੜੀਆਂ ਦਾ। ਠੀਕ ਹੈ, ਮੈਂ ਮਗਰ ਬੈਠਾ ਉਹਦੇ ਜਾਂਦਾ, ਮਹਾਂ ਬਾਈ ਬੋਲ ਭੱਜਣ ਲੱਗ ਗਏ। ਕਾਹਨੂੰ ਲੱਗ ਗਏ ਭੱਜਣ? ਹਾਂਜੀ, ਹੋਰ ਕਿੱਥੇ ਭੱਜਣ ਲੱਗ ਗਏ, ਮਾਸਟਰ ਨੇ ਸਕੂਲ 'ਤੇ ਲੈ ਕੇ ਚੱਲੇ ਹਾਂ, ਚੱਲੀ ਵਾਲੇ ਸਾਲਾ ਮਾਸਟਰ ਨੇ ਕਿਸੇ ਨੇ ਆਉਣਾ, ਰਾਮ ਜਾਦੇ ਨੇ ਆਏ ਨਹੀਂ ਸਾਲਾ। ਠੀਕ ਹੈ ਜੀ, ਠੀਕ ਹੈ ਜੀ, ਬਲਕਿ ਉਹਨੂੰ ਪਤਾ ਨਹੀਂ ਸੀ ਵੀ ਇਹ ਮਾਸਟਰ, ਉਹ ਜਾਣਦੇ ਸੀ
ਜਾਂ ਮੈਂ ਉਤਰਿਆ ਜਾ ਕੇ ਜਿਹੜੇ ਜਾਣ ਦੇ ਤੇ ਭੱਜੇ ਪੈਰੀ ਹੱਥ ਲੌੜੇ ਨੂੰ ਮਾਟਨ ਜੀ ਆ ਕੇ ਉਹ ਨਹੀਂ ਲੱਜਾ ਡੂਰਾ ਵਿਚਾਰਾ ਦੋਏ ਦਿਨ ਨਹੀਂ ਮੁੜ ਕੇ ਦੇਖਿਆ। ਮੈਂ ਦੂਏ ਦਿਨ ਕਿਹਾ ਮੁੰਡਿਆਂ ਨੂੰ ਮੈਂ ਬੁਲਾ ਲਓ ਯਾਰ ਕੋਈ ਨੀ, ਉਹ ਵੀ ਵਿਚਾਰਾ ਦੁਖੀ ਹੋਇਆ ਤਾਂ ਹੀ ਉਹਨੇ ਕਿਹਾ ਇਹ ਮੈਨੂੰ ਨਹੀਂ ਮੈਨੂੰ ਕਹਿੰਦਾ ਕਹਿੰਦਾ ਤਾਂ ਉਹ ਕਾਹਨੂੰ ਕਹਿਣਾ ਤਾਂ ਉਹਨੇ ਮੈਨੂੰ ਵਿਚਾਰੇ ਨੇ। ਸੋ ਇੱਦਾਂ ਦੇ ਸਫ਼ਰ ਸੀ ਜ਼ਿੰਦਗੀ ਇਹ ਵੀ ਬਹੁਤ ਪਾਈ ਵਿਹੜੇ ਕਵਿਹੜੇ ਰਾਤਾਂ ਨੂੰ ਠੀਕ ਹੈ ਜੀ। ਹਾਂ ਲੇਟ ਪੈਸੇ ਮੈਂ ਬਹੁਤ ਘੱਟ ਹੋਇਆ, ਇਹ ਵੀ ਮੈਂ ਸੂਰ ਰੱਖਿਆ ਖੇਡ 'ਚ, ਮੈਂ ਇਹ ਨਹੀਂ ਵੀ ਬੰਦਾ ਮੈਨੂੰ ਉਡੀਕੂਗਾ, ਮੈਂ ਖੇਡੇ ਜਾ ਕੇ ਘਰ ਮੈਂ ਬਹੁਤ ਘੱਟ ਗਿਆ। ਠੀਕ ਹੈ ਜੀ, ਬਹੁਤ ਥੋੜ੍ਹੇ ਬੰਦੇ ਜ਼ਿਆਦਾ ਰਿਆਜੀ ਦੇ ਘਰਾਂ ਗਿਆ ਹੋਊਗਾ, ਮੈਂ ਖੇਡ ਪਰ ਜਾਣਾ, ਖੇਡ ਪਰ ਤਾਂ ਆਪਣੇ ਘਰ ਨੂੰ ਆ ਜਾਣਾ। ਤੁਹਾਨੂੰ ਪਤਾ ਜੀ ਅਗਲਾ ਕਹਿੰਦਾ ਜੀ ਬੌੜਾ ਹੀ ਭਜਾਉਣ ਚਲੇ ਗਏ। ਹਾਂਜੀ ਸਰਦਾਰ ਝੰਡਾ ਸਿੰਘ ਕੋਲ ਰਹੇ ਅਸੀਂ, ਮੈਨੂੰ ਬੌੜ ਭਾਦੇ ਤੇ। ਠੀਕ ਹੈ ਜੀ, ਪਹਿਲੇ ਦਿਨ ਬੱਚੇ ਭੱਜੇ, ਦੂਜੇ ਦਿਨ ਬੌੜ ਭੱਜਣੇ ਤੇ ਉਹਦੇ ਗੱਲਾਂ ਹੋਣ ਲੱਗ ਗਈਆਂ। ਠੀਕ ਹੈ ਜੀ, ਕਰਦੇ ਅਗਲਾ ਕਹਿੰਦਾ ਯਾਰ ਝੰਡੇ ਇਹਨਾਂ ਨੇ ਜਿੱਤਣਾ ਹੈ, ਟਾਈਮ ਬੜਾ ਤਾਂ ਮਾਟਰਨਾਂ ਦੇ ਝੰਡੇ ਵਾਲਾ ਵੀ ਮਾਟਰਨਾਂ ਦੇ ਪਿਆ ਰਾਤ ਦਾ। ਠੀਕ ਹੈ ਜੀ, ਇੱਕ ਸਿਆਣਾ ਜਿਹਾ ਬੰਦਾ ਟਰਾਲੀ 'ਚ ਖੂੰਡੀ ਲਈ ਬੈਠਾ, ਬੋਰਡ ਭੱਜਦੇ ਝੰਡੇ ਨਾਲ, ਤਾਂ ਪਿੰਡ ਨੰਬਰ ਹੀ ਨਹੀਂ ਬਣਿਆ ਦੇਖੋ, 20 ਨੰਬਰ 20 ਦੇ ਬਾਹਰ ਨਹੀਂ, ਰੋਜ਼ ਪਹਿਲਾਂ ਬਣਦਾ ਤਾ ਦੇਖੋ, ਜਿਵੇਂ ਮੇਰੀ ਲਾਲੀ ਰੱਖਣੀ ਦੀ ਸਹੀ ਗੱਲ ਹੈ ਜੀ, ਸਹੀ ਗੱਲ ਹੈ। ਉਹ ਖੜਾ ਹੋ ਗਿਆ ਜਾਂ ਨਾ ਮੰਨਣ ਲੱਗੇ, ਇੱਕ ਮਿੰਟ ਮੈਨੂੰ ਕਹਿੰਦਾ ਮਤਲਬ ਵੀ ਨਾਮ ਨਾ ਮੰਨਣ ਲੱਗੀ। ਹਾਂਜੀ, ਵੀ ਮੈਂ ਕੋ ਦੋ ਗੱਲਾਂ ਕਰਨੀਆਂ। ਠੀਕ ਹੈ ਜੀ, ਮੈਂ ਕਿਹਾ ਜੀ ਲਓ ਫੜੋ ਜੀ, ਮੈਂ ਇੱਕ ਸਿਆਣੀ ਦੇ। ਹਾਂਜੀ, ਉਹ ਕਹਿੰਦਾ ਉਹ ਤੁਸੀਂ ਗੱਲਾਂ ਕਰਦੇ ਤੇ ਠੀਕ ਹੈ, ਝੰਡੇ ਦਾ ਕੋਈ ਹੈ ਨਾ ਉਰੇ? ਠੀਕ ਹੈ ਜੀ, ਤੁਸੀਂ ਰਾਤ ਦੇ ਬਕਵਾਸ ਕਰਦੇ ਤੇ, ਮੈਂ ਵੀ ਸੁਣਿਆ ਵੀ ਮਾਟਰ ਉੱਥੇ ਪਿਆ ਹੈ, ਇਨਸਾਫ਼ ਹੈ। ਵਾਕਈ ਮੈਨੂੰ ਕਹਿੰਦਾ ਵੀ ਤੇਰੇ ਕੋਲ ਇਨਸਾਫ਼ ਹੈ ਭਾਈ, ਤਾਂ ਇਨਸਾਫ਼ ਕਰਿਆ, ਇਹ ਜੋ ਕਹਿੰਦੇ ਕਹੀ ਜਾਣ। ਹੁਣ 5% ਤਾਂ ਦੇਖੋ ਸਾੜੇ ਮਗਰ ਵੀ ਉਹਨੇ, ਚਾਹੇ ਲੱਖ ਚੰਗਾ ਟਾਈਮ ਕੀਪਰ ਹੈ, 100 ਵਿੱਚੋਂ 5 ਸਨ ਹਰੇਕ ਨੂੰ ਗਾਲਾਂ ਕੱਢਦੇ ਆ, ਜੇ ਗਾਲਾਂ ਨਾ ਕੱਢਣ ਫਿਰ ਤਾਂ ਬੰਦਾ ਇੱਕ ਮਹੀਨਾ ਨਾ ਜਿਉਂਦਾ ਰਹੇ, ਕਿਉਂ ਨਿੰਦਕ ਵੀ ਹੋਣੀ ਚਾਹੀਦੀ ਹੈ ਮਾੜੀ ਮੋਟੀ, ਜੇ ਨਿੰਦਕਿਆਂ ਨਾਲ ਵੀ ਮਾੜੀ ਹੈ। ਜਿਵੇਂ ਕਿ ਜੀ ਤੁਸੀਂ ਹੁਣ ਇਹ ਗੱਲ ਸ਼ੇਅਰ ਕੀਤੀ ਹੈ ਜੀ ਵੀ ਇਹ ਵੀ ਜ਼ਰੂਰੀ, ਪੋਜ਼ਿਟਿਵ ਵੀ ਜ਼ਰੂਰੀ ਹੁੰਦੀ ਹੈ ਬੰਦੇ ਦੀ, ਜਿੰਨਾ ਕਰੇ ਕੋਈ ਚੱਕਰ ਨਹੀਂ, ਤੁਸੀਂ ਅੱਜ ਤੱਕ ਇੱਥੇ ਖੜ੍ਹੇ ਹੋ, ਤੁਹਾਨੂੰ ਵੀ ਬਹੁਤ ਲੋਕਾਂ ਨੇ ਇੱਦਾਂ ਕਰਿਆ ਵੀ ਇਹ ਗਲਤ ਹੁੰਦੇ ਆ ਜਾਂ ਦੱਬ ਲੈਂਦੇ ਨੇ, ਪਰ ਇੱਕ ਇੱਕ ਜੇ ਆਪਾਂ ਦਰਸ਼ਕੋ ਸਾਰੇ ਆਪਾਂ ਦੇਖੀਏ ਵੀ ਇੱਕ ਇੱਕ ਸਕਿੰਟ ਇੱਕ ਇੱਕ ਇਸ਼ਾਰੀਆ ਦਾ ਕਿੱਦਾਂ ਦੋਵੇਂ ਘੜੀਆਂ 'ਤੇ ਟਾਈਮ ਲਾਉਣਾ, ਮਾਸਟਰ ਜੀ ਇਹਦੇ ਬਾਰੇ ਵੀ ਜ਼ਰੂਰ ਦੱਸੋ ਵੀ ਦੋ ਘੜੀਆਂ ਇੱਕੋ ਟਾਈਮ 'ਤੇ ਕਿਵੇਂ ਖੜਾਉਣੀਆਂ, ਉਹ ਵੀ ਇੱਕ ਤਜਰਬਾ ਹੀ ਹੁੰਦਾ ਜਦੋਂ ਆਪਾਂ ਇਹਨਾਂ ਦਾ ਐਕਸਪੀਰੀਅੰਸ। ਮੇਰਾ ਇੱਕ ਤਜਰਬਾ ਜੀ, ਉਦਾਂ ਦੇਖੋ ਟਾਈਮ ਕੀਪਰ ਨੂੰ ਕਹੀ ਜਾਂਦੇ ਹਰੇਕ ਘੜੀ ਨੂੰ, ਮੈਂ ਬਹੁਤ ਖੇਡਾਂ ਦੇਖਦਾ ਵੀ ਦੇਖੋ ਇੱਕੋ ਟਾਈਮ ਹੈ, ਜਾਂ ਤਾਂ ਦੂਜਿਆਂ ਨੂੰ ਟਾਈਮ ਹੀ ਨਹੀਂ ਦਿਖਦਾ ਜਿਹੜੇ ਗਾਹ ਖੜੇ ਹੈ ਦੂਜੀ ਘੜੀ ਦਾ, ਮੇਰੀ ਸਮਝ ਮੇਰਾ ਦਿਮਾਗ ਕਹਿੰਦਾ। ਠੀਕ ਹੈ ਜੀ, ਜੇ 100 ਗੱਡੀ ਦਾ ਟਾਈਮ ਲਾਇਆ ਮੈਂ ਤਾਂ 20 ਦਾ ਨਹੀਂ ਮਿਲਦਾ ਉਹਦਾ ਮਿੱਤਰ, 80 ਦਾ ਮਿਲਦਾ ਹੈ। ਸਹੀ ਗੱਲ, ਸਹੀ ਇੱਕ ਟਾਈਮ ਹੁੰਦਾ ਹੈ, 20 ਦਾ ਕਿਸੇ ਦਾ 1 ਇਸ਼ਾਰੀਆ ਕਿਸੇ ਦਾ 2 ਇਸ਼ਾਰੀਆਂ ਦਾ ਫਰਕ ਹੁੰਦਾ ਹੈ, ਫਰਕ ਹੋ ਜਾਂਦਾ 20 ਗੱਡੀਆਂ 1 ਇਸ਼ਾਰੀਆਂ ਦਾ। ਹੁਣ ਇੱਦਾਂ ਮੁੰਡੇ ਮੈਂ ਦੇਖਿਆ ਕਿਸੇ ਕਈ ਭਜਾਉਂਦੇ ਮੈਂ ਦੇਖੇ, ਆ ਦੇਖੋ ਦੇਖੋ ਇੱਕੋ ਟਾਈਮ ਹੈ। ਠੀਕ ਹੈ ਜੀ, ਸਾਰੀ ਗੱਡੀਆਂ ਦਾ ਕਿਵੇਂ ਇੱਕੋ ਟਾਈਮ ਹੈ? ਮੈਂ ਮੈਨੂੰ ਕੋਲ ਬਿਠਾਲ ਕੇ ਦਿਖਾ ਦੇਵੇ, ਮੈਂ ਮੰਨ ਜੂੰਗਾ, ਮੈਂ ਕਹੂੰਗਾ ਵੀ ਮੈਂ ਨਹੀਂ ਥੋੜ੍ਹਾ ਗੁਰੂ, ਮੈਂ ਥੋੜ੍ਹਾ ਚੇਲਾ ਹੈ। ਠੀਕ ਹੈ ਜੀ, ਮੈਨੂੰ ਸਾਰੀਆਂ ਗੱਡੀਆਂ ਇੱਕ ਮਿਲਾ ਕੇ ਦਿਖਾ ਦੇਵੇ, ਕੋਈ ਟਾਈਮ ਕੀਪਰ ਦਿਖਾ ਦੇਵੇ, ਨਹੀਂ ਮਿਲ ਸਕਦੇ। ਠੀਕ ਹੈ ਜੀ, ਕਿਤੇ ਹੱਥਾਂ ਦਾ ਫਰਕ ਨਹੀਂ ਯਾਰ ਮਾੜਾ ਮੋਟਾ, ਚਲੋ ਜ਼ਿਆਦਾ ਨਹੀਂ ਫਰਕ, 1 ਇਸ਼ਾਰੀਆ 2 ਇਸ਼ਾਰੀ ਦਾ, ਜੇ 5-5, 7-7 ਇਸ਼ਾਰੀਆਂ ਦਾ ਪੈਂਦਾ ਫਿਰ ਟਾਈਮ ਕੀਪਰੇ ਗਲਤ ਹੈ, ਫਿਰ ਉਹਨੂੰ ਘੜੀ ਦਾ ਨਹੀਂ ਪਤਾ ਇਹਦਾ ਮਤਲਬ ਫਿਰ। ਠੀਕ ਹੈ ਜੀ, ਹਾਂਜੀ ਮਾਸਟਰ ਜੀ, ਜਿਵੇਂ ਕਿ ਤੁਹਾਡੇ ਦੇ ਨਾਮ ਦੇ ਨਾਲ ਨਾਲ ਮਾਸਟਰ ਜੀ ਲੱਗਿਆ, ਸੋ ਇਹ ਇੱਕ ਖੇਡਾਂ ਦੇ ਜ਼ਰੀਏ ਲੱਗਿਆ ਵੀ ਚਲੋ ਟਾਈਮ ਕੀਪਰਿੰਗ ਲਾ ਲਓ, ਚਲੋ ਉਹਦੇ ਮੋਹਰੀ ਬਣੇ ਤੁਸੀਂ, ਸੋ ਇਸ ਟਾਈਮ ਤੋਂ ਪਹਿਲਾਂ, ਇਸ ਖੇਡਾਂ ਤੋਂ ਪਹਿਲਾਂ ਤੁਸੀਂ ਹੋਰ ਵੀ ਕੋਈ ਨੌਕਰੀ ਪੇਸ਼ਾ ਜਾਂ ਖੇਤੀ ਕਰਦੇ ਸੀ, ਇਹਦੇ ਬਾਰੇ ਜ਼ਰੂਰ ਦੱਸੋ ਜੀ। ਨੌਕਰੀ ਦਾ ਬਾਅਦ ਦੀ ਗੱਲ ਹੈ, ਜਿਹੜੀ ਤੁਸੀਂ ਆ ਪੁੱਛਿਆ ਮਾਸਟਰ ਜੀ ਜਿਹੜੀ ਗੱਲ ਕਰੀ ਹੈ, ਚਨਾਰਥਲ ਕਰਾਂ ਦੌੜਾਂ ਹੁੰਦੀਆਂ ਤੀਆਂ। ਠੀਕ ਹੈ ਜੀ, ਉੱਥੇ ਲਾਲ ਸਿੰਘ ਰਜਵਾੜਾ ਬਹੁਤ ਮਸ਼ਹੂਰ ਬੰਦਾ ਹੈ, ਉਹ ਵੀ ਟਰਾਲੀ 'ਚ ਬੈਠੇ ਤੇ। ਠੀਕ ਹੈ ਜੀ, ਜਸ ਉਹਨੇ ਉਹਨਾਂ ਦੇ ਭਤੀਜਾ ਦਾ, ਜਸ ਜਿਹੜਾ ਮੁੰਡਾ ਬੱਚੇ ਵੀ ਬਣਾਉਂਦਾ, ਬੋਰਡ ਵੀ ਬਣਾਉਂਦਾ ਤਾ। ਠੀਕ ਹੈ ਜੀ, ਉਹ ਜਾਂ ਛੋਟੇ ਪਹਿਲੀ ਭੱਜ ਕੇ ਹਟੀ, ਮੈਨੂੰ ਕਹਿੰਦੇ ਕੁਰਸੀ ਖਾਲੀ ਕਰਤੀ ਨਾਲ ਦੀ ਕਰਾਰੀ, ਕਹਿੰਦੇ ਬਹਿ ਜਾ। ਠੀਕ ਹੈ ਜੀ, ਮੈਂ ਕਿਹਾ ਜੀ ਨਹੀਂ ਨਹੀਂ ਤੁਸੀਂ ਠਾੜੋ ਨਾ, ਮੈਂ ਨਹੀਂ ਬਹਿਣਾ, ਕਹਿੰਦੇ ਬਹਿ ਜਾ, ਮੈਂ ਤੇਰੇ ਨਾਲ ਗੱਲ ਕਰਨੀ ਹੈ ਕੋਈ। ਠੀਕ ਹੈ, ਉਹ ਗੱਲ ਕਹੀ ਫਿਰ ਮੈਨੂੰ ਬਹਿਣਾ ਪਿਆ। ਠੀਕ ਹੈ, ਬਹਿ ਗਿਆ। ਹਾਂ ਦੱਸੋ ਜੀ। ਹਾਂਜੀ, ਕਹਿੰਦਾ ਸਾਡੇ ਜਸ ਹੋਣੀ ਬੱਚੇ ਭਜਾਉਣ ਵੀ ਜਾਂਦੇ ਹਾਂ, ਬੋਰਡ ਵੀ ਭਜਾਉਣ ਜਾਂਦੇ ਹਾਂ, ਇਹ ਰੋਜ਼ ਭਜਾ ਕੇ ਲਿਆਉਂਦੇ ਹਾਂ, ਮੈਂ ਨਹੀਂ ਕਦੇ ਪੁੱਛਿਆ ਵੀ ਤੁਸੀਂ ਜਿੱਤੇ ਖਾ ਰਹੇ ਹਾਂ। ਠੀਕ ਹੈ ਜੀ, ਮੈਨੂੰ ਇੱਕ ਗੱਲ ਜ਼ਰੂਰ ਪੁੱਛਦਾ ਹੁੰਦਾ ਵੀ ਟਾਈਮ ਕੌਣ ਦੇਖਣ ਆਇਆ ਤਾ, ਇਹ ਰੋਜ਼ ਕਹਿੰਦੇ ਝੰਡੀ ਵਾਲਾ ਮਾਟਰ ਦਾ ਮਾਟਰ ਜੀ, ਵਧੀਆ ਗੱਲ ਹੈ, ਤੁਸੀਂ ਇਨਸਾਫ਼ ਕਰਦੇ ਹੈ, ਤੁਹਾਨੂੰ ਲੋਕ ਸੱਦਦੇ ਹੈ, ਪਰ ਤੂੰ ਜਿਹੜੇ ਸਕੂਲ 'ਚ ਪੜ੍ਹਾਉਂਦਾ ਹੋਣਾ ਹੈ, ਜਾਂ ਤਾਂ ਉਹਨੇ ਮੇਰੀ ਤਾਰੀਫ਼ ਕਰੀ, ਜਾਂ ਤਾਂ ਮੈਂ ਵੀ ਫੁੱਲਿਆ, ਮੈਂ ਵੀ ਬੈਠਾ ਬੈਠਾ ਕੁਰਸੀ ਦੇ ਉੱਪਰ ਨੂੰ ਹੋਇਆ, ਪਰ ਨਾਲੇ ਘੁੰਮਗੇ, ਮੈਨੂੰ ਕਹਿੰਦੇ ਜਿਹੜੇ ਤੂੰ ਸਕੂਲ 'ਚ ਪੜ੍ਹਾਉਂਦਾ ਹੋਣਾ ਹੈ, ਤਾਂ ਨਿਆਣਿਆਂ ਦਾ ਵਿਹੜਾ ਕਰ ਕਰਕੇ ਰੱਖਤਾ ਹੋਣਾ। ਠੀਕ ਹੈ ਜੀ, ਤੂੰ ਸਕੂਲ ਕਾ ਜਾਂਦਾ ਫਿਰ? ਠੀਕ ਹੈ ਜੀ, ਮੈਂ ਕਿਹਾ ਜੀ ਮੈਂ ਤੁਹਾਨੂੰ ਕਿਹਨੇ ਕਿਹਾ ਮੈਂ ਟੀਚਰ ਨੇ? ਮੈਂ ਕਹਿੰਦਾ ਰੋਜ਼ ਕਹਿੰਦੇ ਹਾਂ। ਮਹਾਂ ਜੀ ਫਿਰ ਬੈਠ ਗੱਲ ਹੱਸ ਕੇ ਜੀ ਟਾਲੀ, ਮਹਾਂ ਜੀ ਦੇਖੋ ਬੈਂਡ ਮਾਸਟਰ, ਟੇਲਰ ਮਾਸਟਰ, ਸਕੂਟਰ ਮਾਸਟਰ, ਠੀਕ ਹੈ ਜੀ, ਬਈ ਮੈਂ ਪੜ੍ਹਦਾ ਹੁੰਦਾ ਮਾਸਟਰ, ਮੈਂ ਟੀਚਰ ਨਹੀਂ ਜੀ। ਕਹਿੰਦੇ ਪੱਕੀ ਗੱਲ? ਮੈਂ
ठीक है जी। असल ना मैं हाकी खेलता था, मेरी फोटो लगी थोड़ा दिखाना। ठीक है जी। मैं हाकी खेलता था जी, मोदीपुरम साड़ा कैंप लग गया जी कंबाइंड यूनिवर्सिटी का। ठीक है जी। असं तीन मुंडे थे अपने इलाके के सिलेक्ट हो, एक जरनैल सिंह गिल माजरी जट्टा, ठीक है, एक नरेंद्र बोला मुंडा फूलते। ठीक है। असं उत्थे कंबाइंड यूनिवर्सिटी चले गए, सिलेक्ट हो गए। टूर्नामेंट शुरू होना था, उन्होंने सानू हफ्ते के बाद किया भी तुम अपने पिंड जाओ। ठीक है जी। कोई कपड़े कुपड़े को बदलने को ना करो। ठीक है जी। होर लियाने लियाओ। असं उरे आ गए, उरे आके जो रौला पै गया, उत्थे सिलेक्ट होए हुए मनो फूलते ही मुंडा हिम्मत सिंह का, उत्थे नौकरी करता था। वह कहता भी नौकरी कर लो, साड़े ही कर लो। मैं कितने, कहता ये जी पंजाब। ठीक है जी। साड़ी टीम गई थी हाकी की खेलने एक बारी चंडीगढ़। ठीक है जी। जिथे खालसा कॉलेज बने जा बनता था। ठीक है जी। असं उत्थी ठहरे थे, अं रात को सत सेंटर रूम बना के जब लाइटा बन शोरूम च। ठीक है जी। स्टेडियम च लाइटा बन। ठीक है। दिन चढ़िया पाया, मैं कहा दुनिया रंग बिरंगी उत्थे घूमी फिरे, कोई निकरा पाई फिरे, कोई कुछ पाई फिरे। ठीक है। मैं कहा इस जी भी दुनिया हैगी। जब उन्हें कहा भी नक क्यों, मैंने सीधा कही था पंजाब पुलिस की भी चिट्ठी आई थी मैनू। ठीक है जी। एक वी जी रुड़की की टीम होंगी उन्होंने भी आई थी, रेलवे की भी आई थी। ठीक है जी। मैं क्या भी चंडीगढ़ करो नौकरी। ठीक है। मैं क्या भी वही करा नौकरी लो, इधर नौकरी तो करनी पै गई। अभी खेडी गए पहला टूर्नामेंटों तुरे रहना, इतने कॉलेज नोट्स लग गया। ठीक है। पेपर दो तिने जने। ठीक है जी। ता थोड़ा दाखला जाऊगा, नहीं दाखला नहीं जाऊगा। ठीक है जी। असीं कहा भी तो नौकरी लवाई रोते, नौकरी लग गए तो जाके ए जी पंजाब की नौकरी करी है सेंटर गौरमेंट की जी। ठीक है जी। ये जिहड़ा ए जी पंजाब हुंदा जी, किन्ने पंजाब दे चाहे जज है चाहे पटवारी है चाहे तहसीलदार है चाहे जिहड़े सरकारी मुलाजम है चाहे टीचर है। ठीक है जी। इन्हां दा ऑडिट असीं करदे हां, ये तनखाह साडे कोल बणदी है, ये साडे अंडर हुंदे आ। एस एस पी भी जे क्लर्क वड़ के कहिंदा था ना वी जी पंजाब ते आया, ठीक है जी, तां खड़ा हो के कहिंदा तां कुर्सी बैठो रे। ठीक है। एंडी टावर से हले दफ्तर की। सो एडे वे अहद्या के नाल नाल तुसी कित्थे तो अज इस घड़िया ते पहुंचे, कित्थे हाकी खेड़ दे, सो ये दौर एक पहचान बनी। सो ये भी बहुत बड़ी गल, बहुत बड़ी गल, सही गल। ये जाने गऊ दे जाए ने, गऊ दे जाए खेड़ प्रेमी ने जिहड़े खेड़ करवाउंदे ते सानू सद्दे ते। ठीक है जी। नहीं सद्दण तो कदे आपे कदे घड़ी नू कदे आपे दबले करदे बेचारे। ठीक है जी। उहनां पर भी माण है जिहड़े सानू बुलाउंदे ते। ठीक है जी। उहनां पर भी सानू माण है वी कहिंदे तुसीं आउणा। ठीक है जी। तो आने वाले जिमें हुण बैल दड़ाकां दे जिमें आपां गल्लां करदे आ, वी खेडां दा रुझान थोड़ा जिहा होर वध रिहा, नवें मुंडे बड़े लग गए ते शौक भी बड़ा महंगा हो गया, जिमें आप की आपां देखदे खेडां दे नाम भी बहुत वड्डे वड्डे हो गए। तो आने वाली कमेटियां ते नवें बैल दड़ाकां नूं तुसीं की सुनेहा देना चाहुंदे हो, इहदे बारे जरूर दिओ जी। टूर्नामेंट साथियों तां मैं जिहड़े करवाउंदे उहनां नूं इह कहिंदा, देखो इक किसे दी रीस करनी तां माड़ी हुंदी है। ठीक है। जिन्ने कि साडे कोल चादर देख के पैर अपने विसार लो। ठीक है। जिन्ने कि योग्य होगे मेला जरूर कराओ। ठीक है। खास तौर पर पढ़ना था अपनी खेडों के नाल दौड़ा जरूर करवाने चाहिए, लाजमी करवाने चाहिए। ठीक है जी। एक दूआ भाई साढ़े भाईचारे तो यही सदा भी प्यार नाल एक रहो। ठीक है जी। कोई ग्रुप ना बनाओ। ठीक है जी। कोई ग्रुप बनाने की अपन लोड़ नहीं। ठीक है। एक साड़ी माँ है, असी एक झंडे हेठ खड़ना है। ठीक है। किसी कोई लोड़ है कोई वक्त पै गया उसकी मदद करो सहयोग। ठीक है जी। बौड़ भज गया बावे का दुरची मजरे का गाएं बट्टे बछा ले लिया। ठीक है जी। थोड़े पिंड से आनंदपुर से। ठीक है जी। इनकी सोहने ना रिश्तेदारी है। ठीक है जी। उरे आके भज गया। ठीक है जी। भज गया बाबे ने जगत प्रिया ने बेचिया उन्होंने वक्तों 2,30,000 नू। ठीक है जी। दो दा पाए कमरे। ठीक है जी। ने एक रसोई बनाई लैटरिन बनाई। ठीक है। नाली लड़की का करी शादी। ठीक है जी। जे भज गया भाई ये साड़ा भाईचारा जिहड़े बाहर बैठे हैं गरीबी भी चकदे हैं बंदे की। हाँ सही गल है। हुण 8 लाख उन्हें वेच गया कहिंदे आ तेरा हेड़ियां। ठीक है जी। सो एडे महंगे बलद देखो जिवें तुसीं मास्टर जी ने दस्सिया भी एक परिवार ने इदा बलद बेचे सी, उसकी लड़की का भी विआह हो गया जां उस दी जिवें कही जांदे वी आपां गरीबी चक्की गई, सो अपने घर रोटी खांदा होगा, दो कमरे भी वधिया बने, सो छत बनी उस बंदे दी, सो बनी इस गऊ दे जाया करके, सो आपां इन्ने महंगे बलद विके। सो मास्टर जी एक गल ये भी जरूर शेयर करो, जिमें कि हर एक आप खेड कराने कोई भी आप मेले कराने बड़े, सो NRI भरावान का जरूर सहयोग हों, सो NRI भरावान बारे भी जरूर दोस्त। बहुत बहुत देखो जी उन्होंने तो शुक्र गुजार उनका देड़ी नहीं दे सकते अभी। ठीक है जी। किसी भी MLA देख लो तुम अपने पिंड खेड करा लो जी, थोड़ा दसते फोन आने उन्होंने। ठीक है। भी साड़ी मदद दसो क्या चाहिए है। ठीक है। किन्ने पैसे घलती है, मोटरसाइकिल देने ठीक है, क्या देना है, असं कही भी नहीं मित्र जो पिंड ने देता इनाम तो देने उ। ठीक है। पर कुरबानी तो उन्होंने सानू कहते तो है। सही गल है जी। जे साडा उन्होंने प्यार है तो ही कहने। ठीक है जी। खेड नू इत्थे पहुंचाउण वाले तो देखो बाहर ले हैं। ठीक है जी। जे आपां अपने पिंड की खेड नू कई वार अपने जिवें आपां अक्सर गल्लां करदे रहिंदे भी अपना तो हजार हजार चलना, बस ओह काम है।
अगे नाम किन्ने होंगे तो पंज ठीक है पहले पहला तीन ठीक है जी पहले पीपा डाल देगा दूए अद्धा तीए न चार किलो ठीक है जी या कि टप कि बाल्टी कित गिलास ये नाम बुढ़ा रहे जी मनोगे देख लो जी भी आपां बैल दड़ाकां लई आपां ये भी जरूर मास्टरी ने शेयर की है भी कौलियां गलासां तो चल के किथे तो अज कप्पां तो अज ट्रैक्टरां तक मास्टर जी खेल पहुंच गए सो ये भी बहुत वड्डी गल आपां ट्रैक्टर देखो गल करदे आं परंपरा पाउंदा कोई पिंड सही गल है जी बुढ़े वालियां ने जी मोटरसाइकिल रखता ठीक सब तो पहला मोटरसाइकिल दिता बुढ़े वालियां ने सब तो पहला बलद रेसा दे एडा कट होया खेड दे विच ठीक है यार उत्थे मोटरसाइकिल देना है चर सिंह गिल अरचंडा सिंह बोड़ा जी दी मैं गल करदा था ये जीते ठीक है जी बल्ले बल्ले होए भी बल्ले बल्ले मोटरसाइकिल जीत गए ठीक है कई सालों बाद मरुति कार रखती ठीक है जी हरियाणे ते भी लोग हिमाचल ते भी लोग आए वो खेड नूं देखण वास्ते ठीक है भी बुढ़े वालियां ने कार देनी है ठीक है जी वो जीत गए जी अपने जसवंत सिंह धौण माजरा नाल मीका दा बिलंगियाल इहदा सांझा बच्चा दा ठीक है जी हरमास भर रोमन्ना ठीक है जी उन्हें बुढ़दा ने जीती फिर उन्होंने ट्रैक्टर भी रखता ठीक है जी कलवीर माणका उन्हें गुम्मा सौंसप्रिया ठीक है ये ट्रैक्टर ही जीते यानी नाम जो बड़ा पहला दत्ता दत्ता भी बुढ़े वालिया ने मैं उन्होंने भी धन्यवाद करता परंपरा उन्होंने पाई है जरूर जिम्मे कि किला राय पर भी खेडा बहुत आप प्रचलित रही जी बहुत बड़ा स्टेडियम से उत्थे उत्थे भी हिटा के रूप के हुई खेडा सो हिटा लिए भी जरूर दस्यो जी किमें हिटा जित किमें मनी जाती सी जी हिटा जी चार चार कट्ठिया छड़ते थे असल शुरू जी करी उ बख्शी सिंह ठीक है जी बख्शी सिंह के बहुत बड़े काम के कहते होंगे थे ठीक है गड्डी थी वो को ठीक है टूर्नामेंट चलता था ठीक है उन्हें स्टेडियम के एक पास लिया के खिला ले बोर्ड अपने अनाउंसमेंट कराते भी स्टेडियम खाली कराओ ठीक है जी मैं बोर्ड कढ़ने पिछू पिछ कई क्या रहने दे रहने ना कढ़ी कई जो नहीं यार शुगल है ठीक है जी तो कढ़ लेने दो ठीक है जी बख्शी सिंह ने बोर्ड अपने पिछू खड़ते ठीक है तौड़िया बजिया हाल गूंजिया स्टेडियम गूंजिया बल्ले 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 यार स्टेडियम च बोर्ड भजाते किन्नी कंपनी लगे उन्होंने अगले साल पे हिटा शुरू करती बोर्ड उन्हें बख्शी ने जानी किला रैपर की तोरी गड्डिया की खेड ये बख्शी सिंह हुए उत्थे उन्होंने बदौल तोरी है खेड तो यदि जित किवें मनी जाती सी जी जिवें अपने हिटा दी दौड़ां मूहरा खड़दे थे जज ठीक है जी दो गड्डिया फड़नियां ठीक है जी मूहरा देखना जी कैमरे लगे होंगे थे जिवें अपना कैमरा लगे ठीक है जे कोई शंका किसी नूं फीस भरो 1000 रुपया अपने देख लो भाई तुम ठीक है दिखा देते दे जो भी देख लो दो फड़ लेने दो दूई चो फड़ लेने हरेक हीट चो दो दो फड़ी जाने ठीक है फिर मिल के अगे फिर चार फिर चार फिर कर लेने या पिछले 8 रह गए उन्होंने नाम दे देने जेडे उन्हें पहला करके दूआ करके तीया करके चौथा करके यानी भजना कई कई बार पता हिटा च बोलन बहुत ऐसा हिटा का दौर हिटा इतने चल पाए उन्होंने चलाती फिर यह पांच पिंड पिंडा च होंदिया रही जी छमराले ठीक है जी एक तेरा जी गुजरवाल ठीक है जी एक तेरा बटेरा दे फलेवाल हाँ जी हाँ ये पांच चार पिंडा च हो हिटा ज्यादा नहीं होंगे हूँ भी पांच किसी होंगे ठीक हाँ जी मास्टर जी भी एक गल बड़ी साढ़े स्रोत्यां नूं भी आस सीगी भी जदों भी मास्टर जी नाल तुहाडी मुलाकात हुई भी ये चीज़ बारे जरूर चानना पवायो जिवें कि तुसीं खेडां दे विच हुण जाणदे हो भी एक गड्डी सब तो घट टाइम ला गई तो उस तो उत्ते अगे एक घट होर ला गई तो इदा एक मन के उत्साहत होंगे तुम बड़ी सोहनिया लाइना बोलते हो सो उन्हां बारे जरूर चानना पाए तो हो सके सारे भरावान सू जरूर दस्यो जी कि बोलते हो चीज़ यही गल सू लगता भी टाइम वधिया ला गए अभी कहने भी बेखलाती सही गल है जी वो होर वधिया ला गए फिर कहने भी मित्र हूँ गुल मेख लाती ठीक है जब गुल मेख लगती है फिर साढ़ा अंदर तो मन बहुत खुश हो जाता टाइम कीपर का अंदर फिर कहता भी पाड़ने वाला हो जाता अंदर सही गल इन्ना खुश हो जाता उदो अपने आप से नहीं होता जरूर शेयर करो जी साढ़े नाल फिर कहता फिर टाइम की मैं कह करता तो चलो अपनी मैं दसदा छड़ मेरी बाह मित्र है मेरी बेबे मार दी है हक्का क्या बात है जी सही गल है जी चलो जोश कहनी ओ दो उत्साहत हो जांदा चलो मैं खुद भी ये चीज देखी है भी बड़े अतावले हुंदे सी लोग उदो चलो तुसी कहना भी 2 मिनट रुको है ना टाइम देखो सुनो कन्ना पर ते चक्को सावे वो चीजां भी बड़िया खेल लूं सो एक ये भी गल आ भी जिवें दर्शकां नूं आपां दसीए भी
एक बंदे नूं आपां फोन ते भी गल करिए आपां 5 मिनट 10 मिनट गल कर लैंदे, अगला 10 कु मिनट गल सुन लैंदा, उस तों बाद अगला ठीक है जी होर जी इदां करन लग जांदा। सो एक चीज़ तुसीं देखो भी मास्टर जी ने 40 साल कमेंट्री की है, 40 साल टाइम कीपरिंग की है, हुण भी मौजूदा साडे विच ने, सो हुण भी सेवा करनगे खेडां दे विच जदों भी खेडां दा संबंध बणिया अपना। सो एक चीज़ तुसीं ये देखो सारे भरा बैल दड़ाक ते होर जिन्ने भी सारे भरा वीडियो देख रहे ने भी 40 साल दे विच हज़ारां दी तगाद दे विच एक टाइम ते बंदे एक जगह बिठाउणे बहुत वड्डी गल हो जांदी आ। सो उन्ने बजुर्गों का सत्कार लैना, उन्ने बजुर्गों दीआं गल्लां पुरानीआं गल्लां जिवें कि मैं खुद भी देखा मास्टर जी बोलते ने, आपां इहदे बारे भी जरूर पुछांगे जी आसाराम जी भगत जी बारे। सो उन्होंने गल्लां शेयर कीतीआं भी अगे जो भी आपां मास्टर जी तो पुछांगे गल्लां बातां करदे रहे मास्टर आसाराम जी दे भी उन्होंने भी गल्लां सुहाणे वालिआं दीआं। सो पुराणिआं दीआं गल्लां, सो एक बंदे नूं जोड़ना बहुत औखा हो जांदा, एक बंदे नूं बिठाउणा 5 मिनट लई बिठाउणा बहुत औखा हो जांदा, चार चार घंटे की खेड बिठा के लखां दे तगाद दे विच दुनिया बिठाउणी। सो ये एक मेरे वालों भी मैं अपने वालों भी मास्टर जी नूं सल्यूट है मेरा भी इन्नी दुनिया बिठाउणी पब्लिक बिठाउणी कोई हासी खेल नहीं। अजकल तां किसे दी गल अद्धा घंटा 10 मिनट कोई सुनदा नहीं पर इन्ने लोग जोड़ने। सो ये एक बंदे दा प्यार, बंदे दी लियाकत ते उस बंदे दी मिठास जो कि मास्टर जी एक जरूर शेयर करो जी, तुहाडी उम्र तो वध भी तुहानूं सियाणे मिले खेडां ते, सो उहनां नाल भी तुहाडा राबता किवें रिहा उह जरूर शेयर करो जी साडे नाल। उहनां नाल तां जी मैं कहिंदा भी जिहड़ा प्यार उहनां दा तां ठीक है जी, असीं भी उहनां दा पहलां करना आप सत्कार करना जाउणा भी भाई इहनां नूं जगह दिओ बिठा लो भी इहनां नूं करो ठीक है। फतेहपुर जी मरिंडे कोल खेल भजदी सी ठीक है जी, सियाणा जाए बाद च आ गए कोल डंडा ठीक है, हत्थ च जेब चों हत्थ पा के 10 रुपये कढे ठीक है जी, ਮੈਨੂੰ ਕਹਿੰਦਾ ਵੀ ਮੈਂ ਨਾਮ ਦੇਣਾ ਤੁਹਾਨੂੰ ਠੀਕ ਹੈ ਜੀ, ਮੇਰੇ ਪਾਸ ਹੈਗੇ 10 ਰੁਪਏ ਠੀਕ ਹੈ ਜੀ, ਮੈਂ ਕਿਹਾ ਜੀ ਤੁਹਾਡੀ ਦੇ ਦਿੱਤੇ ਮੈਂ ਲੈ ਲਏ ਆਪਣੇ ਪੈਸੇ ਆਪਣੀ ਜੇਬ 'ਚ ਪਾ ਲਓ ਠੀਕ ਹੈ, ਧੰਨਵਾਦ ਮੈਨੂੰ ਡੱਕਾ ਚੱਕ ਕੇ ਦਿਓ ਤੁਹਾਡਾ ਨਾਮ ਮੈਂ ਮੰਨੂੰਗਾ ਵੀ ਤੁਸੀਂ ਮੈਨੂੰ ਨਾਮ ਦਿੱਤਾ ਠੀਕ, ਉਹ ਕਹਿੰਦਾ ਵੀ ਘੱਟ ਕਰਕੇ ਨਹੀਂ ਤੂੰ ਲੈਂਦਾ ਠੀਕ, ਮੈਂ ਕਿਹਾ ਨਹੀਂ ਦਿੰਦਾ ਠੀਕ ਹੈ ਜੀ, ਵੀ ਮੈਂ ਲੈਂਦਾ ਹੁਣ ਵੀ ਮੇਰੇ ਕੋਲ 10 ਰੁਪਏ, ਮੈਂ ਹੁਣ ਤੁਹਾਨੂੰ ਨੋਟ ਵੀ ਲਿਆ ਕੇ ਦਿਖਾ ਹਲੇ ਅੱਜ ਤੱਕ ਵੀ ਲਿਫਾਫੇ 'ਚ ਪਾਏ ਪਏ ਆ, ਹੁਣ ਵੀ ਕਿੰਨਾ ਚਿਰ ਹੋ ਗਿਆ ਠੀਕ ਹੈ ਜੀ, ਵੀ ਉਹ ਪਿਆਰ ਹੈ ਜਿਹੜਾ ਬੰਦਾ ਦਿੰਦਾ ਜੀ ਦਿਲ 'ਤੇ ਸਹੀ ਗੱਲ, ਇੱਕ ਤਾਂ ਨਾਮ ਹੁੰਦਾ ਫੋਰਮੈਲਿਟੀਜ਼ ਕਰਤੀ, ਇੱਕ ਨਾਮ ਹੁੰਦਾ ਅੰਦਰ ਤੇ ਤੂੰ ਕਢਾਉਣਾ ਠੀਕ ਹੈ ਜੀ, ਜੇ ਸਰੀਰ ਪਰ ਬੰਦਾ ਸਹੀ ਬੋਲਦਾ ਜੀ ਸਹੀ ਗੱਲ ਕਰਦਾ ਸਹੀ ਗੱਲ, ਪੈਸੇ ਨੂੰ ਤਾਂ ਹੱਥ ਧੱਕੇ 'ਤੇ ਪਵਾਉਂਦਾ ਉਹ ਸਹੀ ਗੱਲ ਹੈ ਜੀ, ਕਹਿ ਕੇ ਨਹੀਂ ਉਹ ਤਾਂ ਫਿਰ ਆਪਣੇ ਆਪੇ ਬੰਦਾ ਕਹਿੰਦਾ ਨਹੀਂ ਯਾਰ ਬੰਦੇ ਦਾ ਮਾਣ ਮੈਂ ਕਰਨਾ ਹੀ ਕਰਨਾ, ਸਹੀ ਗੱਲ, ਚਾਹੇ ਕੁਛ ਹੋ ਜਾਵੇ ਇਹਦਾ ਮਾਣ ਆਪਾਂ ਨੇ ਕਰਨਾ ਹੀ ਕਰਨਾ ਠੀਕ ਹੈ। ਸੋ ਇਹ ਮਾਣ ਤਾਂ ਹੀ ਅਗਲਾ ਕਰਦਾ ਜੀ, ਸਿਆਣੇ ਤਾਂ ਜ਼ਿਆਦੇ ਸਾਨੂੰ ਵੀ ਕਰਨਾ ਚਾਹੀਦਾ ਠੀਕ ਹੈ ਜੀ, ਅਸੀਂ ਕਈ ਗੱਲਾਂ ਬੋਲਣ ਜਿਹੜਾ ਬੰਦਾ ਨੌਸਰ ਹੈ ਜੀ ਬਹੁਤ ਕੁਛ ਸੋਚਣਾ ਚਾਹੀਦਾ ਖੜ੍ਹੇ ਨੂੰ ਸਹੀ ਗੱਲ, ਬਹੁਤ ਜ਼ਿਆਦੇ ਠੀਕ ਹੈ, ਆਪ ਤੇ ਛੋਟੇ ਦਾ ਵੀ ਖਿਆਲ ਕਰਨਾ ਚਾਹੀਦਾ ਠੀਕ ਹੈ ਜੀ, ਆਪ ਤੋਂ ਬੜੇ ਦਾ ਵੀ ਕਰਨਾ ਚਾਹੀਦਾ, ਬਜ਼ੁਰਗ ਦਾ ਜਮ੍ਹਾਂ ਹੀ ਕਰਨਾ ਚਾਹੀਦਾ, ਇਹ ਨਹੀਂ ਪਤਾ ਗਾਹਾਂ ਪਤੰਤਰ ਖੜ੍ਹਾ ਕਿਹਾ ਜਾ, ਸਹੀ ਗੱਲ ਹੈ ਜੀ, ਆਪਾਂ ਕਹਿ ਤਾਂ ਦਈਏ ਐਵੇਂ ਕਈ ਗੱਲਾਂ ਬੋਲੇ ਦੁਨੀਆਂ ਗੱਲ ਪਈ ਜਾਂਦੇ ਹਾਂ, ਸਾਨੂੰ ਕਿਆ ਪਤਾ ਕੌਣ ਖੜ੍ਹਾ ਉਹ, ਜਿਵੇਂ ਤੁਸੀਂ ਕਈ ਵਾਰੀ ਦੱਸਿਆ ਵੀ ਅੱਜ ਦੀ ਜਨਰੇਸ਼ਨ ਮੈਂ ਸੁਣਿਆ ਕਈ ਵਾਰੀ ਬੜੀ ਮਜ਼ਾਕੀਏ ਜੀ ਗੱਲ ਜ਼ਰੂਰ ਦੱਸ ਕਰਨਾ ਸਾਂਝੀ ਕਰਾਂਗੇ। ਸੋ ਜਿਵੇਂ ਤੁਸੀਂ ਦੱਸਿਆ ਸੀ ਵੀ ਇੱਕ ਵਾਰੀ ਮੈਂ ਇੱਦਾਂ ਮੋਨਾ ਸੀਗਾ ਮੁੰਡਾ, ਮੈਂ ਉਹਨੂੰ ਕਹਿਤਾ ਸੀ ਵੀ ਬਈ ਇੱਦਾਂ ਉਹ ਚੀਜ਼ ਵੀ ਜ਼ਰੂਰ ਸ਼ੇਅਰ ਆਓ ਜੀ ਬਰਾ, ਹਾਂਜੀ, ਸੋ ਅੱਜ ਕੱਲ੍ਹ ਇੱਦਾਂ ਦਾ ਹੋ ਜਾਂਦਾ ਮਾਹੌਲ, ਰਾਜੇਆਲ ਬਹਾਦੀ ਜੀ ਰਾਜੇਆਲ ਰੋਣੋ ਠੀਕ ਹੈ ਜੀ, ਇੱਕ ਤਾਂ ਰਾਜੇਆਲ ਆਈ ਹੈ ਜੀ, ਇੱਕ ਰਾਜੇਆਲ ਰੋਣੋ ਹੈ, ਹਾਂਜੀ ਆਪਣੇ ਖੰਨੇ ਦੇ ਲਾਗੇ ਖੰਨੇ ਕੋਲ, ਹਾਂਜੀ ਕਿਹੜੇ ਬਹਾਦੀ ਦੀ ਉਹ ਮੁੰਡਾ ਰਾਜ ਤੁਰਿਆ ਆਵੇ ਸ਼ਿਫਟ ਦੀ ਝੰਡੀ ਖੜੀ ਹੋ ਗਈ ਠੀਕ ਹੈ ਜੀ, ਉਹ ਮੈਂ ਕਿਹਾ ਵੀ ਮੱਲਾ ਬਾਹਰ ਨੂੰ ਆ ਠੀਕ ਹੈ, ਤੂੰ ਰਾਜ ਕਿਉਂ ਆਉਣਾ ਠੀਕ ਹੈ, ਸਾਵਲਾ ਜਿਹਾ ਰੰਗ ਤਾਂ ਮੁੰਡੇ ਦਾ, ਉਹ ਰਾਜ ਫੇਰ ਨਾ ਹੋਇਆ, ਮੈਂ ਫੇਰ ਕਿਹਾ ਮਹਾਂ ਬਾਹਰ ਨੂੰ ਹੋ ਜਾ ਯਾਰ, ਸ਼ਰਾਰਤੀ ਵੀ ਵਿੱਚ ਬੈਠੇ ਉਹਨੇ ਹੁੰਦੇ ਜੀ ਕਈ ਹੁੰਦੇ ਨੇ, ਅਕਲ ਤਾਂ ਤੁਹਾਨੂੰ ਯਾਦ ਆਉਂਦੀ ਹੈ, ਮੈਨੂੰ ਉੱਥੇ ਤਾਂ ਗਿਆਨ ਹੋਇਆ ਵੀ ਨਹੀਂ ਯਾਰ ਕਿਸੇ ਦੇ ਕਹੇ 'ਤੇ ਵੀ ਨਹੀਂ ਕਹੂੰ, ਕਹੇ ਗਲਤ ਕਰਨਾ ਚਾਹੀਦਾ, ਮੈਨੂੰ ਕਹਿੰਦਾ ਭਈਆ ਹੈ ਕਿਸੇ ਨੇ ਪਿੱਛੇ ਵਾਲੇ ਨੇ ਕਿਹਾ ਪਿੱਛੇ ਬੱਚੇ ਬੈਠੇ ਨੇ, ਸਹੀ ਕਹਿੰਦਾ ਭਈਆ ਮਾਸਟਰ ਜੀ, ਮੈਂ ਕਿਹਾ ਭਈਆ ਬਾਹਰ ਨੂੰ ਆ ਠੀਕ ਹੈ ਜੀ, ਉਹ ਮੇਰੇ ਜਾਂਦੇ ਐਂ ਗੁੱਸੇ ਦੇ ਨਾਲ ਕਿਹਾ ਬਾਹਰ ਤਾਂ ਹੋ ਗਿਆ ਪਰ ਉਹ ਅੰਦਰ ਘੁੰਮ ਕੇ ਇਹਦੇ ਟਰਾਲੀ ਕੋਲ ਆ ਗਿਆ ਮੁੜ ਕੇ ਠੀਕ ਹੈ ਜੀ, ਮੈਨੂੰ ਕਹਿੰਦਾ ਉਂਝ ਕਰਕੇ ਕਹਿੰਦਾ ਮਾਸਟਰ ਮੈਂ ਤੈਨੂੰ ਭਈਆ ਦਿਖਦਾ, ਜੇ ਮੈਂ ਹੁਣ ਕਹਿ ਤਾਂ ਇਹਨੇ ਕਿਹਾ ਇਹ ਬਲ ਪਟਾਈ ਹੋ ਜਾਣਗੇ ਸਾਡੇ, ਗੱਲ ਰੌਲਾ ਪਊਗੇ ਨਾ ਦਾਦਾ, ਮੈਂ ਕਿਹਾ ਵੀ ਛੋਟੇ ਭਾਈ ਗਲਤੀ ਹੋ ਗਈ ਠੀਕ ਹੈ ਜੀ, ਜਦੋਂ ਚਲੇ ਗਿਆ ਮੈਂ ਦੇਖਿਆ ਸਾਡਾ ਲੰਘ ਗਿਆ, ਮੈਂ ਕਿਹਾ ਵੀ ਮਿੱਤਰੋ ਦੇਖੋ ਥੋੜੇ ਕੰਮ ਵੀ ਤਾਂ ਹੁਣ ਸਾਰੇ ਭਈਏ ਹੀ ਕਰਦੇ ਹੈ ਠੀਕ ਹੈ, ਗੱਲ ਸਹੀ ਹੈ, 24 ਘੰਟੇ ਜਾਂ ਜਾਨਵਰ ਲੈਣਾ ਭਈਏ ਮੱਥੇ ਲੱਗਦੇ ਆ, ਸਾਡਾ ਜਾਂਪੀ ਹੋਇਆ ਜੀ ਪੈਸੇ, ਸਹੀ ਗੱਲ ਹੈ ਜੀ, ਚਲੋ ਭਈਆ ਜਿਵੇਂ ਭਈਆ ਕਹਿੰਦਾ ਕਿ ਨਾ ਤਾਂ ਨਹੀਂ ਕਰਤਾ, ਮੈਂ ਕਿਹਾ ਪਰ ਮੈਂ ਗਿਆ ਜ਼ਿਆਦਾ ਜਦੋਂ ਮੈਂ ਗਿਆ ਵੀ ਚਲੋ ਪਿੰਡ ਕਿਤੇ ਚਲੇ ਗਿਆ ਹੁੰਦੀ ਨਹੀਂ ਠੀਕ, ਜਿਵੇਂ ਬਜ਼ੁਰਗਾਂ ਦਾ ਬੜਾ ਪਿਆਰ ਮਿਲਿਆ ਤੁਹਾਨੂੰ, ਬਹੁਤ ਜ਼ਿਆਦਾ ਜੀ, ਜਿੰਨਾ ਝੂਠ ਗਏ ਮਾਣ ਸਤਿਕਾਰ ਜਿੰਨਾ ਖੇਡਾਂ 'ਤੇ ਮਿਲਿਆ ਇਹਦੇ ਬਾਰੇ ਵੀ ਜ਼ਰੂਰ ਦੱਸੋ, ਜਿਵੇਂ ਸਰਕਾਰੀ ਸਾਰੇ ਭਰਾ ਆਪਣੇ ਬੈਲ ਦੜਾਕ ਤੁਹਾਨੂੰ ਮਾਣ ਸਤਿਕਾਰ ਦਿੰਦੇ ਨੇ, ਬਹੁਤ ਬੜਾ ਸਤਿਕਾਰ ਜੀ, ਮੈਂ ਕਹਿੰਦਾ ਵੀ ਜਿੰਨਾ ਕੁ ਸਤਿਕਾਰ ਬੋਲਣ ਵਾਲਿਆਂ ਨੇ, ਦੇਖਣ ਵਾਲਿਆਂ ਨੇ, ਕਲੱਬਾਂ ਵਾਲਿਆਂ ਨੇ,
नहीं मिलना कदे कई जन्म च नहीं मिलना जिहड़ा उहनां दा प्यार दा कर्ज है। ठीक है जी मेरियां कई पीढ़ियां मैं तां क्या चीज़ है। ठीक है जी मेरियां कई पीढ़ियां नहीं तारनगियां कई पीढ़ियां। ठीक है जी यह एक तलवार नालों तिखी चीज है जिहदे पर चलना है। सही गल टाइम कीपर जी कहते आवां खासा जिहदा बड़ा नहीं सही करी पड़ी ये कर ली तलवार नालों तिखी है ये लिखे जोखे भी होने इहनां दे जरूर जी जरूर ਉੱਥੇ ਫਿਰ ਅਮਲਾਂ ਦੀ ਨਿਬੇੜੇ ਹੁੰਦੇ ਕੋਈ ਨਹੀਂ ਪੁੱਛਦਾ ਜਿਵੇਂ ਕਿ ਇੱਕ ਇੱਕ ਸੈਕਿੰਡ ਦੇ ਇੱਕ ਇੱਕ ਇਸ਼ਾਰੀਆ ਦੇ ਸਕਿੰਟ ਸਕਿੰਟ ਦੇ ਤੁਸੀਂ ਕਈ ਵਾਰੀ ਠਹਿਣੇ ਵੀ ਹੋ ਜਾਂਦੇ ਸੀਗੇ ਵਲਦ ਕਦੇ ਸੋਚਿਆ ਨਹੀਂ ਮਨ ਦੇ ਵਿੱਚ ਵੀ ਇੱਧਰ ਉੱਧਰ ਜਾਂ ਆਪਣੇ ਕਦੇ ਮਨ 'ਚ ਆਏ ਨਹੀਂ ਕਦੇ ਨਹੀਂ ਜਿੱਦਣ ਇੱਥੇ ਦੋ ਹੀ ਘੜੀਆਂ ਬੰਦ ਹੋਈਆਂ ਜਾਂ ਤੱਕ ਦੇ ਹੁਣ ਕਹਿੰਦੇ ਦੋ ਘੜੀਆਂ ਲਾ ਲਓ ਮੈਂ ਕਿਹਾ ਹੌਲੀ ਮੈਨੂੰ ਕਹਿੰਦੇ ਦੋ ਕਾਹਤੇ ਲਾਉਂਦੇ ਠੀਕ ਹੈ ਮੈਂ ਕਿਹਾ ਤਾਂ ਲਾਉਂਦੇ ਇੱਕ ਬੰਦ ਹੋ ਜਾਵੇ ਅਗਟਾਰੀਓ ਖੇਡ ਭੱਜੇ ਦੋ ਹੀ ਬੰਦ ਹੋ ਗਈਆਂ। ਠੀਕ ਹੈ ਜੀ ਚਿੰਤਾ ਹੋ ਗਈ ਹੌਲੀ ਮੈਨੂੰ ਇੱਕ ਕਹਿੰਦੇ ਮੈਂ ਹਰ ਘੜੀਆਂ ਤਾਂ ਬੰਦ ਹੋ ਗਈਆਂ ਜਾਂ ਬਹੁਤ ਕੀਲਾ ਕਰਿਆ ਗਿਆ ਮੈਂ ਟਾਈਮ ਹੀ ਨਹੀਂ ਘੜੀਆਂ ਮੇਰੀਆਂ ਪਰ ਤਾਂ ਟੀਕਾਂ ਦਾ ਤੁੱਕੇ ਦੇ ਨਾਲ ਬੋਲਦੇ ਮਾਂ ਨੇ ਤੁੱਕੇ ਦਾ ਵੀ ਟਾਈਮ ਹੁੰਦਾ ਮੈਂ ਤੁੱਕੇ ਵਾਲਾ ਟਾਈਮ ਨਹੀਂ ਬੋਲਣਾ ਬਹੁਤ ਹੋਈ ਮਸ਼ਹੂਰ ਤੇ ਹਾਂ ਇਹਨਾਂ ਦਾ ਹੀ ਬਹੁਤ ਦਾ ਕਾਲਾ ਇੱਕ ਦਾ ਬਹੁਤ ਉਹਦਾ ਬਿੱਟੂ ਦਾ ਕੌਮ ਦਾ ਸਿਰੇ ਦੇ ਬਹੁਤ ਭਜਾਕੜ। ਠੀਕ ਹੈ ਹੁਣ ਬਹੁਤ ਐਂ ਵੀ ਦੇਖੇ ਵੀ ਥੋੜ੍ਹੇ ਬਹੁਤ ਭਜਾਕੜ ਹੈ ਤੁੱਕੇ ਦਾ ਟਾਈਮ ਕਿਹਾ ਹੁੰਦਾ ਤੁੱਕੇ ਦਾ ਟਾਈਮ ਕਿਹਾ ਉਹਦਾ ਟੁੱਟ ਵੀ ਸਕਦਾ। ਸਹੀ ਗੱਲ ਹੈ ਜੀ ਮੈਂ ਕਿਹਾ ਵੀ ਨਹੀਂ ਮੈਂ ਨਹੀਂ ਮੈਂ ਕਿਹਾ ਵੀ ਮੈਂ ਬਹੁਤ ਲੰਘ ਗਿਆ ਅੱਪ ਗਿਆ ਮੈਂ ਕਿਹਾ ਵੀ ਮਿੱਤਰੋ ਘੜੀਆਂ ਦੇਖੋ ਦੋਵਾਂ ਪਰ ਟਾਈਮ ਹੀ ਨਹੀਂ। ਠੀਕ ਹੈ ਜੀ ਚਲੋ ਉਦੋਂ ਪਿਆਰ ਲਾ ਲਓ ਉਹਨਾਂ ਦਾ ਸਾਰਿਆਂ ਦਾ ਕਦੇ ਕੋਈ ਇਦਾਂ ਦੀ ਝਗੜਾ ਨਹੀਂ ਬੋਲਿਆ ਕਿਉਂ ਕਿ ਮੰਨਿਓ ਨਹੀਂ ਕਿਸੇ ਨੇ ਮੁੜਦ ਵਾਲੇ ਨੇ ਆ ਕੇ ਕਿਹਾ ਵੀ ਕਿਉਂ ਖੜ ਗਈਆਂ ਕਾਹਦੇ ਖੜੀਆਂ ਹੈ ਕਿਆ ਹੋ ਗਿਆ। ਠੀਕ ਹੈ ਚਲੋ ਭੱਜੀਆਂ ਮੈਂ ਕਿਹਾ ਵੀ ਖੜੀਆਂ ਕਿਉਂ। ਠੀਕ ਹੈ ਜੀ ਖੜਨੇ ਦਾ ਵੀ ਤਾਂ ਕਾਰਨ ਹੈ ਕੋਈ ਦੋਵੇਂ ਘੜੀਆਂ ਕਿਉਂ ਖੜੀਆਂ ਇਹ ਘੜੀ ਮੈਂ ਉਤਾਰ ਤੈਨੂੰ ਵੀ ਦੱਸਦਾ ਵੱਲ ਗੌਰ ਰੱਖਣੀ ਹੈ ਜਾਂ ਜ਼ਿਆਦਾ ਧੁੱਪ 'ਚ ਖੜੇ ਜੇ ਧੁੱਪ ਕਰਨੀ ਨੂੰ ਮੂੰਹ ਹੈ। ਠੀਕ ਹੈ ਇਹਨੂੰ ਆਹ ਕੱਛਾਂ 'ਚ ਦਿਓ ਕੁਛ ਚਿਰ ਬਾਅਦ ਜਾਂ ਪਿਛਾਂ ਗੇਰ ਲਓ ਘੜੀਆਂ ਨੂੰ ਆਪਣੇ ਪਿੱਠ ਦੇ ਪਿੱਛੇ। ਠੀਕ ਹੈ ਛਾਵਾਂ 'ਚ ਕਰੋ ਇਹ ਜ਼ਿਆਦਾ ਧੁੱਪ 'ਚ ਗਰਮ ਹੋ ਕੇ ਵੀ ਘੜੀ ਬੰਦ ਹੁੰਦੀ ਹੈ ਜ਼ਿਆਦਾ ਧੁੱਪ ਮੈਂ ਇੱਥੇ ਘੜੀਆਂ ਨਹੀਂ ਖੜਾ ਤਾ ਮੈਨੂੰ ਘੰਟਾ ਖੜਨਾ ਪੈ ਗਿਆ ਥੋੜ੍ਹੀਆਂ ਦੋ ਹੀ ਬੰਦ ਹੋ ਗਈਆਂ। ਓਹੋ ਮੈਂ ਕਿਹਾ ਵੀ ਮਨ ਇਹ ਤਾਂ ਗਰਮ ਹੋ ਕੇ ਘੜੀ ਬੰਦ ਹੁੰਦੀ ਹੈ ਐਂ ਨਹੀਂ ਘੜੀ ਬੰਦ ਹੁੰਦੀ ਜਦ ਤੇ ਵੀ ਸਿੱਖਿਆ ਵੀ ਆਹ ਤਾਂ ਕੱਛਾਂ 'ਚ ਦੇ ਲਈ ਦੀ ਹੈ ਕੱਛ ਠੰਡੀ ਹੁੰਦੀ ਹੈ ਘੜੀ ਠੰਡੀ ਹੋ ਜਾਂਦੀ ਹੈ ਜਾਂ ਪਿਛਾਂ ਗੇਰ ਲਓ ਆਪਣੇ ਨੁਕਤੇ ਲਾ ਲਓ ਪਿਛਾਂ ਗੇਰ ਜਾਂ ਅੱਜ ਤੱਕ ਦਾ ਤਜਰਬਾ ਘੜੀ ਦੇਖਣ ਦਾ ਘੜੀ ਸੋ ਕਈ ਵਾਰੀ ਖੇਡਦੇ ਆਪਾਂ ਨੇ ਦੇਖਿਆ ਕਈ ਆਪਣੇ ਮੋਬਾਈਲਾਂ 'ਤੇ ਜਾਂ ਕਈ ਹੋਰ ਭਰਾ ਵੀ ਘੜੀਆਂ ਬਹੁਤ ਲਾਈ ਬੈਠੇ ਹੁੰਦੇ ਨੇ ਪਰ ਨਹੀਂ ਕਦੇ ਟਾਈਮ ਮਿਲਿਆ ਉਹਦਾ ਟਾਈਮ ਕੀਪਰ ਨੂੰ ਡਰਾਉਣ ਦੀ ਗੱਲ ਹੁੰਦੀ ਉਹਨਾਂ ਨੂੰ ਪਹਿਲੀ ਗੱਲ ਤਾਂ ਉਹਨੂੰ ਪਤਾ ਹੀ ਨਹੀਂ ਸਹੀ ਗੱਲ ਜਿਹੜਾ ਉਹ ਦੱਬਦਾ ਉਹਨੂੰ ਕਿਆ ਪਤਾ ਵਿਚਾਰੇ ਨੂੰ ਸਹੀ ਗੱਲ ਹੈ ਉਹਦਾ ਤਾਂ ਕਈ ਗੱਲਾਂ ਕਰਦਾ ਕਰਦਾ ਨਾਲ ਦੇ ਨੇ ਕਹਿੰਦਾ ਆ ਗਈ ਬਈ ਫਿਰ ਦੱਬ ਲੈਣੀ ਦੱਬ ਲੈਂਦੇ ਤਾਂ ਕਿਤੇ ਮਿਲ ਜੂ ਟਾਈਮ ਉਹਦਾ ਅਤੇ ਇੱਕ ਸਾਨੂੰ ਜ਼ਰੂਰ ਦੱਸਿਓ ਜੀ ਸਾਰੇ ਦਰਸ਼ਕਾਂ ਨੂੰ ਵੀ ਚਲੋ ਸਾਡੀ ਵੀ ਨੌਲੇਜ 'ਚ ਵਾਧਾ ਹੋਵੇ ਵੀ ਜਦੋਂ ਉੱਧਰੋਂ ਗੱਡੀ ਛੁੱਟਦੀ ਹੈ ਜੀ ਉਦੋਂ ਆਪਾਂ ਜਦੋਂ ਬਲਦ ਬਾਹਰ ਨਿਕਲੇ ਤੋਂ ਆਪਾਂ ਘੜੀ ਦੱਬਦੇ ਹਾਂ ਜਾਂ ਸਾਰੀ ਗੱਡੀ ਨਿਕਲੇ ਤੋਂ ਜੀ ਪਹੀਏ ਪਹੀਏ ਠੀਕ ਹੈ ਜਦੋਂ ਗੱਡੀ ਸਾਰੀ ਕਰੋਸ ਹੋ ਪਹੀਏ ਜਾਂ ਸਾਡੇ ਕੋਲ ਧੁਰ ਆ ਗਈ। ਠੀਕ ਹੈ ਜੀ ਸਾਡੇ ਕੋਲ ਪਹੀਏ ਦਾ ਲਿੰਕ ਨਹੀਂ ਰਹਿ ਜਾਂਦਾ ਕਿਉਂ ਜਿਹੜੇ ਬਹੁਤ ਭਜਾਕੜ ਹੈ ਨਾ ਉਹ ਬਹੁਤ ਪਹੀਏ ਨਹੀਂ ਲੱਗਣ ਦੇਣਗੇ ਕਦੇ ਨੋਟ ਕਰ ਲਿਓ। ਠੀਕ ਹੈ ਜੇ ਟਾਈਮ ਕੀਪਰ ਕਹੇ ਨਾ ਮੈਂ ਪਹੀਏ ਲੱਗੇ ਤਾਂ ਆਪ ਕਹੂੰਗਾ ਠੀਕ ਹੈ ਜੀ ਫਿਰ ਗਲਤ ਹੈ ਠੀਕ ਹੈ ਕਿਉਂ ਭਾਈ ਪਹੀਏ ਲੱਗਣੇ ਨਹੀਂ ਉਹ ਤਾਂ ਦੇਖਦੇ ਹੀ ਰਹਿ ਗਿਆ ਵੀ ਬਹੁਤ ਟੌਰਚਰ ਲੰਘ ਗਏ। ਸਹੀ ਗੱਲ ਹੈ ਅਸੀਂ ਆਪਣੇ ਇੱਕ ਦੇ ਬਰਾਬਰ ਫਿਰ ਧੁਰ ਲੈਣੀ ਹੈ ਜਿਹੜੇ ਦਿੱਤੇ ਪਹੀਆ ਘੁੰਮਦਾ ਸੈਂਟਰ ਹੁੰਦਾ ਉਹਦਾ। ਠੀਕ ਹੈ ਜੀ ਜਦ ਐਨ ਇੱਕ ਦੇ ਦੇਖਿਆ ਬਰਾਬਰ ਆ ਗਈ ਉੱਥੇ ਵੀ ਘੜੀ ਰੁਕ ਦੇਣੀ ਹੈ ਉੱਧਰ ਪਹੀਆ ਲੱਗ ਜਾਂਦੇ। ਠੀਕ ਹੈ ਜੇ ਬਹੁਤ ਪਿਛਾਂ ਦੇ ਭੱਜ ਜਾਣ ਟਾਈਮ ਕਿ ਝੰਡੀ ਵਾਲੇ ਨੂੰ ਵੀ ਮਾਰਦੇ ਆ ਉੱਪਰ ਭਗਾ ਕੇ ਉੱਪਰ ਨੂੰ। ਸਹੀ ਗੱਲ ਹੈ ਝੰਡੀ ਵਾਲੇ ਕੋਲ ਵੀ ਨਹੀਂ ਤੁਸੀਂ ਗੱਡੀ 100 ਭੱਜ ਜਵੇ ਹਾਂਜੀ ਬੜਨ ਦੇ ਰਾਹ ਨੂੰ ਆਇਓ ਤੁਰ ਕੇ। ਠੀਕ ਹੈ ਜੀ ਲੀਹ ਦਿਖਾ ਦਿਓ ਮੈਨੂੰ ਗੱਡੀ ਦੀ ਰਾਹ ਦੇ ਵਿੱਚ। ਸਹੀ ਗੱਲ ਹੈ ਜੀ ਕਿਤੇ ਤੁਹਾਨੂੰ ਲੀਹ ਨਹੀਂ ਮਿਲੂਗੀ। ਸਹੀ ਗੱਲ ਹੈ ਬਹੁਤ ਗੱਡੀ ਲੱਗਣ ਥੋੜ੍ਹੇ ਦਿਨ ਜਿਹੜੇ ਭੱਜਦੇ ਉਹ ਤਾਂ ਭਗਾ ਭਗਾ ਮਾਰਦੇ ਆ ਗੱਡੀ ਨੂੰ। ਠੀਕ ਹੈ ਜੀ ਜੇ ਲੀਹ ਪੈ ਗਈ ਫਿਰ ਤਾਂ ਇੱਕ ਖੜਨ ਦਾ ਵੀ ਤਜਰਬਾ ਹੁੰਦਾ ਵੀ ਆਪਾਂ ਨੇ ਜਿਵੇਂ ਤੁਸੀਂ ਦੱਸਿਆ ਵੀ ਆਪਣੀ ਇੱਕ ਦੇ ਸਿਰ ਲੈਣ ਦੇ ਬਰਾਬਰ ਖੜਨਾ ਇੱਕ ਦੇ ਬਰਾਬਰ ਗੱਲ ਨਹੀਂ ਲੈਣ ਇਹੀ ਝੰਡੀ ਵਾਲੇ ਨੂੰ ਕਹੀਦਾ ਵੀ ਪਹਿਲਾਂ ਦੇਖੋ ਝੰਡੀ ਵਾਲੇ ਤੇ ਵੀ ਉੱਲੂ ਬਣਾਉਂਦੇ ਤੇ। ਠੀਕ ਹੈ ਜੀ ਪਹਿਲਾਂ ਹਾਂਜੀ ਉਹ ਵੀ ਜੋਤ ਨਹੀਂ ਪਿਆ। ਠੀਕ ਹੈ ਜੀ ਇਹ ਚੰਦ ਦਿਨ ਵਰਗੀ ਨਹੀਂ ਬਹੁਤ ਇਸ਼ਾਰ ਤੇ ਗੱਲ ਨੂੰ ਦਿੱਤੇ ਨਹੀਂ ਉਹ ਛੋਟਾ ਗੁੱਜਰ ਵਾਲੀ ਇਹ ਬਹੁਤ ਮਾਨਨੀ ਤਾਂ ਇਹ ਗੱਲ 'ਚ ਉਹ ਜੋਤ ਨਹੀਂ ਪਿਆ। ਜਦ ਉਹ ਆਪ ਸੁਰ ਮਿਲਾਈ ਹੋਈ ਜੋਤ ਪੈ ਗਿਆ ਛੱਡ ਤੇ ਉਹ ਗੇੜਦੇ ਹੁਣ ਉਹਨੇ ਗੇੜਦੇ ਨਹੀਂ ਬਹੁਤ ਦੁਹਾੜ ਲੰਘ ਜਾਂਦੇ ਤੇ ਇਹਨਾਂ ਨੂੰ ਵੀ ਪੱਕੇ ਕਰਿਆ ਵੀ ਮਿੱਤਰੋ ਗੱਲ ਤੁਹਾਡੇ ਭੱਜਾ ਮੁਸਾਰੀ ਹੋ ਸਹੀ ਗੱਲ ਮੈਂ ਪਰਾਂ 'ਚ ਤਾਂ ਤੁਹਾਨੂੰ ਨਹੀਂ ਕਹਿੰਦਾ ਮੈਂ ਤੁਹਾਨੂੰ ਬਾਅਦ 'ਚ ਦੱਸਦਾ ਮੈਂ ਫਿਰ ਪਰਾਂ 'ਚ ਵੀ ਕਹੂੰਗਾ। ਠੀਕ ਹੈ ਜੀ ਵੀ ਤੁਸੀਂ ਠੇਕੇਦਾਰ ਹੈ ਠੀਕ ਹੈ ਜੀ ਜਾਂ ਉਹਦੇ ਪਹੀਏ ਲਾ ਕੇ ਤੁਸੀਂ ਗੇੜ ਦਿਓ। ਠੀਕ ਹੈ ਜੀ ਨਹੀਂ ਪਹਿਲਾਂ ਬੋਲ ਲਿਆ ਭਾਈ ਦੁਬਾਰਾ ਲੈ ਕੇ ਤਾਂ ਨਾਲੇ ਚਾਂਸ ਖਰਾਬ ਹੋ ਗਿਆ ਉਹਨਾਂ ਦਾ। ਠੀਕ ਹੈ ਸਹੀ ਹੁਣ ਜਦ ਉਹ ਭਜਾਏ ਲੈ ਗਿਆ ਤੂੰ ਦੱਸ ਗਿਆ ਕਰੂੰਗਾ ਬਾਅਦ 'ਚ ਮੈਂ ਝੰਡੀ ਗੇੜਦਾ। ਠੀਕ ਹੈ ਸਾਡੇ ਝੰਡੀ ਵਾਲੇ ਵੀ ਹੁਣ ਇਹ ਜਗ੍ਹਾ ਨਹੀਂ ਇਹ ਵੀ ਨਹੀਂ ਮਾਰ ਖਾਂਦੇ ਸਾਡੇ ਭਗਾ ਭਗਾ ਮਾਰਦੇ ਤੁਸੀਂ ਦੇਖਦੇ ਝੰਡੀਆਂ ਗਿਰਦੀਆਂ। ਅਤੇ ਹਾਂਜੀ ਮਾਸਟਰ ਜੀ ਇੱਕ ਆਪਾਂ ਜਿਵੇਂ ਹੁਣ ਕਿ ਖੇਡਾਂ ਤੁਸੀਂ ਦੇਖ ਰਹੇ ਹੋ ਵੀ ਰੁਝਾਨ ਥੋੜ੍ਹਾ ਜਿਹਾ ਹੋਰ ਵੱਧ ਰਿਹਾ ਸੋ ਆਪਾਂ ਉਮਰ ਦੇ ਲਿਹਾਜ਼ ਨਾਲ ਤੁਹਾਡੀ ਵੀ ਉਮਰ ਬਹੁਤ ਜ਼ਿਆਦਾ ਹੋ ਗਈ ਸੋ ਇਹ ਵੀ ਇੱਕ ਨਿਗਾਹ ਦਾ ਕੰਮ ਹੁੰਦਾ ਬਹੁਤ ਦੂਰ ਤੋਂ ਦੇਖਣਾ ਸੋ ਤੁਸੀਂ ਵੀ ਨਵੇਂ
होर नवे मुंडे इस चीज़ ना जुड़न जी। हाँ देखो जी मैं तो साड़ी उम्र भी हूँ कल थोड़ी पक्की है ज्यादा उम्र से गद्दी फिरते हैं। सही गल उम्र तो होगा गुरु जी कृपा नाल उम्र तो निगाह ही नहीं होती मेरी निगाह बहुत मैं अजा भी मैं कहना इतने 11 किले उम्र से ककराली 11 किले रख ले घोड़ियाँ 11 उम्र से भजाइया उन्होंने 11 किले मैं बहुत घोड़ियों वाले पुटे असी पुटे मने ही नहीं एक चलो थोड़ी खुशी है। फिर आई शिकर देखो भी तार से धनौरी ठीक है जी असि थप्पड़ दिती भी तू सामला ठीक है सब तो पहले पहला शिकर था जरा जिन्हें जाने जिन्हें मैं असल गुरु तारिया उन्हें तारिया भी फिर गुरु तो तुम्हें पता ही है कहने भी वाह वाह रे गुरबाप रे गुर के रही है दास जे गुर भेजे नरक न रख सुरग की आस गुरु बहुत बड़ी आसा चाहिए जिमें कि असं खेडा तो देखे कई बार भी उन्हों का अंदाज भी थोड़े ना बहुत मिलता है बहुत बारी असी भी खुद भुलेखा खा जाते हैं कई भरा जां बैल दड़ा के भी खुद मास्टर जी वर्गे उबू बाज है चलो एक आप जिमें तुसी दस्या भी साढ़े सिगिरद ने सो गुरु की जदों भी आप इदा हो जाता सो बंदे का अंदाज भी सो उदा के लक्षण भी जिमें आप ला लीए भी उदा तो चली जाने सो य जरूर एक बार शेयर करो जी साढ़े कोई वाक्य तो याद असं गुरुदत्ता सब को कहा भी भाई आह कम करना है जरूर लिफाफा नहीं देखना सही गल है जी सके बाप के भजन रोण नहीं करनी किसी नाल अपने समझ के भजाने हिसाब जी फिर उन्होंने ये दस्या भी घड़ी उड़े फड़नी है फिर भाई आवाज भी दसी माड़ी मोटी सही गल है इतना बोलना इतना कहना है जे कोई साथी सिखूगा असले च साढ़े पूरने पर ही चलू ते आवाज तो मेरे ना मिलनी मिलनी थी आवाज तो करके थोड़े कदे तुहानू किसी भरा ने कदे दा शेयर करी होवे तुहाडे नाल गल भी मास्टर जी मगा हुणे करी मैं तुहानू दस्सदा हुणे जदों किशनपुर खेडती जर कोल मेरे मित्र ने जगमेल सिंह सरपंच लसाड़ा ठीक है बाबा बंस सिंह लसाड़ा गड्डी लेके चले गए ठीक है जी मैंने दूए दिन फोन आया सवेरे कहते तुम उत्थे नहीं आए मैं सट चीज लगी आना सार नहीं देखने जला ती भजाने तो मुंडे दी कहें थोड़ा वो भाण जहा लगता कई कहने मुंडा लगता है कोई कहता भाण जहा ठीक है सुनी नहीं धोती गल कद साढ़े को जिगरी नहीं करे तो मैं क्या चल हूँ उसका दो ही लगता भाण जहा भी लगता भाई मुंडा भी पर मेरा पिंड चलिया वह धनौरी ठीक है जी शिगिरद है मेरा ठीक है जी है मेरा शिगिरद पर मेरे नाल आए कोई रिश्तेदारी नहीं बेचारी देगी इन्ना मेरा मुंडा ना भाण जहा हूँ भाई चाहे दो ही समझ लो न्याण वर्गा साढ़े उम्र का बड़े खुश होए वो भी कहते असं करा जीरिया बढ़ के फिर अभी तुम नाल लिया जब आऊंगे गेट चलेखा लगा मैं भेज दूंगा कहना नहीं आए कहनी फिर तुम तो जरूर आना फिर ऐसा गल नहीं खेड भजन तो बाद भी कई बड़े हाँ भरावान वालों बैल दड़ाक भरावान वालों बड़ा प्यार मिले बारे भी जरूर देख लो जहाँ टेंपू को खड़े चाहे बैठे हैं जी हूँ अभी खड़े उत्ते भाई कोई जज लगे हुए हैं ठीक है या कोई मोदी है मैं ठीक है जी खड़े हो जाएंगे टेंपू के कोल बैठे भी खेते च चाहे 5 किलिया पर बंदा बैठा उत्थे खड़ा हो जाना सही है जिम्मे तुम दस भी बड़ी उम्र तो वध दे बजुर्ग भी मैं तो बड़ी बड़ी उम्र दे वह भी कई गल गोडे हथ ला आवे फिर मैं फड़ूंगा भी नहीं कमाल की गल है मैं कितने लिखा दूंगा तू तो मिते भी बड़ा है तू कद पैरी हथ ला कहना नहीं मैं थोड़े कला थोड़े सुभा आदत को उन्होंने लाना मैं नहीं भी पैरी आदि सत श्रीकाल बुलाई दी है सत्या बुलाओ मैं चलो न्याण ला दे कोई गल नहीं मैं उन्होंने ठीक है गल मैं प्यार जिन्ना झूठ कह दो उन्ना दिता जिन्ना झूठ कह दो क्लबा ने बुड़द वालिया ने पिंडा ने देखने वाले ने हर एक वर्ग ने प्यार दिता हर एक वर्ग ने मास्टर जी जिमें कि हुण अपनियां खेडां दे काफ़ी रूल हुंदे सीगे सो इन्हां बारे भी जरूर दस्सो जिमें कि चार शिफ्टां च भज्जणे जां किवें सीगे उन्हां बारे जरूर दस्सो जी हुण देखो रूल ये रहण नहीं दिंदे चाहीदा तां हैगा जे असीं देखो एक जज है ठीक है उह कहिंदा वी भाई चार शिफ्टां है ठीक है चारे भज्जण ठीक है पंज है पंज भज्जण असीं कहिंदे ने देखो समां होया इक अद्धी कर दूंगे एक कर दूंगे होर जे फिर भी तीन हो जाए फिर तो बहुत बड़ी माड़ी गल है सही गल है असीं इन्हां नूं बलदां नूं यही कहने भी जिन्ने शिफ्ट है उहदे ध्यान रखो सही गल है जे तुसीं दुबारा जोड़ना पहलां भजा लो सही गल है ये कोटले खेडती गुरमीत नां दे पिंड कोटले ठीक है जी गुरमीत ने चार गड्डियां दे दंदी वरती बुड़दां दे भज्ज आउंदे पूंछ पर ठीक है जी इतराज़ हो गया ठीक है जी मैनूं कहिंदे भी दंदियां फटियां मैं क्या भी इंसाफ करांगे ठीक है जी वो कहते हूँ कर मैं क्या साल खेड़े से रौला पाने सदाई है तुम ठीक है जी इंसाफ करूंगा थोड़ी ना कोई नहीं ठीक है जी मैं कहता कानू स्क्रैच करने अगले जितते हुए हैं ठीक है जी बिचे साढ़े पिंड के गोगे देवी के बेचारे के ठीक है मां चल यार गुरमीत को कहूंगे उन्हें मुकर जाना मैं कहूँगा यार वो तो मानता नहीं ठीक अभी क्या उत्तर फोटो ला रही उन्होंने ठीक है गुरमीत आवे गड्डिया भज के हटिया रिजल्ट तैयार कर लगे थे मैं गुरमीत आवरे कहता हाँ जी ठीक है जी मैं कह दंदियाँ बढ़िया कहता हाँ बढ़िया ठीक है जी मैं कह यार दंदियाँ बढ़िया ठीक है जी सच्ची गल है
मैं तो फिर गल मुकरू कदा बढ़िया ठीक है साड़ी खेड़ है जो मर्जी करिए मैं थोड़ी खेड़ नहीं तो गलत कहना खेड़ है साड़ी ठीक है मैं खेड़ा जज ठीक थोड़ी कितने खेड़ तेरी खेड़ कितने थे ठीक है लै मित्रा गल सुन जे कोई बंद बंदा मार के जज मूहे खड़ के कहे भी मैं मारे है ठीक है फिर जज देवे छड फिर जज वर्गा मूर्ख नहीं हूँ जे मैं तेन छड़दा नाले बोल तेन छड़दा है बी फिर तो मेरे वर्गा वह पंज खेड़ा तू नहीं भजाऊंगा जिते सही गल है बोल दे चार ही स्क्रैच कटते मैं जो लाइना मारियां कटते बधेरा बोल देने कहा मैं नहीं सही गल है जो मने गया हूँ हूँ ये क्या उ पर जब बाद चाहे उन्होंने भी जफ्फिया पाइया जी कट्टे गुरवीत ने भी पाइया गुरवीत के डैडी ने बेचारे ने पाइया मैं कहा नहीं भेन फिर इंसाफ नहीं रहा जे असी देखो टाइम कीपर भी नोट कर लेने मेरी बेनती ठीक है जी सारे कर लेने जड़े बनना चाहते बने हुए हैं ठीक है जी भी जे गलती है ठीक है जी उत्थे तुसीं इंसाफ नहीं करते ठीक है जी चाहे किसी के पाते हो चाहे साढ़े सके दे चाहे कि माड़े दें कहे तकड़े दें ठीक है उत्थे भी स्क्रैच करो बोलदा ठीक है जी जे गलत भज गए मेले ठीक है जी जे तुसीं नहीं करते फिर तुहानूं सदा वास्ते कलंक लग गया अगले जद कहना फलानी खेड़ पुर नहीं करे ठीक है जी सही गल है जी काला बोल्द मुंडी वाला भज्जिया इत्थे जी लंघ ठीक है जी लंघ वाले बोल्द नाल भज्जिया ठीक है जी दोवे बोल्द खराब होए भज के होए राह च खराब होए ते ठीक है पर झंडी गिर के खराब होए ठीक है जी दोवे बोल भज के शाम नंबर पहला करके ठीक है जी साढ़े ट्राली जा जड़े तीन चार कहने बोल खराब हुए दोए भज गए ठीक है कोई इंसाफ कर दूंगा अभी नाले बाबे ना घर चाह पानी पीता ठीक है जी फिर बोल स्क्रैच करे ठीक है जी फिर जे नहीं करते थे अरे कहने तो लंघ की खेड़ च ना करे तो ठीक है फिर गाहां का गाहां वास्ते बंदा कलंकी जा हो जाता मैं इन्होंने मुंडिया जरूर रह दूंगा भी उत्थे इंसाफ पर जरूर खड़ जाओ जो कुछ हूँ कई मुंडे क्या नवे मैं एक गल सोची मैंने कहता माया तू ए क्यों नहीं उ कट्टे की नहीं मुंडिया तैं बोल वो कट्टने तैं दुआबे की गल थी ठीक है जी मैंने कहता इन्होंने गां सू बुला नहीं था वो मैं क्या फिर नाया करो टाइम देख नाया करो ठीक है जे गां का सोच दिया ना ठीक है सहरे जे तू इंसाफ करता खबर तेन भी ने बुला था भी बंदे ने इंसाफ कर सही गल है तेन तू भी खोले एक पिछे सही गल है भी खोले सही गल है क्यों खोज दें इंसाफ था तू स्क्रैच करता इन्होंने ठीक है उन्हें पिंड देता हो गया था मखा पिंड करके छड़ते मखा यानी इंसाफ बेले नहीं चुकना चाहिए कदम भी टैंक पीपल अं जज हैं ठीक है असि निरोपरी बोर्ड ने थोड़े बुलाए हैं सब तो भाई पिंड ने बुलाया ठीक है पिंड के जज हैं बात गए हैं जब गद्दी पर खड़ के जज नहीं फिर जज वाला काम भी करो ता ही जज है मास्टर जी तुहाडा बहुत बहुत धन्यवाद जी सानू इन्ना टाइम देने लई सो खेडां दे नाल जाणू कराउण लई तुहाडा बहुत बहुत धन्यवाद जी अखीर दे विच तुसीं कोई विचार जरूर देखो जजार सिंह तुहाडे भाई ग्रुप दा पार्टी दा धन्यवाद ठीक मालवा टीवी वाले थोड़ा धन्यवाद तह दिलों धन्यवाद करदे तुसीं खेडां ते भी लाउंदे हो बड़ी साफ सुथरी खेड दिखाने बाहर तो फोन आने भी अच्छ कि लग्या हो भाई अच्छ बड़े साफ चलता थोड़े चैनल कई गल क्यों बाहर के फोन आई जाने जो साफ ना चले उन्होंने आई जाने फिर मैं सब तो बड़ा धन्यवाद करना जेड़े इन्ने लख रुपया ला के बोल खरीदते हैं ठीक है जी मैं उन्होंने भी धन्यवाद करना ठीक है मैं उन्होंने क्लबों का धन्यवाद करना जेडे मेले कराने पिंडा का धन्यवाद करना जेडे सारा प्यार करते हैं ठीक है जी मैं उन्होंने भी धन्यवाद करना कई दे मन च साढ़े बारे भी भाई कोई ईरखा होंगी भी थोड़ी बहुती धन्यवाद उन्होंने भी कर दूँ मैं बेचारियों का चलो इतने कहते सदा बैठे रहना सही गल है ढाई दिन की प्रौहनी इतने तू एवें जो माण करी कि खबरें सब पैर चक्कन का होना कि नहीं सही गल है ये किसी नाल साड़ा कोई मित्र नहीं मेरा तो बाकी खेडा भाई चाहे भजाउण ना भी जाइए जो कोई प्यार नाल कहूगा देख जरूर चले जाऊंगे ठीक है नहीं कहूगा तो ऊँ भी चले जाऊंगे भाईचारे मिलने ही बहुत बड़ी गल होंगी मैं तो भाई सब का धन्यवाद करना है ठीक है कट्ठे होकर खेडा भजाओ ठीक है चाहे एन आर आई वीर है देखो तुम खेल में बहुत बड़ा ले गया एन आर आई वीर ठीक है हूँ इतने थोड़ा जहा होर कष्ट कर लो भी कट्ठे होकर खेडा कराओ ठीक है एक जहाँ खेडा कराओ जेडे स्टैम कीपर ने सद लो ठीक है झंडी वाले सद लो ठीक है ये दसिया तो नहीं उन्होंने कोई देना ही है सही गल है आही सद लेना ही बहुत बड़ा माण होंगे सही गल उ सद लिया तुम खेड़े बंदे बैठे उत्ते अरे हो गया भी देखो सारे हैं ऐ जगत प्रिया ने देख लो पप्पू ने ठीक है जी सारे सदे हुए थे मैं भी गया था अवतार तनोरी भी था दीपा भी था तेरा वो था हैप्पी भी था सारे बुलाए थे उन्होंने उत्थे ठीक है जी उन्होंने ना सो चक लिया है ना अभी बेचारे दे के आए हैं ठीक है जी पर पप्पू ना तो यही गल डुगर परिवार के धनवादी तो है गए ठीक है जी सारे सदे सू सही गल है सो फिर बाकी भाई असं उन्होंने धनवादी जिन्होंने हैप्पी मुंडिया शेरा चरवाल इन्होंने मोटरसाइकिल भी दिता भाई तेरा संदीप बैलपुर
ਠੀਕ ਹੈ ਜੀ। ਫਿਰ ਪੱਪੂ ਉਹਨਾਂ ਨੇ ਆਪਣੀ ਖੇਡ ਪ੍ਰਦਾਤਾ ਮੋਟਰਸਾਈਕਲ ਦਾ ਆਭਾਰ ਖੜਾ, ਠੀਕ ਹੈ ਜੀ, ਅਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਬਹੁਤ ਵੱਡਾ ਮਾਣ ਹੈ। ਦੇਖੋ ਐਡਾ ਵੱਡਾ ਮਾਣ ਤਾਂ ਹੁਣ 50-60 ਹਜ਼ਾਰ ਰੁਪਈਆ ਕਿਸੇ ਨੂੰ ਚੱਕ ਕੇ ਦੇ ਦੇਣਾ ਕਦੇ ਛੋਟੀ ਜਿਹੀ ਗੱਲ, ਜਿਵੇਂ ਕਿ ਜਿਹੜੇ ਮੈਂ ਕਹਿੰਦਾ ਤਗਮਿਆਂ ਨਾਲ ਮੁੰਦੀਆਂ, ਹਾਂ ਜਿਹੜਾ ਮੈਂ ਕਹਿੰਦਾ ਜੀ 15 ਕੁ ਸਾਲ, 15 ਕੁ ਸਾਲ ਫ੍ਰੀ ਪਜਾਏ ਹੈ, ਪਰ ਇਹਨਾਂ ਨੇ ਫ੍ਰੀ ਵਾਲੀ ਤਾਂ ਕਸਰੇ ਨਹੀਂ ਛੱਡੀ, ਹੁਣ ਸਾਡੀ ਪੂਰੀ ਵੀ ਕਰਤੀ ਹੈ। ਸਹੀ, ਆਪੇ ਕਹਿੰਦੇ ਦੇਰ ਆਏ ਦਰੁਸਤ ਆਏ, ਆਪੇ ਰੱਬ ਦੇ ਦਿੰਦਾ, ਇਹਨਾਂ ਨੇ ਦਿੱਤੇ ਵਿਚਾਰੇ ਨੇ, ਸੋ ਸਾਡੀ ਸੇਵਾ ਕਰਕੇ ਦਿੱਤੇ, ਕੁਛ ਸਮਝ ਕੇ ਦਿੱਤਾ, ਮਾਣ ਤਾਂ ਕਰਿਆ ਪਿਆ। ਸੋ ਦਰਸ਼ਕੋ, ਅੱਜ ਗੱਲਬਾਤ ਕੀਤੀ ਸੀਗੀ ਜੀ ਇਸ ਖੇਡਾਂ ਦੇ ਬਾਬਾ ਬੋਰਡ ਆਪਾਂ ਕਹਿ ਸਕਦੇ ਹਾਂ। ਸੋ ਖੇਡਾਂ ਦੇ ਸਰਮਾਏ ਮਾਸਟਰ ਗੁਰਮੇਲ ਸਿੰਘ ਜੀ ਝੱਲੀਆਂ, ਜਿਨ੍ਹਾਂ ਨੇ 1-1 ਸੈਕਿੰਡ 1-1 ਇਸ਼ਾਰੀਆ ਦਾ ਲੇਖਾ ਜੋਖਾ ਇਹਨਾਂ ਗਊ ਦੇ ਜਾਇਆਂ ਦਾ ਕੀਤਾ। ਵੱਖੋ ਵੱਖ ਖੇਡਾਂ 'ਤੇ ਤੁਸੀਂ ਦੇਖਦੇ ਰਹੇ, ਸੋ ਉਮਰ ਦੇ ਲਿਹਾਜ਼ ਨਾਲ ਬਹੁਤ ਵੱਡੀ ਉਮਰ ਆ, ਸੋ ਬਹੁਤ ਵੱਡੇ ਨੇਕ ਵਿਚਾਰ ਸੁਣੇ ਤੁਸੀਂ, ਵੱਡੇ ਤਜਰਬੇ ਸੁਣੇ। ਸੋ ਇਸ ਖੇਡਾਂ ਦੇ ਟਾਈਮ ਕੀਪਰ ਦੇ ਨਾਲ ਕਿਸੇ ਦੇ ਤਰ੍ਹਾਂ ਦੇ ਕੋਈ ਸ਼ੰਕਾ ਨਹੀਂ, ਮਨ ਦੇ ਵਿੱਚ ਬਹੁਤ ਵਧੀਆ ਨੇਕ ਇਨਸਾਨ, ਸੋ ਅਸੀਂ ਵੀ ਮਿਲੇ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਅਤੇ ਇੱਦਾਂ ਹੀ ਆਪਾਂ ਵੀ ਅਰਦਾਸ ਬੇਨਤੀ ਕਰੀਏ ਮਾਸਟਰ ਜੀ ਵੀ ਚੜ੍ਹਦੀ ਕਲਾ 'ਚ ਰਹਿਣ, ਦੁਆਰੇ ਖੇਡਾਂ ਦੇ ਵਿੱਚ ਇੱਦਾਂ ਹੀ ਫੇਰ ਆਉਣ ਅਤੇ ਸਾਡੇ ਸਾਰੇ ਇਸ ਖੇਡਿਆਂ ਦੀ ਸ਼ਾਨ ਬਣਨ। ਅਤੇ ਅਖੀਰ ਦੇ ਵਿੱਚ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਮਾਸਟਰ ਜੀ ਦੀ, ਅਤੇ ਜ਼ਰੂਰ ਸ਼ੇਅਰ ਕਰਿਓ ਅਤੇ ਮਾਲਵਾ ਟੀ ਵੀ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਦਾ ਜੀ।